ਜਸਪ੍ਰੀਤ ਸਿੰਘ ਉਦੋਕੇ ਇੱਥੇ ਪੰਜਾਬ ਤੋਂ ਸਿੱਖ ਸੰਗਤਾਂ ਦੇ ਨਾਲ ਕੁਝ ਵਿਚਾਰ ਸਾਂਝੇ ਕਰਨ ਵਾਸਤੇ ਆਇਆ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਕਾਫੀ ਸਮਾਂ ਜਿਹੜਾ ਸਾਡਾ ਸਰੀਰਕ ਕਤਲੇਆਮ ਹੋਇਆ ਔਰ ਉਸ ਤੋਂ ਬਾਅਦ ਕੁਝ ਦਹਾਕਿਆਂ ਤੋਂ ਜਿਹੜੀ ਸਿੱਖਾਂ ਦੇ ਮਾਨਸਿਕ ਕਤਲੇਆਮ ਦਾ ਜਿਹੜਾ ਕਾਰਜ ਆ ਸਰਕਾਰ ਵੱਲੋਂ ਔਰ ਹਿੰਦੂਤਵ ਪੱਖੀ ਜਥੇਬੰਦੀਆਂ ਵੱਲੋਂ ਗਿਣੀ ਮਿੱਥੀ ਸਾਜ਼ਿਸ਼ ਅਧੀਨ ਵੱਢਿਆ ਗਿਆ ਹੈ ਤਾਂ ਜੋ ਸਿੱਖ ਕੌਮ ਨੂੰ ਇੱਕ ਵੱਖਰੀ ਕੌਮ ਦੀ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਖਤਮ ਕੀਤਾ ਜਾ ਸਕੇ। ਵਿਦਿਅਕ ਅਦਾਰਿਆਂ ਤੋਂ ਲੈ ਕੇ ਵੱਖ-ਵੱਖ ਰੂਪਾਂ ਦੇ ਵਿੱਚ ਇਹਨਾਂ ਵਿਪਰਵਾਦੀ ਲੋਕਾਂ ਵੱਲੋਂ ਕੇਵਲ ਤੇ ਇਹ ਸਿੱਧ ਕਰਨ ਦੇ ਉੱਪਰ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਸਿੱਖ ਕੋਈ ਵੱਖਰੀ ਕੌਮ ਨਹੀਂ ਬਲਕਿ ਹਿੰਦੂ ਧਰਮ ਦਾ ਹੀ ਇੱਕ ਹਿੱਸਾ ਹੈ ਔਰ ਸਿੱਖਾਂ ਨੂੰ ਹਿੰਦੂ ਧਰਮ ਦਾ ਇੱਕ ਅੰਗ ਸਾਬਤ ਕਰਨ ਦੇ ਵਾਸਤੇ ਇਹਨਾਂ ਵੱਲੋਂ ਹਰ ਤਰ੍ਹਾਂ ਦੇ ਮੀਡੀਆ ਦੀ ਵਰਤੋਂ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲਿਖਤਾਂ ਦੇ ਵਿੱਚ, ਸਕੂਲੀ ਪੁਸਤਕਾਂ ਦੇ ਵਿੱਚ ਤੇ ਹੋਰ ਮਾਧਿਅਮਾਂ ਰਾਹੀਂ ਜਿੱਥੇ ਗੁਰਬਾਣੀ, ਗੁਰਮਤ ਵਿਚਾਰਧਾਰਾ ਔਰ ਗੁਰਮਤ ਵਿਚਾਰ ਪ੍ਰਵਾਹ ਨੂੰ ਵੱਖ-ਵੱਖ ਰੂਪਾਂ ਦੇ ਵਿੱਚ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ ਹੈ ਉੱਥੇ ਗੁਰ ਇਤਿਹਾਸ ਦੇ ਉੱਪਰ ਵੀ ਕਈ ਤਰ੍ਹਾਂ ਦੇ ਨਾਲ ਕਿੰਤੂ ਪਰੰਤੂ ਕੀਤੇ ਜਾ ਰਹੇ ਨੇ ਔਰ ਜਿੰਨੇ ਵੀ ਸਿੱਖ ਕੌਮ ਦੇ ਮਹਾਨ ਜਰਨੈਲ ਨੇ ਜਿਨ੍ਹਾਂ ਨੇ ਖਾਲਸਾ ਰਾਜ ਦੀ ਸਥਾਪਤੀ ਦੇ ਵਾਸਤੇ ਔਰ ਖਾਲਸਾ ਰਾਜ ਦੇ ਵਾਸਤੇ ਆਪਣਾ ਖੂਨ ਡੋਲਿਆ ਔਰ ਖਾਲਸਾ ਰਾਜ ਦੀ ਸਥਾਪਨਾ ਕੀਤੀ, ਅੱਜ ਉਹਨਾਂ ਦੇ ਸਥਾਪਿਤ ਕੀਤੇ ਰਾਜ ਨੂੰ ਹਿੰਦੂ ਰਾਜ ਔਰ ਉਹਨਾਂ ਜਰਨੈਲਾਂ ਨੂੰ ਹਿੰਦੂਤਵ ਦੇ ਮੁਦਈ ਸਿੱਧ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਦੇ ਨਾਲ ਅਨੇਕਾਂ ਹੀ ਕਈ ਰੂਪਾਂ ਦੇ ਵਿੱਚ ਗੁਰਮਤ ਵਿਚਾਰਧਾਰਾ ਔਰ ਗੁਰਬਾਣੀ ਨੂੰ ਵਿਗਾੜਿਆ ਜਾ ਰਿਹਾ ਹੈ। ਜੋ ਦਿੱਲੀ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਸਾਡੇ ਪਿੰਡੇ ਤੇ ਬੀਤਿਆ ਹੈ ਤੁਸੀਂ ਉਸ ਨੂੰ ਚਸ਼ਮਦੀਦ ਗਵਾਹਾਂ ਦੇ ਪਾਸੋਂ ਸਰਵਣ ਕੀਤਾ ਹੈ ਪਰ ਜੋ ਕੁਝ ਹੁਣ ਬੀਤ ਰਿਹਾ ਹੈ 20 ਸਾਲਾਂ ਦੇ ਵਿੱਚ ਉਹ ਉਸ ਤੋਂ ਕਿਤੇ ਵੱਧ ਘਿਨਾਉਣਾ ਹੈ। ਸਾਡੇ ਸਰੀਰਕ ਕਤਲੇਆਮ ਤੋਂ ਬਾਅਦ ਸਿੱਖ ਕੌਮ ਦੇ ਜਿਹੜੇ ਮਾਨਸਿਕ ਕਤਲੇਆਮ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਉਹ ਇੰਨੀ ਘਿਨਾਉਣੀ ਹੈ ਕਿ ਜੋ ਕੁਝ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਵੇਖ ਕੇ ਆਤਮਾ ਕੰਬਦੀ ਹੈ ਕਿ ਕਿਸ ਤਰ੍ਹਾਂ ਸਿੱਖ ਇਤਿਹਾਸ ਨੂੰ, ਗੁਰਮਤ ਵਿਚਾਰਧਾਰਾ ਨੂੰ ਖਤਮ ਕੀਤਾ ਜਾ ਰਿਹਾ ਹੈ ਜਿੱਥੇ ਹਿੰਦੁਸਤਾਨੀ ਹੁਕਮਰਾਨ ਸੱਤਾ ਦਾ ਨਿਸ਼ਾਨਾ ਕੇਵਲ ਇੰਨਾ ਹੈ ਕਿ ਖਾਲਸੇ ਦੇ ਵਿੱਚੋਂ ਨਿਆਰੇਪਨ ਦੀ ਭਾਵਨਾ ਨੂੰ ਖਤਮ ਕਰ ਦਿੱਤਾ ਜਾਵੇ ਔਰ ਇਹ ਸਿੱਧ ਕੀਤਾ ਜਾਵੇ ਕਿ ਸਿੱਖ ਕੋਈ ਵੱਖਰੀ ਕੌਮ ਨਹੀਂ, ਸਿੱਖ ਬਹੁਗਿਣਤੀ ਹਿੰਦੂ ਕੌਮ ਦੀ ਇੱਕ ਸੰਪਰਦਾ ਨੇ ਜਿਹੜੇ ਕੁਝ ਸਮੇਂ ਦੇ ਵਾਸਤੇ ਸਾਜੇ ਗਏ ਕੇਵਲ ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ। ਅੱਜ ਹਿੰਦੂ ਧਰਮ ਨੂੰ ਆਪਣੀ ਰੱਖਿਆ ਦੀ ਕੋਈ ਲੋੜ ਨਹੀਂ ਕਿਉਂਕਿ ਉਹ ਹੁਕਮਰਾਨ ਸੱਤਾ ਤੇ ਬਿਰਾਜਮਾਨ ਨੇ ਤੇ ਹੁਣ ਸਿੱਖਾਂ ਨੂੰ ਆਪਣੀ ਨਿਆਰੀ ਹਸਤੀ ਨੂੰ ਛੱਡ ਕੇ, ਆਪਣੇ ਨਿਆਰੇਪਨ ਨੂੰ ਛੱਡ ਕੇ ਆਪਣੇ ਆਪ ਨੂੰ ਹਿੰਦੂ ਧਰਮ ਦੀ ਇੱਕ ਸੰਪਰਦਾ ਦਾ ਹਿੱਸਾ ਜਿਹੜਾ ਹੈ ਉਹ ਸਵੀਕਾਰ ਲੈਣਾ ਚਾਹੀਦਾ ਹੈ। ਸੰਸਥਾ ਗੁਰਸਿੱਖ
ग्लोबल यूनाइटेड रिसर्च एंड सर्विस इंस्टीट्यूशन ऑफ नॉलेज फॉर ह्यूमैनिटी, जिहड़ी पिछले तकरीबन एक दहाके तो इस विषय ते कारज कर रही है कि सिख इतिहास नूं बौद्धिक पद्धर ते किवें खत्म किया जा रहा है, उस दे वल्लों गुरु सारिओ मैं आप जी दे नाल सिख इतिहास दी एक दर्द भरी गाथा जिहड़ी है वो साझी करन लगा है। जिस दिन गुरु नानक सच्चे पातशाह ने 9 साल की उम्र दे विच जनेऊ नूं पहनण तो इनकार कर दिता सी, विप्रवाद उदण ही समझ गया सी कि इस धर्म ने ब्राह्मणवाद के कर्मकांडां नूं खत्म कर देना है। उस दिन तो ही वह विप्रवाद गुरु नानक दे घर दा वैरी हो बैठा और उस तो बाद साडी पहली लड़ाई हुई जिथे अज खालसा कॉलेज है अमृतसर के मैदान दे विच। ये लड़ाई एक बाज तो हुई और मुगल हुक्मरान भी समझ गए सन कि जिस गुरु दे बाज ने, जिस गुरु दे शहबाज ने सरकारी बाज नूं हरा के रख दिता है, अज बाज दी हार किसी दिन ताज दी हार दे विच बदल जाएगी। ते गुरु पातशाह ने भी सुनेहा भेजिया सी उस हुक्मरान नूं, बाज ताज तिन ते सब लेना, क्योंकि बाज दा संबंध सिखां दे नाल बड़ा गहरा है। सिख इतिहास दे विच बाज दे नाल साडा संबंध बड़ा गहरा जुड़दा है, क्योंकि बाज मुर्दार नहीं खांदा। परवाज है दोनों की एक ही फिजा में, करगस का जहां और है शाही का जहां और। बाज कदी मुर्दार नहीं खांदा, बाज कदी पिंजरे च नहीं पैंदा। गुजर औकात कर लेता है वो कहो बियाबा में, शाही के लिए जिल्लत है कारे आशियां बंदी। बाजां नूं कदों पिंजरे च नहीं पाया जाता। और जदों बाज दी उडारी किसी कौम के नौजवानों दे विच आ जाती है, उकाबी रूह जब बेदार होती है नौजवानी में, नजर आती है उनको अपनी मंजिल आसमानों पर। नहीं तेरा बसेरा कसरे सुल्तानी के गुंबद पर, तू शाही है बसेरा कर पहाड़ों की चट्टानों पर। फिर उन्हां कौमां दे बशिंदे जिहड़े ने जिन्हां च बाज दी रूह, उकाब दी रूह घर कर जाती है, वो किसी दे गुलाम नहीं रहिंदे, वो पिंजरियां दा शिंगार नहीं बनते, वो निवाणा वाल नूं नहीं जांदे, वो उचाइयां वाल जांदे ने। जिस दिन गुरु ने खालसे नूं खंडे बाटे दी पाहुल बख्शी, ये दुनिया तो बड़ा वखरा नजारा सी। पातशाह ने सिर लैके सीस दिते, अमृत दी भेटा दिती, उपरंत दुनिया तो यह बड़ा विलखण नजारा है कि गुरु 5 ਸਿੰਘਾਂ ਨੂੰ अमृत दी दात दे के ਸਿੰਘ सजाउंदा है ते फिर आप उन्हां दे कोलों अमृत दी दात मंगदा है। ਇਹ दुनिया तो विलखण कारज है। दुनिया के किसी धर्म दे विच भी, दुनिया के किसी धर्म के इतिहास नूं पढ़ के वेख लो, जे कोई चेला है ते चेला ही रहा है, जे कोई गुरु है ते गुरु ही रहा है। ਇਹ ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ ਕਿ 10ਵੇਂ ਜਾਮੇ ਦੇ ਵਿੱਚ ਗੁਰੂ ਨਾਨਕ ਦੀ ਜੋਤ ਅੰਮ੍ਰਿਤ ਦੀ ਦਾਤ ਦਿੰਦੀ ਹੈ ਔਰ ਫਿਰ ਉਹਨਾਂ ਹੀ ਗੁਰਸਿੱਖਾਂ ਨੂੰ ਗੁਰੂ ਪੰਥ ਕਹਿ ਕੇ ਨਵਾਜਦੀ ਹੈ ਤੇ ਆਪ ਅੰਮ੍ਰਿਤ ਦੀ ਦਾਤ ਮੰਗਦੀ ਹੈ। ਤੇ ਉਹਨਾਂ ਸਿੱਖਾਂ ਨੂੰ ਗੁਰੂ ਪਾਤਸ਼ਾਹ ਵੰਗਾਰ ਕੇ ਕਹਿੰਦਾ ਹੈ, ਮੋਹੇ ਬੇਨਤੀ ਪਾਂਚਨ ਆਗੇ, ਹਮ ਸੇਵਕ ਤੁਮ ਸਤਿਗੁਰ ਲਾਗੈ, ਜਿਮ तुम सियार ते सिंह भये हैं, अमृत छक के तैयार हुए हैं, तिन मम दास पर कृपा कीजे, खैर पाहुल की दास को दीजे। दया सिंह जी, जिस तरह तुसी अमृत छक के दया राम तो दया सिंह बन गए हो, अज मैनू भी अमृत की दात बख्शो। ते मेरे गुरुदेव पातशाह दा ए निश्चा वेख के भाई दया सिंह दा जवाब है, कहा दया सिंह सिंह बनना कठिन है, पातशाह सिंह बनना बड़ा औखा है। हम सिंह बने शीस अपना कटाए के, पाशे तुम पाहुल दिया पहले तुम शीस लिया, हम पाहुल देंगे तो क्या दोगे गिनाए के, शीस की है फीस हुई सिंगन की रीस, पाछे आओ इस गली शीस तली पे टिकाए के। पातशाह जे इस मार्ग ते चलना है तो तानू भी अपने सरबंस दे शीस भेटा करने पैणगे।
गुरु ने अपने सारे सरबंस दे सीस साडी झोली विच पा दिते और ये सिर किसे दे अगे झुके नहीं। जिन्हां सिरां ने अपने आप नूं गुरु दे चरनां च भेट करके अमृत दी दात लई सी, वो सिर किसे हुक्मरान दे अगे घिरे नहीं, किसे दे अगे झुके नहीं। उन्हां सिरां दे मुੱਲ पए ਉਹ ਸਮਾਂ ਜਦੋਂ ਇੱਕ ਸਿੱਖ ਦੇ ਸਿਰ ਦਾ ਮੁੱਲ ਤਾਂ 4 ਮੋਹਰਾਂ ਪੈਂਦਾ ਹੈ ਔਰ ਹਿੰਦੁਸਤਾਨ ਦੀ ਇੱਜ਼ਤ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਦੀ ਵਿਕਦੀ ਹੈ। ਪਰ ਸਿੱਖ ਦੇ ਸਿਰ ਦਾ ਮੁੱਲ ਉਦੋਂ ਵੀ ਵੱਧ ਰਿਹਾ ਹੈ ਕਿਉਂਕਿ ਇਹ ਸਿਰ ਗੁਰੂ ਨੂੰ ਭੇਟ ਕੀਤਾ ਜਾ ਚੁੱਕਾ ਸੀ ਔਰ ਇਹ ਗੁਰੂ ਕੇ ਸੂਰਮੇ ਹਰ ਮੈਦਾਨੇ ਜੰਗ ਦੇ ਵਿੱਚ ਜੂਝਦੇ ਰਹੇ ਨੇ ਔਰ ਇਸ ਦੇਸ਼ ਦੀ इस कौम की इज्जत आबरू के वास्ते अपनियां जाना कुर्बान करते रहे। देश आजाद होया अनेक कुर्बानियां तो बाद जिहड़ी आजादी का निघ अज हिंदुस्तान के लोग माणदे ने, इस आजादी के निघ दे वास्ते सिखां ने अपने हड्डां नूं बालण दे वांग बालिया। पर उस तो बाद देश नूं आजाद कराउण वाले देश दे सूरमिਆਂ ਦੇ ਉੱਪਰ जिथे हिंदुस्तानी सत्ता ਦਾ ਸਰੀਰਕ तौर ਤੇ ਕਤਲੇਆਮ आरंभ होया, ਉੱਥੇ 1925 ਦੇ ਵਿੱਚ ਇਸ ਮਨੁੱਖ ਨੇ ਇੱਕ ਜਥੇਬੰਦੀ ਬਣਾਈ ਜਿਸ ਦਾ ਨਾਮ ਡਾਕਟਰ ਹੈਡਗਵਾਰ ਹੈ ਔਰ ਜਥੇਬੰਦੀ ਦਾ ਨਾਮ RSS ਰੱਖਿਆ ਗਿਆ। 1925 ਨੂੰ ਦੁਸਹਿਰੇ ਵਾਲੇ ਦਿਨ ਇਹ ਜਥੇਬੰਦੀ ਬਣਾਈ ਗਈ। ਹੁਣ ਤੱਕ ਇਸ ਦਾ 5ਵਾਂ ਮੁਖੀ ਕੇ ਸੁਦਰਸ਼ਨ ਹੈ और इस जथेबंदी वालों हिंदू धर्म के नाल संबंधित नौजवानों के कैंप लगाए जाते हैं। 3 दिन का एलीमेंटरी ट्रेनिंग कैंप, उस तो बाद 30 दिन का ओरिएंटेशन ट्रेनिंग कैंप और फिर 90 दिन का एडवांस ट्रेनिंग कैंप। और तुसी हैरान होवोगे कि जिन्ने क गुरसिख वीर अज असीं इत्थे जुड़े बैठे हैं, सानू इकत्तर होने के वास्ते ਜਾਂ ਇਹਨਾਂ ਵੀਰਾਂ ਨੂੰ ਸੁਨੇਹਾ ਤੁਹਾਡੇ ਤੱਕ ਪਹੁੰਚਾਉਣ ਦੇ ਵਾਸਤੇ ਕਿੰਨੇ ਦਿਨ ਲੱਗੇ ਨੇ। ਪਰ ਇਸ ਸੰਸਥਾ ਦੇ ਨੌਜਵਾਨ ਹਿੰਦੁਸਤਾਨ ਦੇ ਵਿੱਚ ਰੋਜ਼ਾਨਾ 39301 ਥਾਵਾਂ ਤੇ ਜੁੜਦੇ ਨੇ। ਡੇਲੀ 39301 ਸ਼ਾਖਾਵਾਂ ਲੱਗਦੀਆਂ ਨੇ ਜਿੱਥੇ ਬਹਿ ਕੇ ਇਹ ਲੋਕ ਆਪਣੇ ਧਰਮ ਦੀ ਚਰਚਾ ਕਰਦੇ ਨੇ। ਕੇਵਲ ਪੰਜਾਬ ਦੇ ਵਿੱਚ ਹੀ 775 ਜਗ੍ਹਾ ਤੇ और यूपी ਦੇ ਵਿੱਚ 9000 ਜਗ੍ਹਾ ਤੇ ਇਹਨਾਂ ਦੀਆਂ ਸ਼ਾਖਾਵਾਂ ਜਿਹੜੀਆਂ ਲੱਗਦੀਆਂ ਨੇ। ਆ ਇਸ ਸੰਸਥਾ ਦਾ ਦੂਸਰਾ ਮੁਖੀ ਸੀ। ਇਹਨਾਂ ਦੀਆਂ ਸ਼ਾਖਾਵਾਂ ਦੀ ਗਿਣਤੀ ਤਰਤੀਬਵਾਰ ਮੈਂ ਦਿੱਤੀ ਹੋਈ ਹੈ ਕਿ ਕਿਸ ਸਟੇਟ ਦੇ ਵਿੱਚ ਇਹਨਾਂ ਦੀਆਂ ਕਿੰਨੀਆਂ ਸ਼ਾਖਾਵਾਂ ਲੱਗਦੀਆਂ ਨੇ, ਇਹਨਾਂ ਦੀ ਮੈਂਬਰਸ਼ਿਪ ਕਿੰਨੀ ਹੈ ਔਰ ਉਸ ਤੋਂ ਬਾਅਦ ਇਹਨਾਂ ਨੇ ਇਤਿਹਾਸ ਨੂੰ ਬਦਲਣ ਦਾ ਜਿਹੜਾ ਕਾਰਜ ਆਰੰਭਿਆ ਹੈ ਉਹ ਕਿਵੇਂ ਦਾ ਹੈ। ਸਿੱਖਾਂ, ਈਸਾਈਆਂ और मुसलमानों और हिंदुस्तान दियां होर घट गिनतियां दे इतिहास नूं किस तरह खत्म किया जा रहा है, किस तरह कलंकित किया जा रहा है, क्योंकि इन्हां लोकां दा निशाना हिंदुस्तानी खिते दे विच केवल हिंदू, हिंदी ते हिंदुस्तान दा है। इन्हां दे मार्शल आर्ट ट्रेनिंग सेंटरां दे विच बजरंग दल और शिव सेना दे नौजवानां नूं बकायदा तौर ते आधुनिक हथियार चलाउण दी विद्या दित्ती जांदी है। गुरु का वो खालसा जिस दे बारे गुरु पातशाह ने कहा सी, जब हमरे दर्शन को आवो बन सुचेत तन शस्त्र सजावो, वो तो अज शस्त्रहीन है। ओदे हत्थां दे विच वधिया वधिया शराब दीयां बोतलां ने, शस्त्र नहीं। पर जिन्ना लोकां दी इज्जत गजनी दे बाजारां च नीलाम हुंदी सी, अज वो लोग शस्त्र विद्या लै रहे ने ते साडियां माई भागो दियां वारस धीआं भैणां केवल ते केवल अपनी ऐशो इशरत ते फैशन दी दुनिया दे विच गुलतान ने, जदों कि ਉਹ लोग जिन्हां दी इज्जत बाजारां च विकदी सी ਉਹ ਆਪਣੀਆਂ ਲੜਕੀਆਂ ਨੂੰ ਦੁਰਗਾ ਵਾਹਨੀ ਨਾਂ ਦੀ ਸੰਸਥਾ ਬਣਾ ਕੇ ਹਥਿਆਰਾਂ ਦੀ ਟ੍ਰੇਨਿੰਗ ਦੇ ਰਹੇ ਨੇ। ਜਰਾ ਵਿਚਾਰ ਕਰਿਓ ਕਿ ਸਾਨੂੰ ਗੁਰੂ ਨੇ ਕੀ ਬਣਾਇਆ ਸੀ, ਅੱਜ ਅਸੀਂ ਕੀ ਹੈ। और जिन्हां दे कोल कोई धर्म नहीं, कोई धर्म की विचारधारा नहीं, कोई इत्थों तक कि कोई धर्म की डेफिनेशन नहीं, किसी धर्म का अर्थ नहीं, अज वो लोग तक अनुशासन दे विच कारज करके हिंदुस्तान के खिते के उपर काबज होई बैठे ने
और इस देश के वास्ते 90% तो उपर अपनी कुर्बानियां देने वाला और अपना खून डोलन वाला खालसा अज बेघरियां दे वांग ऐसा जीवन बतीत कर रहा है जिहड़ा तुसी इस तो पहला जिहड़ा हशर साडा है उस फिल्म च वेख्या है। ओ आर्मी दे रिटायर्ड ऑफिसर ने जिन्हां दी संस्था का नाम पूर्व सैनिक सेवा परिषद है। ये सारे गजटेड ऑफिसर ने, ज्यादातर आर्मी और पुलिस चों रिटायर्ड ने और ये इन्हां फिरकू जथेबंदियां दे जिहड़े नौजवान करिंदे ने उन्हां नूं हथियारां दी ट्रेनिंग दिंदे ने। ये उन्हां दे छोटे छोटे बच्चिआं नूं लाठी चलाउण दी ट्रेनिंग दिंदे ने। अज साडे घरां दे विचों शायद लाठियां भी ना होण, अज साडे तन ते शस्त्र नहीं सोभदे, अज असी अपने बच्चों नूं गतके दी विद्या नहीं देनी चाहुंदे। पर जिन्हां ने बड़ी हैरानगी दी गल है जदों गुरु पातशाह ने खंडे बाटे दी पहुल बख्शी सी ते ये ओ लोग ने जिहड़े ये कह के भज गए सी कि पातशाह काम हमारा तोलन तकड़ी, नंगी करद कबू ना पकड़ी, चिड़ी उड़े तो मैं डर जाऊं, मुगलों से कैसे लड़ पाऊं। पातशाह सी तां अपने हाथ दे विच करद भी नहीं फड़ सकदे। अज उन्हां दे हत्थां दे विच लाठियां, अज उन्हां दे हत्थां दे विच किरपानां, अज उन्हां दे हत्थां दे विच हथियार। ते तुसी गुरु का खालसा जिन्हों कदी गुरु ने वंगार के कहा सी, एक एक को धर लूंगा शमशीर के आगे, रख दूंगा दिलो सीना चीर के आगे। पहले जो दुनिया झुकती थी तकदीर के आगे, अब तकदीर भी झुकेगी मेरी शमशीर के आगे। जिस गुरु ने तानू शमशीर बख्शी सी अज असीं उहनूं विसार लिया है। और यही कारण है कि अज पंजाब दे विच आ जिहड़ी तुसीं तस्वीर वेख रहे हो, अज अमृतसर दीआं कंधां दे उपर भी ये नारे लिखे जा रहे हैं कि जेकर इस देश दे विच किसी होर कौम ने रहना है तां उहनूं हिंदू बन के रहना पवेगा, क्योंकि यह हिंदुस्तानी लोगों की हुक्मरान सत्ता है। अपने धर्म के न्यारेपन नूं खत्म करके ही तुसीं उत्थे साह लै सकदे हो। ते ये ओ लोग ने बजरंग दल वालों जिन्हां भाइयां नूं पंजाब दे विच सिखां दे स्वरूप दे विच शस्त्र विद्या की जिहड़ी ट्रेनिंग है दित्ती जा रही है। ये दो तरह के लोग ने, जां तां अपने धर्म तो अनजान बिल्कुल घटिया दर्जे के सिख जिहड़ियां इहो जिहियां संस्थावां दे विच शामिल हो के उन्हां दीयां महफिलां दा शिंगार बने ने, ते जां फिर बिहार दे भईए जिहड़े सिखां दे रूप दे विच इन्हां कैंपां दे विच इन्हां संस्थावां दे कोलों हथियार चलाउण दी ट्रेनिंग लैंदे ने। और असीं सोचते हैं कि शायद इसका की नुकसान है, पर इसका खजाना असीं उदों भुगतिया जिस वेले इन्हां फसादियां ने बाबरी मस्जिद नूं ढाया, क्योंकि अनेका ही इहो जिहे तैयार किए गए सिख नौजवान बाबरी मस्जिद नूं ढाउण दे विच शामिल होए। और होया कि मुसलमान वीरां ने उस वेले रोह विच आके जिथे मंदिरां दा नुकसान किया उत्थे कुछ गुरुद्वारियां दा नुकसान भी किया, क्योंकि उन्हां दे सामने यह प्रगट कर दिता गया कि सिख भी बाबरी मस्जिद नूं ढाउण दे विच बराबर दे शरीक ने। जदों कि सिख किसी धर्म ते किसी दे धर्म दे स्थान दे उपर किसी दे धर्म दी विचारधारा दे उपर बिल्कुल कोई हमला नहीं करता, पर सिखां दा ये फिरकू चेहरा जिहड़ा सीगा इन्हां संस्थावां वल्लों बड़ी कारज विओंत दे नाल लोकां दे सामने संसार दे नक्शे दे उपर लैके आंदा गया। जिहड़ा घटनाक्रम तुसीं वेखिआ है हरमंदर साहब दे विच अकाल तख्त साहब दी बेअदबी, उस तो बाद दिल्ली दे कतलेआम दे विच साडी नस्लकुशी, साडियां धीआं भैणां दी इज्जत दिल्ली दीआं बाजारां दे विच नीलाम कीती गई। छोटे छोटे बच्चियां नूं मासूमां नूं कोह के मारिया गया। बजुर्गां दे गलां दे विच टायर पा के अग ला के उस वेले दा नाच हिंदुस्तानी हुकूमत दे करिंदियां ने वेख्या। जदों मानसिक तौर ते सिखां दे उपर ऐसे हमले हो चुके सन, उस वेले 1986 दे विच इन्हां ब्राह्मणवादी फिरकुआं वल्लों एक सिखां दे वास्ते संस्था बनाएगी जिसका नाम रखा गया राष्ट्रीय सिख संगत। उस वेले इसका प्रधान शमशेर सिंह बनिया
और इसका मौजूदा प्रधान जिहड़ा है वो चरणजीत सिंह है, जिस दी तस्वीर तुसीं वेख रहे हो। ये राष्ट्रीय स्वयं सेवक संघ का प्रचारक रहा है और सारी उम्र हिंदू धर्म की विचारधारा का प्रचार करता रहा है। इस तो प्रभावित होके पंजाब दे अनेकां दे परिवार जिहड़े ने पंजाब दे पिंडां दे विच, पंजाब दे शहरां दे विच ਉਹ ਇਸ ਸੰਸਥਾ ਦੇ ਨਾਲ ਜੁੜਦੇ ਜਾ ਰਹੇ ਨੇ। ਕਿਉਂਕਿ ਸ਼ਾਇਦ ਦੋਸ਼ ਸਾਡਾ ਹੈ ਕਿ ਦੁਨੀਆ ਦੇ ਲੋਕ ਜਿਨ੍ਹਾਂ ਦੇ ਕੋਲ ਧਰਮ ਦੀ ਕੋਈ ਪਰਿਭਾਸ਼ਾ ਨਹੀਂ, ਕੋਈ ਧਰਮ ਦੀ ਡੈਫੀਨੇਸ਼ਨ ਨਹੀਂ, ਜਿਨ੍ਹਾਂ ਦੇ ਕੋਲ ਕੁਰਬਾਨੀ ਨਹੀਂ, ਜਿਨ੍ਹਾਂ ਦੇ ਕੋਲ ਆਪਣਾ ਲਹੂ ਨਾਲ ਰੱਤਾ ਹੋਇਆ ਇਤਿਹਾਸ ਨਹੀਂ, ਉਹ ਲੋਕ ਤਾਂ ਛੋਟੀਆਂ-ਛੋਟੀਆਂ ਮੋਮਬੱਤੀਆਂ ਦੇ ਨਾਲ ਦੁਨੀਆ ਨੂੰ ਰੋਸ਼ਨਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਗੁਰੂ ਪਾਤਸ਼ਾਹ ਦਾ ਸਾਜਿਆ ਨਵਾਜਿਆ ਖਾਲਸਾ, ਜਿਸ ਦੇ ਕੋਲ ਗੁਰੂ ਨਾਨਕ ਦੇ ਗਿਆਨ ਖੜਕ ਦਾ ਸੂਰਜ ਹੈ, ਅੱਜ ਉਸ ਦੇ ਘਰੇ ਹਨੇਰਾ ਹੈ। ਅੱਜ ਦੁਨੀਆ ਦੇ ਲੋਕ ਉਡੀਕ ਰਹੇ ਨੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ, ਪਰ ਅਸੀਂ ਗੁਰੂ ਪਾਤਸ਼ਾਹ ਦੀ ਉਸ ਸਰਬੱਤ ਦੇ ਭਲੇ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਲੈ ਕੇ ਨਹੀਂ ਜਾ ਸਕੇ। ਜਿਸ ਵੇਲੇ ਸਿੱਖ ਕੌਮ ਨੇ ਆਪਣੇ ਖਾਲਸਾ ਸਾਜਨਾ ਦਿਵਸ ਦਾ 300 ਸਾਲਾ ਮਨਾਇਆ, ਉਸ ਵੇਲੇ ਇਸ ਜਥੇਬੰਦੀ ਦੇ ਕਾਰਕੂਨ ਕੁਝ ਸਿੱਖਾਂ ਦੇ ਰੂਪ ਦੇ ਵਿੱਚ ਆਨੰਦਪੁਰ ਸਾਹਿਬ ਵਿਖੇ ਪਹੁੰਚੇ। ਉਸੇ ਸਮੇਂ ਦੌਰਾਨ ਹੀ ਇਹਨਾਂ ਵੱਲੋਂ ਇੱਕ ਰਾਸ਼ਟਰੀ ਸਵਰਨ ਜਯੰਤੀ ਸੰਘ ਸਮਾਗਮ ਜਿਹੜਾ ਸੀ ਲੁਧਿਆਣੇ ਦੇ ਵਿੱਚ ਕਰਾਇਆ ਗਿਆ, ਜਿਸ ਦੇ ਵਿੱਚ ਦੇਵੀ ਪੂਜਨ ਤੋਂ ਬਾਅਦ ਟੌੜਾ ਸਾਹਿਬ ਨੇ ਮਾਤਾ ਦੇ ਇੱਕ ਤਸਵੀਰ ਦੇ ਉੱਪਰੋਂ ਪਰਦਾ ਹਟਾਇਆ। ਔਰ ਬੜੇ ਸ਼ਰਮ ਨਾਲ ਕਹਿਣਾ ਪੈਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਸ ਵੇਲੇ ਕਿਹਾ ਕਿ ਮੇਰਾ ਜੀ ਕਰਦਾ ਹੈ ਨਿੱਕਰ ਪਾ ਲਵਾਂ। ਮੇਰੇ ਕੋਲ ਰਿਕਾਰਡਿੰਗ ਪਈ ਹੈ। ਇਹ ਸਾਡੀ ਰਵਾਇਤੀ ਲੀਡਰਸ਼ਿਪ ਦਾ ਹਾਲ ਸੀ, ਜਿਹੜੀ ਉਹਨਾਂ ਲੋਕਾਂ ਦੇ ਨਾਲ ਸਟੇਜ ਤੇ ਬੈਠਦੀ ਸੀ ਜਿਹੜੇ ਸਿੱਖਾਂ ਨੂੰ ਅੱਜ ਇੱਕ ਵੱਖਰੀ ਕੌਮ ਮੰਨਣ ਤੋਂ ਇਨਕਾਰੀ ਨੇ। ਇਹ ਲੋਕ ਜਿਹੜੇ ਰਵਾਇਤੀ ਲੀਡਰਸ਼ਿਪ ਦੇ ਮੋਢੀ ਸਨ, ਇਹ ਉਹਨਾਂ ਫਿਰਕੂਆਂ ਦੀਆਂ ਜਥੇਬੰਦੀਆਂ ਦਾ ਸਵਾਗਤ ਕਰਦੇ ਰਹੇ। ਔਰ ਇਹਨਾਂ ਨੂੰ ਵੇਖ ਕੇ ਮੈਨੂੰ ਕਾਸਤ ਸਾਹਿਬ ਦੀਆਂ ਕੁਝ ਲਾਈਨਾਂ ਜ਼ਰੂਰ ਯਾਦ ਆਉਂਦੀਆਂ ਨੇ। ਗੁਰੂ ਪਾਤਸ਼ਾਹ ਦੇ ਮੁਖਾਤਬ ਹੋ ਕੇ ਉਹਨੇ ਬੜੀ ਦਰਦਮਈ ਗੱਲ ਕਹੀ ਹੈ ਕਿ ਅਣਖ ਦਾ ਅਜ਼ਲੀ ਨਸ਼ਾ ਬੁੱਕੀ ਪਿਆਵਣ ਵਾਲਿਆ, ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ, ਤੇਰੇ ਮਾਸੂਮ ਬੱਚਿਆਂ ਦਾ ਖੂਨ ਗਿਰਵੀ ਰੱਖ ਕੇ ਇਹ ਸੇਵਕਾਂ ਦੀ ਕੌਮ ਅੱਜ ਮੰਗਦੀ ਹੈ ਜਥੇਦਾਰੀਆਂ। ਕੀ ਇਹਨਾਂ ਸਿੱਖਾਂ ਦਾ ਚੇਲਾ ਸਹਿ ਗੁਰੂ ਗੋਬਿੰਦ ਸਿੰਘ ਅੱਜ ਜਿਨ੍ਹਾਂ ਦੀ ਅਣਖ ਨਹੀਂ, ਇੱਜ਼ਤ ਨਹੀਂ, ਜ਼ਮੀਰ ਨਹੀਂ, ਅੱਜ ਕਿਸੇ ਨਲੂਏ ਦੇ ਡੋਲੇ ਫੜਕਦੇ ਤੱਕੇ ਨਾ ਮੈਂ, ਅੱਜ ਕਿਸੇ ਰਣਜੀਤ ਸਿੰਘ ਦੀ ਚਮਕਦੀ ਸ਼ਮਸ਼ੀਰ ਨਹੀਂ। ਤੂੰ ਜਿਨ੍ਹਾਂ ਦੇ ਸਿਰ ਤੋਂ ਸਦਕੇ ਕਰ ਗਿਓ ਲਖਤੇ ਜ਼ਿਗਰ, ਕੀਤੀਆਂ ਨੇ ਕੌਮ ਨਾਲ ਉਹਨਾਂ ਕਈ ਗੁਦਾਰੀਆਂ, ਦੁਸ਼ਮਣਾਂ ਤੇ ਕੀ ਗਿਲਾਈ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ, ਵਾਰ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ। ਇਹਨਾਂ ਨੂੰ ਵੇਖ ਕੇ ਗੱਲਾਂ ਯਾਦ ਆਉਂਦੀਆਂ ਨੇ ਜਦੋਂ ਇਹ ਹਵਨ ਮੰਡਲਾਂ ਦੇ ਵਿੱਚ ਬੈਠ ਕੇ ਹਵਨ ਕਰਦੇ ਨੇ। ਜਦੋਂ ਗੁਰੂ ਨੇ ਇਹਨਾਂ ਨੂੰ ਕਿਹਾ ਸੀ ਕਿ ਸਿੱਖ ਦਾ ਗੁਰੂ ਸ਼ਬਦ ਗੁਰੂ ਹੈ, ਜਦੋਂ ਗੁਰੂ ਨੇ ਕਿਹਾ ਸੀ ਕਿ ਮੇਰਾ ਰੂਪ ਗ੍ਰੰਥ ਜੀ ਜਾਨ, ਇਨ ਮੈਂ ਭੇਦ ਨਹੀਂ ਕਿਸ਼ਮਾਨ, ਜਦੋਂ ਗੁਰੂ ਨੇ ਕਿਹਾ ਸੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਇਹ ਭੇਖੀ ਸਿੱਖ ਕੌਮ ਦੇ ਨਾਲ ਇਹੋ ਜਿਹੇ ਵਿਸਾਖਾਤ ਕਰਦੇ ਰਹੇ। ਇੱਕ ਪਾਸੇ ਤਾਂ ਹਵਨ ਕਰਦੇ ਰਹੇ ਤੇ ਦੂਸਰੇ ਪਾਸੇ ਆਪਣੇ ਆਪ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਖਵਾਉਣ ਵਾਲੇ ਲੋਕ ਰਮਾਇਣ ਦੇ ਪਾਠ ਕਰਵਾਉਂਦੇ ਰਹੇ। ਇਹਨਾਂ ਦੀਆਂ ਕੌਮ ਦੇ ਨਾਲ ਗਦਾਰੀਆਂ ਦਾ ਸਿੱਟਾ ਸੀ ਕਿ ਪੰਜਾਬ ਦੀ ਧਰਤੀ ਦੇ ਉੱਪਰ ਕੰਧ ਦੇ ਉੱਪਰ ਇਹ ਇਸ਼ਤਿਹਾਰ ਲਗਾ ਦਿੱਤੇ ਗਏ ਕਿ ਹਿੰਦੁਸਤਾਨ ਦੇ ਵਿੱਚ ਬਾਕੀ ਕੌਮਾਂ ਨੂੰ ਖਤਮ ਕਰਨ ਦੇ ਵਾਸਤੇ ਬਜਰੰਗ ਦਲ ਦੇ ਨੌਜਵਾਨ ਤਰਸ਼ੂਲ ਧਾਰਨ ਕਰਨ। ਇਹ ਪੰਜਾਬ ਦੀਆਂ ਕੰਧਾਂ ਦੇ ਉੱਪਰ ਇਤਿਹਾਸ ਲੱਗੇ। ਗੁਰੂ ਸਵਾਰਿਓ, ਜਿਹੜੀ ਗੱਲ ਹੁਣ ਮੈਂ ਅੱਗੇ ਸ਼ੁਰੂ ਕਰਨ ਲੱਗਾ ਹਾਂ, ਇਹ ਮੇਰੀ ਗੱਲ ਦੀਵਾਨ ਟੋਡਰਮਲ ਨੂੰ ਇਸ ਕਰਕੇ ਸਮਰਪਿਤ ਹੈ ਕਿ ਸਿੱਖ ਕੌਮ ਅਹਿਸਾਨ ਫਰਾਮੋਸ਼ ਨਹੀਂ ਹੈ। ਸਿੱਖਾਂ ਦਾ ਇੱਕ ਸਿਧਾਂਤ ਹੈ, ਭਾਰੇ ਭੋਈ ਕਿਰਤ ਘਣ ਮੰਦੀ ਹੋ ਮੰਦੇ। ਸਿੱਖ ਅਹਿਸਾਨ ਫਰਾਮੋਸ਼ ਨਹੀਂ ਹੈ। ਜਿਨ੍ਹਾਂ ਸੁਹਿਰਦ ਹਿੰਦੂ ਵੀਰਾਂ ਨੇ
ਸਾਡੇ ਪੁਰਾਤਨ ਔਰ ਅਜੋਕੇ ਸੰਘਰਸ਼ ਦੇ ਵਿੱਚ ਮੋਢੇ ਨਾਲ ਮੋਢਾ ਢਾ ਕੇ ਸਾਥ ਦਿੱਤਾ ਹੈ। ਅਸੀਂ ਉਹਨਾਂ ਦੇ ਵਿਰੋਧੀ ਨਹੀਂ ਆ, ਅਸੀਂ ਉਹਨਾਂ ਦੇ ਵੈਰੀ ਨਹੀਂ ਆ। ਸਾਡਾ ਬੌਧਿਕ ਪੱਧਰ ਤੇ ਮੁਕਾਬਲਾ ਉਹਨਾਂ ਲੋਕਾਂ ਦੇ ਨਾਲ ਹੈ ਜਿਹੜੇ ਅੱਜ ਖਾਲਸਾ ਪੰਥ ਦੀ ਨਿਆਰੀ ਹਸਤੀ ਨੂੰ ਖਤਮ ਕਰਨ ਉੱਪਰ ਤੁੱਲੇ ਹੋਏ ਨੇ। ਇਸ ਰਾਸ਼ਟਰੀ ਸਿੱਖ ਸੰਗਤ ਦੀ ਸਥਾਪਨਾ ਜਿਹੜੀ 1986 ਦੇ ਵਿੱਚ ਹੋਈ ਸੀ, ਇਹਨਾਂ ਵੱਲੋਂ ਆਪਣੀ ਮਾਸਿਕ ਇਕੱਤਰਤਾ ਸਮੇਂ ਮੂਰਤੀਆਂ ਰੱਖ ਕੇ ਰਾਮ ਦੀਆਂ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਕੁਝ ਮੰਤਰ ਪੜ੍ਹੇ ਜਾਂਦੇ ਨੇ, ਬੰਦੇ ਮਾਤਰਮ ਦਾ ਗਾਇਨ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਹਿੰਦੁਸਤਾਨ ਦੇ ਮਿਥਿਹਾਸ ਦੇ ਵਿੱਚੋਂ ਕੁਝ ਪ੍ਰਸੰਗਾਂ ਦੀ ਵਿਆਖਿਆ ਕਰ ਦਿੱਤੀ ਜਾਂਦੀ ਹੈ। ਔਰ ਇਹਨਾਂ ਵੱਲੋਂ ਪਿਛਲੇ ਕੁਝ ਸਮੇਂ ਦੇ ਵਿੱਚ ਸਿੱਖ ਇਤਿਹਾਸ ਨੂੰ ਖਤਮ ਕਰਨ ਦੇ ਜਿਹੜੇ ਮਨਸੂਬੇ ਆਰੰਭੇ ਨੇ, ਹੁਣ ਮੈਂ ਤੁਹਾਡੇ ਨਾਲ ਉਹ ਸਾਂਝੇ ਕਰਨ ਲੱਗਾ। ਆਹ ਕਿਤਾਬ ਜਿਹੜੀ ਤੁਸੀਂ ਵੇਖ ਰਹੇ ਹੋ, ਇਹਨਾਂ ਵੱਲੋਂ ਛਾਪੀ ਗਈ, ਜਿਸ ਕਿਤਾਬ ਦਾ ਨਾਮ ਹੈ ਗੁਰੂ ਨਾਨਕ ਸੇ ਗੁਰੂ ਗੋਬਿੰਦ ਸਿੰਘ। ਇਸ ਕਿਤਾਬ ਦੇ ਵਿੱਚ ਅਨੇਕਾਂ ਹੀ ਗਲਤੀਆਂ ਨੇ, ਪਰ ਪਹਿਲੀ ਗਲਤੀ ਵੱਲ ਮੈਂ ਤੁਹਾਡਾ ਧਿਆਨ ਦਿਵਾਉਣਾ ਹੈ ਕਿ ਗੁਰੂ ਨਾਨਕ ਮਹਾਰਾਜ ਜਨੇਊ ਪਾਇਆ ਕਰਦੇ ਸੀ। ਤਸਵੀਰਾਂ ਵੀ ਛਾਪ ਦਿੱਤੀਆਂ ਗਈਆਂ ਜਿਸ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਦਾੜੀ ਕਤਰੀ ਹੋਈ ਸੀ, ਮੱਥੇ ਤੇ ਤਿਲਕ ਲਗਾਇਆ ਹੋਇਆ ਸੀ, ਸਿਰ ਤੇ ਟੋਪੀ ਪਾਈ ਹੋਈ ਸੀ ਔਰ ਗਲੇ ਦੇ ਵਿੱਚ ਜਨੇਊ ਪਹਿਨਿਆ ਹੋਇਆ ਸੀ। ਉਹ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ 9 ਸਾਲ ਦੀ ਉਮਰ ਦੇ ਵਿੱਚ ਪੰਡਤ ਹਰਦਿਆਲ ਨੂੰ ਮੰਗਾਰ ਕੇ ਕਿਹਾ ਸੀ, ਪੰਡਤ ਜੀ ਮੈਂ ਜਨੇਊ ਪਾਉਣ ਤੋਂ ਇਨਕਾਰੀ ਨਹੀਂ, ਪਰ ਮੈਨੂੰ ਐਸਾ ਜਨੇਊ ਚਾਹੀਦਾ ਜਿਸ ਦੀ ਕਪਾਹ ਦਿਆ ਦੀ ਬਣੀ ਹੋਵੇ, ਜਿਸ ਦਾ ਸੋਤ ਸੰਤੋਖ ਦਾ ਬਣਿਆ ਹੋਵੇ, ਜਿਸ ਨੂੰ ਜੱਤ ਦੀਆਂ ਗੰਢਾਂ ਦਿੱਤੀਆਂ ਹੋਣ, ਜਿਸ ਨੂੰ ਸੱਤ ਦਾ ਵੱਟ ਚੜਾਇਆ ਹੋਵੇ। ਜੇਕਰ ਐਸਾ ਜਨੇਊ ਤੁਹਾਡੇ ਪਾਸ ਹੈ ਤਾਂ ਮੈਂ ਉਸ ਨੂੰ ਧਾਰਨ ਕਰਨ ਦੇ ਵਾਸਤੇ ਤਿਆਰ ਹਾਂ। ਰੋਜ਼ ਅਸੀਂ ਆਸਾ ਦੀ ਵਾਰ ਚ ਪੜ੍ਹਦੇ ਹਾਂ, ਦਿਆ ਕਪਾਹ ਸੰਤੋਖ ਸੂਤ ਜੱਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪੰਡੇ ਘੱਤ। ਔਰ ਆ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, 18 ਸਾਲ ਦੀ ਉਮਰ ਦੇ ਵਿੱਚ ਜਿੱਥੇ ਗੁਰੂ ਪਾਤਸ਼ਾਹ ਨੇ ਇੱਕ ਵੇਦੀ ਦੇ ਦੁਆਲੇ ਆਪਣਾ ਆਨੰਦ ਕਾਰਜ ਕਰਾਉਣ ਤੋਂ ਇਨਕਾਰ ਕਰ ਦਿੱਤਾ, ਸਾਡੇ ਸਾਰੇ ਇਤਿਹਾਸਕ ਸਰੋਤ ਦੱਸਦੇ ਨੇ। ਪਰ ਕੁਝ ਪੰਥ ਵਿਰੋਧੀ ਸੰਸਥਾਵਾਂ ਵੱਲੋਂ ਐਸੀਆਂ ਤਸਵੀਰਾਂ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਆਨੰਦ ਕਾਰਜ ਇੱਕ ਵੇਦੀ ਦੇ ਦੁਆਲੇ ਹੋਇਆ ਲਿਖਿਆ ਜਾ ਰਿਹਾ ਹੈ ਔਰ ਉਸ ਦੇ ਦੁਆਲੇ ਲਿਖਿਆ ਹੈ ਏਕ ਓੰਕਾਰ ਸਤਨਾਮ ਕਰਤਾ ਪੁਰਖ ਅਤੇ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਜਿਸ ਗੁਰੂ ਸਾਹਿਬਾਨ ਨੇ 9 ਸਾਲ ਦੀ ਉਮਰ ਦੇ ਵਿੱਚ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ, ਉਹ ਬ੍ਰਾਹਮਣਵਾਦ ਦੇ ਉੱਪਰ ਬੜੀ ਕਰਾਰੀ ਚੋਟ ਸੀ। ਉਹ ਬ੍ਰਾਹਮਣਵਾਦ ਦੀ ਵਿਚਾਰਧਾਰਾ ਦੇ ਇੱਕ ਬੜਾ ਕਰੜਾ ਵਾਰ ਸੀ। ਉਸ ਗੁਰੂ ਨੇ 18 ਸਾਲ ਦੀ ਉਮਰ ਦੇ ਵਿੱਚ 1486-87 ਦੇ ਵਿੱਚ ਇਸ ਬ੍ਰਾਹਮਣਵਾਦੀ ਕਰਮਕਾਂਡ ਵੇਦੀ ਦੇ ਦੁਆਲੇ ਅਗਨੀ ਦੇ ਦੁਆਰੇ ਫੇਰੇ ਲੈਣ ਤੋਂ ਇਨਕਾਰ ਕਰ ਦਿੱਤਾ। ਔਰ ਵਿਪਰਵਾਦ ਹਮੇਸ਼ਾ ਹੀ ਸੋਚਦਾ ਰਿਹਾ ਕਿ ਇਹ ਗੁਰੂ ਨਾਨਕ ਦੇ ਭਰਮ ਨੂੰ ਗੜ ਤੋੜਨ ਦਾ ਜਿਹੜਾ ਵਾਰ ਹੈ, ਕਿਸੇ ਦਿਨ ਨੂੰ ਹਿੰਦੁਸਤਾਨੀ ਸੱਤਾ ਦੇ ਵਿੱਚੋਂ ਮੇਰਾ ਖਾਤਮਾ ਜ਼ਰੂਰ ਕਰ ਦੇਵੇਗਾ। 1999 ਦੇ ਵਿੱਚ ਜਦੋਂ ਸਿੱਖ ਪੰਥ ਆਪਣੇ ਖਾਲਸਾ ਸਾਜਨਾ ਦਿਵਸ ਦਾ 300 ਸਾਲਾ ਮਨਾ ਰਿਹਾ ਸੀ, ਉਸ ਵੇਲੇ ਜਲੰਧਰ ਦੇ ਇੱਕ ਸੁਰਿੰਦਰ ਸਿੰਘ ਨਾਂ ਦੇ ਵਿਅਕਤੀ ਨੇ, ਜਿਸ ਦਾ ਸੰਬੰਧ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨਾਲ ਸੀ, ਉਸਨੇ ਰਵਾਨੀ ਨਾਂ ਦੀ ਇੱਕ ਕਿਤਾਬ ਛਾਪੀ ਜਿਸ ਦਾ ਆਰਟੀਕਲ ਸੀ ਵੇਦਾਂ ਮੈਂ ਨਾਮ ਉੱਤਮ। ਇਸ ਆਰਟੀਕਲ ਦੇ ਵਿੱਚ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਗੁਰਬਾਣੀ ਕੋਈ ਧੁਰਕੀ ਬਾਣੀ ਨਹੀਂ, ਗੁਰਬਾਣੀ ਵੇਦਾਂ ਦਾ ਸਾਰ ਹੈ ਔਰ ਜਿਹੜੀ ਸ਼ਬਦਾਵਲੀ ਵਰਤੀ ਗਈ ਉਹ ਅਤਮੰਦੀ ਸੀ। ਇਸ ਲਿਖਾਰੀ ਨੇ ਲਿਖਿਆ ਕਿ ਗੁਰਬਾਣੀ ਵੇਦਾਂ ਦੀ ਗੰਗੋਤਰੀ ਵਿੱਚੋਂ ਫੁੱਟਿਆ ਹੋਇਆ ਇੱਕ ਛੋਟਾ ਜਿਹਾ ਚਸ਼ਮਾ ਹੈ। ਪਰ ਇਸ ਗੱਲ ਦੇ ਉੱਪਰ ਜ਼ਿਆਦਾ ਵਿਚਾਰ ਕਰਨ ਤੋਂ ਪਹਿਲਾਂ ਵੇਦਾਂ ਦੇ ਬਾਰੇ ਥੋੜਾ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਲੋਕਾਂ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਕਈ ਸਿੱਖ ਧਰਮ ਦੇ ਪ੍ਰਚਾਰਕ ਵੀਰ ਵੀ ਸਟੇਜਾਂ ਦੇ ਉੱਪਰ ਇਹ ਕਹਿੰਦੇ ਨੇ ਕਿ ਗੁਰਬਾਣੀ ਵੇਦਾਂ ਦਾ ਸਾਰ ਹੈ। ਜਾਂ ਤਾਂ ਇਹਨਾਂ ਲੋਕਾਂ ਨੇ ਗੁਰਬਾਣੀ ਨੂੰ ਨਹੀਂ ਪੜ੍ਹਿਆ
ਤੇ ਜਾਂ ਇਹਨਾਂ ਲੋਕਾਂ ਨੇ ਵੇਦਾਂ ਨੂੰ ਨਹੀਂ ਪੜਿਆ। ਵੇਦਾਂ ਦੀ ਗਿਣਤੀ 4 ਹੈ। ਪਹਿਲੇ ਵੇਦ ਦਾ ਨਾਂ ਰਿਗ ਵੇਦ ਹੈ। ਰਿਗ ਦਾ ਭਾਵ ਹੁੰਦਾ ਉਸਤਤ ਕਰਨਾ। ਇਸ ਰਿਗ ਵੇਦ ਦੇ ਵਿੱਚ ਅਨੇਕਾਂ ਹੀ ਦੇਵਤਿਆਂ ਦੀਆਂ ਪੂਜਾ ਦੀਆਂ ਵਿਧੀਆਂ ਦੇ ਤਰੀਕੇ ਦੱਸੇ ਹੋਏ ਨੇ, ਔਰ ਇਹ ਦੇਵਤੇ ਨੇ ब्रह्मा, विष्णु और शिव। ब्रह्म वैवरत पुराण, श्रीमद भागवत और होर अनेकां ग्रंथां दे विच जिहड़ा इन्हां देवतियां दा करैक्टर दस्सिया गया है, मैं बहुती विस्तार च नहीं जाना चाहुंदा। कलात शहर दे तकरीबन 5000 पठान सिखां दे कोलों कुट खा के आए ने, उन्हां नूं पुछ लिओ। अपनी सारी रचना दे विच सिखां नूं कुत्ते लिखदा है, इन्हां सिखां नाल नफरत करदा है। अखीर ते जाके 2 लाइनां लिखदा है, सगारा मगो सग। सग कुत्ते नूं कहंदे ने फारसी च। सगारा मगो सग कि हस्तंद शेर। कहंदा मैं इन्हां नूं कुत्ते लिखिया है, पर सच जाणियो ये तां शेर ने। वा मादा ने मर्दां चों शेरां दलेर। ते मैदाने जंग दे विच ये शेरां तो किते वध दलेर ने। पर कहंदा है बच्चिओ, ਤੁਹਾਨੂੰ ਪਤਾ ਇਹਨਾਂ ਦੀ ਦਲੇਰੀ ਦਾ ਕਾਰਨ ਕੀ ਹੈ? ਕਹਿੰਦਾ ਇਹਨਾਂ ਦੀ ਦਲੇਰੀ ਦਾ ਕਾਰਨ ਹੈ ਇਹਨਾਂ ਦਾ ਕਰੈਕਟਰ ਬੜਾ ਉੱਚਾ ਹੈ। ਜਦੋਂ ਇਹ ਮੈਦਾਨੇ ਜੰਗ ਦੇ ਵਿੱਚ ਘੋੜੇ ਤੇ ਸਵਾਰ ਹੋ ਕੇ ਨਿਕਲਦੇ ਨੇ, ਇਹਨਾਂ ਦੇ ਸਾਹਮਣੇ ਕੋਈ ਛੋਟੀ ਉਮਰ ਦੀ ਲੜਕੀ ਆ ਜਾਵੇ, ਕੋਈ ਹਮ ਉਮਰ ਆ ਜਾਵੇ, ਕੋਈ ਬਜ਼ੁਰਗ ਆ ਜਾਵੇ, ਇਹ ਮਾਤਾ ਜੀ ਜਾਂ ਭੈਣ ਜੀ ਕਹਿ ਕੇ ਸੰਬੋਧਨ ਕਰਦੇ ਨੇ ਕਿ ਜ਼ਨਗਰ ਜਵਾਸਤ ਵਾਸਤ ਪੀਰ बगो जंग बुढ़िया बरो गोशागीर। ये किसी नूं माड़ी नजर दे नाल नहीं वेखदे। ये गल वखरी है कि अज दा नौजवान भावें बजुर्ग भी तुरी जांदी होवे ते कहंदा ओ वेखो सड़कां ते अग तुरी जांदी है। ये अज साडा करैक्टर है। ते कदी असीं गैरां दियां दी वास्ते भी अपने खून नूं ढोलदे सी। जिहड़ा दूसरा वेद है वो साम वेद है। साम वेद दे विच कर्म कांडां दी, जंतरां मंत्रां दी, इस तो इलावा श्राद्ध आदि क्रियाक्रम की गल की गई है। गुरु नानक साहब सच्चे पातशाह ने जिस वेले अपने पहले प्रचारक दौरे नूं आरंभिया, लाहौर गए ने, पता लगा कि एक दुनी चंद नां दा सेठ अपने पिता दे श्राद्ध कर रहा है। वैसे श्राद्ध असी भी करते हैं, असी ब्राह्मणों नूं इस गल का दोष जरूर दिंदे हैं, पर असी जरा आधुनिक रूप च श्राद्ध करते हैं। उस वेले गुरु नानक साहब दुनीचंद नूं जाके कहंदे ने, दुनीचंद की करदा है? कहंदा मैं अपने पिता दे श्राद्ध कर रहा है। श्राद्ध वैसे श्राद्ध दा भाव हुंदा है शरधा नाल कीता होया कर्म। 4 तरह के श्राद्ध हुंदे ने, नित्या श्राद्ध, पारवण श्राद्ध, महाल्या श्राद्ध और कुशिया श्राद्ध। कहंदा मैं अपने पिता दे श्राद्ध कर रहा। ते गुरु नानक साहब कहंदे ने श्राद्ध क्यों कर रहे हैं? कहंदा क्योंकि मेरे वड्डे वडेरे पितर लोक दे विच भुखे ने, और जो कुछ मैं पंडित जी नूं दान करूंगा वो सब कुछ मेरे वडेरियां तक पहुंच जाएगा। ते गुरु नानक साहब ने उत्थे बड़ा व्यंग कसिया एक, कहंदे दुनीचंद मान ला किसी चोर दे पिता दी मौत हो जावे, उस चोर दे घर सब कुछ चोरी दा है, बर्तन चोरी दे, बस्तर चोरी दे, अन्न पदार्थ चोरी दा। ते जेकर ये चोरी दा माल पंडित जी मात लोक तो परलोक दे विच सप्लाई कर देण, तां उपर चोर दे वड्डे वडेरे भी मर के बैठे ने, ते जिन्हां दे घरां चों समान चोरी कीता उसदे वड्डे वडेरे भी मर के बैठे ने। ते जे उपर उन्हां ने अपणियां वस्तां पछाण लियां कि साडे घरों चोरी कीतियां ने, फिर जे मुहाका घर मुह है, घर मैं पितरी दे, अगे वस्त सियाणी है, पितरी चोर करे। ते कहंदे दोषी कौन है? पंडित जी। वड्डीए हाथ दलाल के, क्योंकि पंडित जी चोरी दा माल मातलोक तो परलोक नूं सप्लाई करते ने। वड्डीए हाथ दलाल के मुसफी यह करे, नानक अगे से मिले जे खट्टे काले दे। ते जदों मैं श्राद्धां दी गल करदा, मैनूं पंजाब दी लोक धारा दे विचों एक छोटी जी गल याद आउंदी है। किसी ने बड़े हास व्यंग दे विच लिखी है कि किसी जट दे पिता दी मौत हो गई, उसदे घर श्राद्ध करन नूं कोई पैसा नहीं, गरीब जट किते सोका पिया होना, फसल भी नहीं हुई। पंडित उन्होंने घर आके कहंदा है कि तू अपने पिता का श्राद्ध क्यों नहीं कीता? कहंदा मेरे कोल तां पैसे ही है नहीं। कहंदा श्राद्ध जरूर करना सी,
ਪੈਸੇ ਥੋੜੇ ਲੈ ਲਵਾਂਗੇ, ਛੋਟਾ ਸ਼ਰਾਧ ਕਰ ਦਾਂਗੇ। ਕਹਿੰਦਾ ਪੰਡਤ ਜੀ ਕਿੰਨੇ ਕੁ ਪੈਸੇ ਲੱਗਣੇ ਨੇ? ਕਹਿੰਦਾ 250 ਰੁਪਇਆ ਲੱਗਣਾ ਜੇ ਤੂੰ ਪਿਤਾ ਦਾ ਸ਼ਰਾਧ ਕਰਾਉਣਾ ਹੈ। ਕਹਿੰਦਾ ਮੇਰੇ ਕੋਲ ਤਾਂ ਬਹੁਤ ਥੋੜੇ ਪੈਸੇ ਨੇ। ਕਹਿੰਦਾ ਛੋਟਾ ਸ਼ਰਾਧ ਕਰ ਦੇਵਾਂਗੇ। ਤੇਰੇ ਕੋਲ ਪੈਸੇ ਕਿੰਨੇ ਕਿੰਨੇ? ਕਹਿੰਦਾ ਮੇਰੇ ਕੋਲ ਤਾਂ 10-12 ਰੁਪਏ ਹੈ। ਕਹਿੰਦਾ ਇਹਦੇ ਵਿੱਚ ਸ਼ਰਾਧ ਨਹੀਂ ਹੋ ਸਕਦਾ, ਅਸੀਂ ਸ਼ਰਾਧੀ ਕਰ ਦਿੰਨੇ ਆ, ਹੋਰ ਛੋਟੀ ਕਰ ਦਿੰਨੇ ਥੋੜੀ। ਸੋ ਉਹ ਪੰਡਤ ਜੱਟ ਦੇ ਘਰ ਚਲਾ ਗਿਆ, ਵਧੀਆ ਜਿਹਾ ਬਿਸਤਰਾ ਵਿਛਾ ਕੇ ਉੱਪਰ ਬੈਠ ਗਿਆ। ਜੱਟ ਨੇ ਵਿਚਾਰੇ ਗਰੀਬ ਨੇ ਖਾਣ ਪੀਣ ਦੇ ਵਾਸਤੇ ਪਕਵਾਨ ਰੱਖ ਦਿੱਤੇ। ਤੇ ਫਿਰ ਪੰਡਤ ਕਹਿੰਦਾ ਹੁਣ ਮੈਂ ਤੈਨੂੰ ਮਹਾਮੁਕਤੀ ਮੰਤਰ ਦੇਣ ਲੱਗਾ। ਕਹਿੰਦਾ ਠੀਕ ਹੈ ਪੰਡਤ ਜੀ, ਮਹਾਮੁਕਤੀ ਮੰਤਰ ਦਿਓ। ਕਹਿੰਦਾ ਜੋ ਮੈਂ ਕਹਿਣਾ ਹੈ ਤੂੰ ਮੇਰੇ ਪਿੱਛੇ ਪਿੱਛੇ ਬੋਲਣਾ ਹੈ। ਕਹਿੰਦਾ ਠੀਕ ਹੈ ਜੀ, ਬੋਲੂੰਗਾ। ਹੁਣ ਪੰਡਤ ਆਖਦਾ ਹੈ, ਕਹਿੰਦਾ ਆਖ ਓਮ। ਅੱਗੋਂ ਜੱਟ ਵੀ ਕਹਿੰਦਾ ਆਖ ਓਮ। ਪੰਡਤ ਕਹਿੰਦਾ ਤੂੰ ਨਹੀਂ ਕਹਿਣਾ ਐਵੇਂ, ਤੂੰ ਸਿਰਫ ਓਮ ਕਹਿਣਾ ਹੈ। ਅੱਗੋਂ ਜੱਟ ਕਹਿੰਦਾ ਹੈ ਤੂੰ ਨਹੀਂ ਕਹਿਣਾ ਐਵੇਂ, ਸਿਰਫ ਓਮ ਕਹਿਣਾ ਹੈ। ਫਿਰ ਜੱਟ ਕਹਿੰਦਾ, ਪੰਡਤ ਕਹਿੰਦਾ ਯਾਰ ਤੂੰ ਬੜਾ ਮੂਰਖ ਹੈ, ਮੇਰੀ ਗੱਲ ਨਹੀਂ ਸਮਝ ਰਿਹਾ। ਅੱਗੋਂ ਜੱਟ ਕਹਿੰਦਾ ਤੂੰ ਬੜਾ ਮੂਰਖ ਹੈ ਯਾਰ, ਮੇਰੀ ਗੱਲ ਨਹੀਂ ਸਮਝ ਰਿਹਾ। ਫਿਰ ਪੰਡਤ ਕਹਿੰਦਾ ਯਾਰ ਤੂੰ ਕਮਲਾ ਤਾਂ ਨਹੀਂ ਹੋ ਗਿਆ? ਜੱਟ ਕਹਿੰਦਾ ਯਾਰ ਤੂੰ ਕਮਲਾ ਤਾਂ ਨਹੀਂ ਹੋ ਗਿਆ? ਪੰਡਤ ਨੂੰ ਗੁੱਸਾ ਚੜਦਾ ਹੈ, ਜੱਟ ਦੇ ਮੂੰਹ ਤੇ ਚਪੇੜ ਮਾਰਦਾ ਹੈ। ਜੱਟ ਅੱਗੋਂ 2 ਚਪੇੜਾਂ ਮਾਰ ਦਿੰਦਾ, ਸ਼ਾਇਦ ਇਹ ਵੀ ਸ਼ਰਾਧਾਂ ਦੀ ਕਿਰਿਆ ਹੀ ਹੋਣੀ ਕੋਈ। ਫਿਰ ਕਦੀ ਪੰਡਤ ਉੱਤੇ ਤੇ ਕਦੀ ਜੱਟ ਉੱਤੇ, ਕਦੀ ਜੱਟ ਉੱਤੇ ਤੇ ਕਦੀ ਪੰਡਤ ਉੱਤੇ। ਜਦੋਂ ਪੰਡਤ ਜੀ ਦੇ ਹੋਣ ਲੱਗੇ ਸਵਾਸ ਪੂਰੇ ਤੇ ਕਹਿੰਦਾ ਹੁਣ ਬੱਸ ਕਰ। ਤੇ ਜੱਟ ਕਹਿੰਦਾ ਹੋ ਗਏ ਸ਼ਰਾਧ? ਕਹਿੰਦਾ ਸ਼ੁਕਰ ਕਰ ਸ਼ਰਾਧੀ ਸੀ, ਜੇ ਸ਼ਰਾਧ ਹੁੰਦੇ ਫਿਰ ਪਤਾ ਨਹੀਂ ਕੀ ਹਾਲ ਹੋਣਾ ਸੀ। ਸੋ ਗੁਰਮਤ ਨੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ। ਜੀਵਤ ਪਿੱਤਰ ਨਾ ਮਾਨੇ ਕੋ, ਮੋਏ ਸ਼ਰਾਧ ਕਰਾਹੀ। ਤੀਸਰੇ ਵੇਦ ਦੀ ਗੱਲ ਕਰਦੇ ਆ, ਯਜੁਰਵੇਦ। ਉਹਦੇ ਵਿੱਚ ਬਲੀਆਂ ਦੇਣ ਦੀਆਂ ਵਿਧੀਆਂ ਦੱਸੀਆਂ ਨੇ, ਔਰ ਗੁਰਮਤ ਨੇ ਇਸ ਨੂੰ ਬਿਲਕੁਲ ਰੱਦ ਕੀਤਾ ਹੈ। ਕਿਉਂਕਿ ਜੇਕਰ ਅਸੀਂ ਹਿੰਦੂ ਧਰਮ ਦੇ ਗ੍ਰੰਥਾਂ ਦਾ ਅਧਿਐਨ ਕਰੀਏ ਤੇ ਉਹਨਾਂ ਦੇ ਵਿੱਚ ਅਨੇਕਾਂ ਹੀ ਤਰ੍ਹਾਂ ਦੀਆਂ ਬਲੀਆਂ ਦੇਣ ਦੀਆਂ ਵਿਧੀਆਂ ਦੱਸੀਆਂ ਨੇ। ਆ ਜਿਹੜੇ ਲੋਕ ਅੱਜ ਆਪਣੇ ਗਊ ਨੂੰ ਮਾਤਾ ਕਹਿੰਦੇ ਨੇ ਨਾ, ਗਊ ਮੇਦ ਜੱਗ ਦੀ ਹੈ, ਗਊ ਦੀ ਬਲੀ ਕਿਵੇਂ ਦੇਣੀ ਹੈ, ਊਠ ਦੀ ਬਲੀ ਕਿਵੇਂ ਦੇਣੀ ਹੈ, ਗੈਂਡੇ ਦੀ ਬਲੀ ਕਿਵੇਂ ਦੇਣੀ ਹੈ, ਇੱਥੋਂ ਤੱਕ ਕਿ ਇਨਸਾਨ ਦੀ ਬਲੀ ਕਿਵੇਂ ਦੇਣੀ ਹੈ, ਨਰਮੇਗ ਜੱਗ ਉਹਨੂੰ ਕਿਹਾ ਜਾਂਦਾ ਹੈ। ਪਰ ਭਗਤ ਕਬੀਰ ਜੀ ਨੇ ਇੱਥੇ ਬੜਾ ਵਧੀਆ ਵਿਅੰਗ ਖਿੱਚਿਆ ਹੈ। ਕਹਿੰਦਾ ਪੰਡਤ ਜੀ ਜੀਆਂ ਬੱਧੋ ਸੋ ਧਰਮ ਕਰ ਥਾਪ। ਤੁਸੀਂ ਜੀਵਾਂ ਨੂੰ ਮਾਰਨਾ ਆਪਣਾ ਧਰਮ ਗਿਣਦੇ ਐ। ਅਧਰਮ ਕਹੋ ਕਤ ਭਾਈ, ਫਿਰ ਅਧਰਮ ਕਿਹਨੂੰ ਕਿਹਾ ਜਾਂਦਾ ਹੈ? ਆਪਸ ਕੋ ਮੁਨਵਰ ਕਰ ਥਾਪੋ। ਤੁਸੀਂ ਆਪਣੇ ਆਪ ਨੂੰ ਮੁਨੀ ਗਿਣਦੇ ਹੋ, ਰਿਸ਼ੀ ਮੁਨੀ ਗਿਣਦੇ ਹੋ। ਕਾਕੋ ਕਹੋ ਕਸਾਈ, ਫਿਰ ਕਸਾਈ ਕਿਹਨੂੰ ਕਿਹਾ ਜਾਂਦਾ ਹੈ? ਜੇ ਤੁਸੀਂ ਭਗਤ ਹੋ ਫਿਰ ਕਸਾਈ ਕੌਣ ਹੈ? ਗੁਰਮਤ ਨੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ। ਅੱਗੋਂ ਚੌਥਾ ਵੇਦ ਹੈ ਅਥਰਵ ਵੇਦ। ਆ ਜਿੰਨਾ ਅਸੀਂ ਬੈਠੇ ਆ ਨਾ, ਸਾਡੇ ਸਾਰਿਆਂ ਦੇ ਮਨਾਂ ਤੇ ਅਥਰਵ ਵੇਦ ਦਾ ਅਸਰ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਕਲ ਮੈਂ ਵੇਦ ਅਥਰਵਣ ਹੁਆ। ਜਿੰਨੀਆਂ ਅੱਜ ਦੀਆਂ ਅਖਬਾਰਾਂ ਦੇ ਵਿੱਚ ਐਡਾਂ ਆਉਂਦੀਆਂ ਨੇ ਕਿ ਫਲਾਣੇ ਤਾਂਤਰਿਕ ਜੀ ਜੰਤਰ ਮੰਤਰ ਭੂਤ ਪ੍ਰੇਤ ਦਾ ਸਫਾਇਆ ਕਰਦੇ ਨੇ, ਸਭ ਅਥਰਵ ਵੇਦ ਦੀ ਕਿਰਪਾ ਕਰਕੇ ਹੈ। ਮੈਂ ਕੈਲਗਰੀ ਗਿਆ ਸੀ, ਬੜੀ ਹੈਰਾਨਗੀ ਦੀ ਗੱਲ ਹੈ, ਉੱਥੇ ਵੀ ਬੀਬੀਆਂ ਕਹਿੰਦੀਆਂ ਨੇ ਸਾਨੂੰ ਖੇਤਰਪਾਲ ਚੰਬੜਿਆ, ਭੂਤ ਚੰਬੜਿਆ। ਤੇ ਮੈਂ ਕਿਹਾ ਭੈਣੋ ਪਤਾ ਨਹੀਂ, ਸਾਨੂੰ ਤਾਂ ਵੀਜ਼ਾ ਦੇਣ ਲੱਗਿਆ ਬੜੀ ਤੰਗੀ ਹੁੰਦੀ, ਭੂਤਾਂ ਨੂੰ ਵੀਜ਼ਾ ਕਿੱਥੋਂ ਮਿਲ ਜਾਂਦਾ ਕੈਨੇਡਾ ਦਾ? ਇੰਡੀਆ ਦੇ ਭੂਤ ਇੱਥੇ ਵੀ ਆ ਕੇ ਚੰਬੜੀ ਜਾਂਦੇ ਨੇ, ਬੜੀ ਹੈਰਾਨਗੀ ਦੀ ਗੱਲ ਹੈ। ਇੰਡੀਆ ਦੇ ਭੂਤ ਇੱਥੇ ਵੀ ਆ ਕੇ ਚੰਬੜਦੇ ਨੇ। ਕਿਉਂ? ਕਿਉਂਕਿ ਅਸੀਂ ਸ਼ਾਇਦ ਉਸ ਵਿਚਾਰਧਾਰਾ ਦੇ ਨਾਲ ਜੁੜ ਚੁੱਕੇ ਹਾਂ। ਕਿਉਂਕਿ ਇਸ ਵੇਦ ਨੇ ਹਿੰਦੁਸਤਾਨ ਦਾ ਬੜਾ ਨੁਕਸਾਨ ਕੀਤਾ। ਜਿਸ ਵੇਲੇ 710 ਦੇ ਵਿੱਚ ਮੁਹੰਮਦ ਬਿਨ ਕਾਸਮ ਹਿੰਦੁਸਤਾਨ ਤੇ ਹਮਲਾਵਰ ਹੋ ਕੇ ਆਇਆ, ਉਸ ਵੇਲੇ ਇੱਥੋਂ ਦੇ ਪੰਡਤਾਂ ਨੇ ਕਿਹਾ ਜੀ ਲੜਨ ਦੀ ਲੋੜ ਨਹੀਂ, ਅਸੀਂ ਤਾਂ ਵੇਦ ਦੇ ਐਸੇ ਮੰਤਰ ਪੜ੍ਹਨੇ ਨੇ ਸਾਰੀ ਫੌਜ ਨੇ ਅੰਨੀ ਹੋ ਜਾਣਾ। ਕੋਈ ਫੌਜ ਅੰਨੀ ਨਹੀਂ ਹੋਈ। ਥੋੜੇ ਜਿਹੇ ਸਿਪਾਹੀਆਂ ਦੇ ਨਾਲ ਮੁਹੰਮਦ ਬਿਨ ਕਾਸਮ ਹਿੰਦੁਸਤਾਨ ਦੀ 2200 ਲੜਕੀ ਨੂੰ ਗੁਲਾਮ ਬਣਾ ਕੇ ਆਪਣੇ ਦੇਸ਼ ਲੈ ਕੇ ਗਿਆ, ਰਾਜੇ ਦਾਹਰ ਨੂੰ ਹਰਾ ਕੇ। 1025 ਦੇ ਵਿੱਚ ਮਹਿਮੂਦ ਗਜ਼ਨਵੀ ਆਇਆ। ਮਹਿਮੂਦ ਗਜ਼ਨਵੀ ਨੇ 17 ਹਮਲੇ ਕੀਤੇ ਨੇ ਹਿੰਦੁਸਤਾਨ ਤੇ।
16 ਹਮਲੇ ਉਸਨੇ ਪੰਜਾਬ ਦੇ ਰਸਤੇ ਕੀਤੇ ਨੇ, ਇੱਕ ਹਮਲਾ ਉਸਨੇ ਰਾਜਸਥਾਨ ਦੇ ਰਸਤੇ ਗੁਜਰਾਤ ਕਾਠੀਆਵਾੜ ਨੂੰ ਕੀਤਾ ਹੈ। ਸੋਮਨਾਥ ਦੇ ਮੰਦਿਰ ਦੇ ਬਾਹਰ ਜਦੋਂ ਮਹਿਮੂਦ ਗਜ਼ਨਵੀ ਪਹੁੰਚਿਆ ਤਾਂ ਉੱਥੋਂ ਦੇ ਪੰਡਤਾਂ ਨੇ ਕਿਹਾ, ਨਹੀਂ ਜੀ ਅਸੀਂ ਮੈਦਾਨੇ ਜੰਗ 'ਚ ਲੜਨਾ ਨਹੀਂ, ਅਸੀਂ ਤਾਂ ਐਸੇ ਮੰਤਰ ਪੜ੍ਹਨੇ ਨੇ, ਐਸੇ ਮੰਤਰ ਪੜ੍ਹਨੇ ਨੇ, ਮਹਿਮੂਦ ਗਜ਼ਨਵੀ ਦੀ ਫੌਜ ਨੇ ਅੰਨ੍ਹਿਆ ਹੋ ਜਾਣਾ ਹੈ, ਕਿਉਂਕਿ ਅਸੀਂ ਦੇਵਦਾਸੀਆਂ ਜਦੋਂ ਸ਼ਿਵ ਭਗਵਾਨ ਦੇ ਸਾਹਮਣੇ ਨਚਾਉਣੀਆਂ ਨੇ, ਸ਼ਿਵਜੀ ਦਾ ਤੀਸਰਾ ਮੰਤਰ ਖੁੱਲ ਜਾਣਾ, ਤੀਸਰਾ ਨੇਤਰ ਖੁੱਲ ਜਾਣਾ, ਕੋਈ ਤੀਜਾ ਨੇਤਰ ਨਾ ਖੁੱਲਾ। 1621 ਦੇ ਵਿੱਚ ਜਦੋਂ ਬਾਬਰ ਆਇਆ ਹੈ, ਉਸ ਵੇਲੇ ਵੀ ਕੁਝ ਲੋਧੀ ਸਰਦਾਰਾਂ ਨੇ ਸੋਚਿਆ ਕਿ ਬਾਬਰ ਦਾ ਮੁਕਾਬਲਾ ਕਰਨਾ ਚਾਹੀਦਾ ਹੈ, ਪਰ ਬ੍ਰਾਹਮਣਾਂ ਤੇ ਮਲਾਣਿਆਂ ਨੇ ਕਿਹਾ ਨਹੀਂ, ਅਸੀਂ ਤਾਂ ਮੰਤਰ ਹੀ ਐਸੇ ਪੜ੍ਹਨੇ ਨੇ, ਸਾਰੀ ਫੌਜ ਨੇ ਅੰਨੇ ਹੋ ਜਾਣਾ ਹੈ। ਗੁਰਬਾਣੀ 'ਚ ਦਰਜ ਹੈ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਮੇ ਲਾਲੋ। ਬਾਬਰ ਹਿੰਦੁਸਤਾਨ 'ਚ ਆ ਗਿਆ, ਪਰ ਕਿਸੇ ਨੇ ਮੁਕਾਬਲਾ ਨਹੀਂ ਕੀਤਾ। ਕੋਟੀ ਹੂ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ। ਕਈ ਤਰ੍ਹਾਂ ਦੇ ਮੰਤਰ ਪੜ੍ਹਨੇ ਸ਼ੁਰੂ ਕੀਤੇ, ਕਈ ਤਰ੍ਹਾਂ ਦੇ ਜਗ ਕਰਨੇ ਸ਼ੁਰੂ ਕੀਤੇ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ। ਨਾ ਕੋਈ ਅੰਨਾ ਹੋਇਆ, ਨਾ ਕਿਸੇ ਦੀ ਲੱਤ ਬਾਂਹ ਟੁੱਟੀ, ਥਾਨ ਮਕਾਮ ਜਲੈ ਬਿਜ ਮੰਦਰ, ਮੁਸ਼ ਮੁਸ਼ ਕੋਈ ਰੁਲਾਇਆ। ਹਿੰਦੁਸਤਾਨ ਦੀ ਇੱਜ਼ਤ ਗਲੀਆਂ ਬਾਜ਼ਾਰਾਂ ਦੇ ਵਿੱਚ ਵਿਕੀ, ਔਰ ਇਹ ਲੋਕੀ ਬਾਬਰ ਦਾ ਮੁਕਾਬਲਾ ਨਾ ਕਰ ਸਕੇ, ਕੇਵਲ ਤੇ ਕੇਵਲ ਮੰਤਰਾਂ ਦਾ ਉਚਾਰਨ ਕਰਦੇ ਰਹੇ। ਤੇ ਆ ਪਿੱਛੇ ਜਿਹਦੀ ਘਟਨਾ ਤੁਸੀਂ ਸੁਣੀ ਹੋਣੀ ਹੈ, 2 ਸਾਲ ਪਹਿਲਾਂ ਦਿੱਲੀ ਦੇ ਵਿੱਚ ਇੱਕ ਬਾਂਦਰ ਆ ਗਿਆ, ਬੜੀ ਦਹਿਸ਼ਤ ਹੋਈ ਉਹਦੀ, ਬੜੀਆਂ ਤੁਸੀਂ ਅਖਬਾਰਾਂ 'ਚ ਖਬਰਾਂ ਵੀ ਪੜੀਆਂ ਹੋਣੀਆਂ। ਇੱਥੋਂ ਤੱਕ ਕਿ ਹਿੰਦੁਸਤਾਨੀ ਸਰਕਾਰ ਨੇ ਕਹਿ ਦਿੱਤਾ ਕਿ ਬਾਂਦਰ ਵੀ ਪਾਕਿਸਤਾਨ ਦੀ ਏਜੰਸੀ ISI ਦਾ ਏਜੰਟ ਹੈ। ਇੱਕ ਬਾਂਦਰ, ਉਹਨੂੰ ਫੜਨ ਦੇ ਵਾਸਤੇ ਕ੍ਰੈਕ ਫੋਰਸ ਬਣਾ ਦਿੱਤੀ ਆਰਮੀ ਦੇ ਆਫੀਸਰਾਂ ਨੇ, ਇੱਕ ਬਾਂਦਰ ਨੂੰ ਫੜਨ ਦੇ ਵਾਸਤੇ। ਬਾਂਦਰ ਮਹਾਰਾਜ ਫਿਰ ਵੀ ਇਹਨਾਂ ਦੇ ਕਾਬੂ ਨਾ ਆਏ। ਹਾਰ ਕੇ ਦਿੱਲੀ ਦੇ ਵਿੱਚ ਮਾਨਵ ਅਧਿਕਾਰ ਪਰਿਸ਼ਦ ਨੇ ਇੱਕ ਜੱਗ ਕੀਤਾ ਤੇ ਅਰਦਾਸ ਕੀਤੀ, हे बांदर महाराज, आपके भय से दिल्ली बड़ी भयभीत है, कृपा करके किसी और शहर में प्रस्थान कीजिए। ये देश बांदर ਦੇ ਅੱਗੇ ਅਰਦਾਸਾਂ ਕਰਦਾ ਹੈ ਕਿ ਮਹਾਰਾਜ ਜੀ, ਮੈਨੂੰ ਤਾਂ ਹੈਰਾਨਗੀ ਜੀ ਆਉਂਦੀ ਹੈ ਵੀ ਜਦੋਂ ਹਨੂਮਾਨ ਦੇ ਸਾਹਮਣੇ ਜਾ ਕੇ ਮੰਦਰਾਂ 'ਚ ਕਹਿੰਦੇ ਨੇ ਦਿਓ ਦਰਸ਼ਨ, ਦਿਓ ਦਰਸ਼ਨ, ਤੇ ਜੇ ਵਿਚਾਰਾ ਦਿੱਲੀ 'ਚ ਦਰਸ਼ਨ ਦੇਣ ਆ ਹੀ ਗਿਆ, ਫਿਰ ਕਹਿੰਦੇ ਕਿਰਪਾ ਕਰਕੇ ਕਹੀਂ ਔਰ ਪ੍ਰਸਥਾਨ ਕੀਜੀਏ। ਹੈਰਾਨਗੀ ਦੀ ਗੱਲ ਹੈ। ਸੋ ਇਸ ਮੰਤਰ ਨੇ, ਇਸ ਵੇਦ ਨੇ ਸਾਨੂੰ ਜਾਦੂ, ਮੰਤਰਾਂ, ਭੂਤਾਂ, ਪ੍ਰੇਤਾਂ ਦੇ ਚੱਕਰਾਂ 'ਚ ਫਸਾਇਆ, ਜਿਨ੍ਹਾਂ 'ਚ ਅਸੀਂ ਅੱਜ ਵੀ ਫਸੇ ਪਏ ਹਾਂ। ਮੈਂ ਖੁਦ ਡਾਕਟਰ ਹਾਂ ਔਰ ਮਰੀਜ਼ ਵੇਖਣਾ ਮੇਰਾ ਪ੍ਰੋਫੈਸ਼ਨ ਹੈ, ਔਰ ਪੰਜਾਬ ਦੇ ਵਿੱਚ ਬਹੁਤ ਬੀਬੀਆਂ ਨੂੰ ਭੂਤ ਚੰਬੜੇ ਨੇ, ਇੱਥੇ ਨਹੀਂ ਉੱਥੇ ਵੀ ਬੜੇ ਚੰਬੜੇ ਨੇ। ਇੱਕ ਬਜ਼ੁਰਗ ਬੀਬੀ ਜਿਹਨੇ ਜੇ 7 ਸਾਲਾਂ ਨੂੰ ਆਪ ਹੀ ਭੂਤ ਹੀ ਬਣ ਜਾਣਾ ਸੀ, ਮੇਰੇ ਕੋਲ ਆਈ, ਕਹਿੰਦੀ ਡਾਕਟਰ ਸਾਹਿਬ ਮੇਰੇ ਪੇਟ 'ਚ ਦਰਦ ਹੈ। ਤੇ ਮੈਂ ਕਿਹਾ ਠੀਕ ਹੈ ਬੀਬੀ, ਮੈਂ ਦਵਾਈ ਦਿੰਦਾ। ਕਹਿੰਦੀ ਤੇਰੀ ਦਵਾਈ ਦੇ ਨਾਲ ਠੀਕ ਨਹੀਂ ਹੋਣੀ, ਕਿਉਂਕਿ ਮੈਨੂੰ ਤਾਂ ਦੂਜਾ ਨੁਕਸ ਹੈ, ਮੈਨੂੰ ਤਾਂ ਕੋਈ ਚੰਬੜਿਆ। ਤੇ ਮੈਂ ਕਿਹਾ ਮਾਤਾ ਰੱਬ ਦਾ ਨਾਮ ਹੈ, ਸੁੱਖ ਨਾ ਹੋਰ 2 ਸਾਲਾਂ ਨੂੰ ਤੂੰ ਵੀ ਭੂਤ ਬਣਨਾ, ਤੂੰ ਵੀ ਕਿਸੇ ਨੂੰ ਚੰਬੜ ਜੀ, ਆਪਣਾ ਬਦਲਾ ਲਈ। ਕਹਿੰਦੀ ਨਹੀਂ ਪੁੱਤ, ਮੈਂ ਤਾਂ ਪਹਿਲਾਂ ਬਾਬੇ ਕੋਲ ਇਲਾਜ ਕਰਾਉਣਾ, ਬਾਅਦ 'ਚ ਤੇਰੇ ਕੋਲੋਂ ਦਵਾਈ ਲੈਣੀ ਹੈ। ਮੈਂ ਕਿਹਾ ਠੀਕ ਹੈ। 15-20 ਦਿਨਾਂ ਬਾਅਦ ਫਿਰ ਮਾਤਾ ਨੇ ਢਿੱਡ ਫੜਿਆ ਤੇ ਤੁਰੀ ਆਏ। ਮੈਂ ਕੀ ਗੱਲ ਮਾਤਾ, ਬਾਬੇ ਨੇ ਭੂਤ ਨਹੀਂ ਕੱਢਿਆ? ਕਹਿੰਦੀ ਪੁੱਤ ਕੱਢਿਆ ਤੇ ਹੈਗਾ, ਪਰ ਕਹਿੰਦਾ ਸੀ ਜਿੱਥੋਂ ਭੂਤ ਕੱਢਿਆ ਉੱਥੇ ਜ਼ਖਮ ਹੋ ਗਿਆ ਹੋਣਾ, ਡਾਕਟਰ ਕੋਲ ਟੀਕੇ ਜ਼ਰੂਰ ਲਵਾ ਲਈ। ਮੈਂ ਕਿਹਾ ਮਾਤਾ ਭੂਤ ਕੱਢਿਆ ਕਿ ਪੱਥਰੀ ਕੱਢੀ ਹੈ? ਫਿਰ ਮੈਂ ਮਾਤਾ ਨੂੰ ਪੁੱਛਿਆ, ਮੈਂ ਕਿਹਾ ਮਾਤਾ ਮੈਨੂੰ ਦੱਸ ਤੇ ਸਹੀ ਬਾਬੇ ਨੇ ਭੂਤ ਕੱਢਿਆ ਕਿਵੇਂ ਹੈ? ਕਹਿੰਦੀ ਪੁੱਤ ਉਹਨੇ ਮੈਨੂੰ ਇੱਕ ਕਬਰ ਦੇ ਨੇੜੇ ਲਟਾ ਦਿੱਤਾ, ਫਿਰ ਮੇਰੇ ਪੇਟ ਦੇ ਉੱਪਰ ਇੱਕ ਸਫੇਦ ਕਾਗਜ਼ ਰੱਖਿਆ, ਫਿਰ ਉਹਨੇ ਮੋਰ ਦੇ ਖੰਭਾਂ ਦੇ ਨਾਲ ਕੁਝ ਮੰਤਰ ਪੜ੍ਹੇ, ਫਿਰ ਉਹਨੇ ਉਸ ਕਾਗਜ਼ ਨੂੰ ਅੱਗ ਤੇ ਰੱਖਿਆ, ਕਾਗਜ਼ ਤੇ ਲਾਲ ਭੂਤ ਦੀ ਫੋਟੋ ਬਣੀ। ਮੈਂ ਕਿਹਾ ਪਤਾ ਲੰਮੀ ਪੈ, ਇਹੋ ਜਿਹੇ ਭੂਤ ਮੈਨੂੰ ਵੀ ਕੱਢਣੇ ਆਉਂਦੇ ਆ। ਮੈਂ ਮਾਤਾ ਨੂੰ ਆਪਣੇ ਸਟ੍ਰੈਚਰ ਤੇ ਲੰਮਾ ਪਾ ਕੇ ਉਹਦੇ ਪੇਟ ਤੇ ਕਾਗਜ਼ ਰੱਖਿਆ, ਮੋਰ ਦੇ ਖੰਭ ਤਾਂ ਮੇਰੇ ਕੋਲ ਹੈ ਨਹੀਂ ਸੀ, ਸਿਰਿੰਜ ਨੂੰ ਘੁਮਾਇਆ ਉੱਤੇ, 4 ਗਾਰਾਂ ਗੂਲਾਂ ਕੱਢੀਆਂ, ਮੁੜ ਕੇ ਉਸ ਕਾਗਜ਼ ਨੂੰ ਮੈਂ ਵੀ ਅੱਗ ਲਾਤੀ, ਉੱਤੇ ਵੀ ਫੋਟੋ ਬਣ ਗਈ। ਮਾਤਾ ਕਹਿੰਦੀ ਪੁੱਤ ਜੇ ਤੂੰ ਭੂਤ ਕੱਢ ਲੈਂਦਾ ਸੀ ਤੇ ਮੈਨੂੰ ਬਾਬੇ ਕੋਲ ਕਿਉਂ ਭੇਜਿਆ? ਮੈਂ ਕਿਹਾ ਬੜੀ ਅਜੀਬ ਗੱਲ ਹੈ, ਮੈਂ ਤਾਂ ਫਸ ਗਿਆ। ਹੁਣ ਵੇਖੋ ਕਿੰਨੀ ਛੋਟੀ ਜੀ ਗੱਲ ਹੈ, ਕਿੰਨੇ ਲੋਕ ਮੂਰਖ ਬਣ ਰਹੇ ਨੇ। ਪਿਆਜ਼ ਆਪਣੇ ਘਰਾਂ 'ਚ ਅਸੀਂ ਆਮ ਵਰਤਦੇ ਆਂ, ਤੁਸੀਂ ਪਿਆਜ਼ ਦਾ ਪਾਣੀ ਕੱਢ ਕੇ ਕਿਸੇ ਪੈਨ ਦੇ ਵਿੱਚ ਭਰ ਕੇ ਜੋ ਮਰਜ਼ੀ ਲਿਖ ਲਓ, ਜਿਹੜੀ ਮਰਜ਼ੀ ਤਸਵੀਰ ਬਣਾ ਲਓ, ਨਜ਼ਰ ਨਹੀਂ ਆਉਂਦੀ।
ਪਰ ਜਦੋਂ ਤੁਸੀਂ ਉਸ ਨੂੰ ਅੱਗ ਤੇ ਰੱਖੋਗੇ ਉਹ ਲਾਲ ਰੰਗ ਦੀ ਚਮਕਦੀ ਹੈ ਜੋ ਕੁਝ ਤੁਸੀਂ ਬਣਾਇਆ ਹੁੰਦਾ ਹੈ। ਔਰ ਸਾਰਾ ਪੰਜਾਬ 2.5 ਕਰੋੜ ਲੋਕੀ ਬਾਬੇ ਪਿਆਜ਼ ਦੇ ਪਾਣੀ ਨਾਲ ਹੀ ਮੂਰਖ ਬਣਾਈ ਜਾਂਦੇ ਆ, ਸਾਰਿਆਂ ਦੇ ਭੂਤ ਪਿਆਜ਼ ਦੇ ਪਾਣੀ ਨਾਲ ਹੀ ਕੱਢੀ ਜਾਂਦੇ ਆ, ਪਰ ਸਾਡੇ ਲੋਕੀ ਮੂਰਖ ਬਣੇ ਹੋਏ ਨੇ। ਸੋ ਇਹ ਸੀ ਵੇਦ, 4 ਵੇਦ ਜਿਨ੍ਹਾਂ ਦੇ ਬਾਰੇ ਮੈਨੂੰ ਦੱਸਿਆ। ਇੱਕ ਦੇ ਵਿੱਚ ਪੂਜਾ ਪद्धਤੀਆਂ ਨੇ, ਦੂਸਰੇ ਦੇ ਵਿੱਚ ਜੱਗਾਂ ਦੀਆਂ ਵਿਧੀਆਂ ਨੇ, ਇੱਕ ਦੇ ਵਿੱਚ ਕਰਮਕਾਂਡਾਂ ਦੀ ਗੱਲ ਹੈ, ਔਰ ਇੱਕ ਦੇ ਵਿੱਚ ਜੰਤਰ ਮੰਤਰ ਦੀ ਗੱਲ ਹੈ। ਪਰ ਗੁਰੂ ਸਾਹਿਬ ਅਸੀਂ ਰੋਜ਼ ਰਹਿ ਰਾਸ ਤੋਂ ਬਾਅਦ ਇੱਕ ਅਰਦਾਸ ਕਰਦੇ ਹਾਂ, ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ, ਹਮ ਏਕ ਨਾ ਜਾਣਿਓ ਸਿਰਿਯ ਸਪਾਨ, ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਅਸੀਂ ਵੇਦਾਂ ਦੇ ਪੁਜਾਰੀ ਨਹੀਂ, ਅਸੀਂ ਤਾਂ ਰੋਜ਼ ਕਰਦੇ ਹਾਂ ਅਰਦਾਸ ਜੋ ਪਿੱਛੇ ਲਿਖੀ ਹੋਈ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਸਿੱਖ ਵੇਦਾਂ ਦਾ ਪੁਜਾਰੀ ਨਹੀਂ। ਆ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਇੱਕ ਕਿਤਾਬ ਦਾ ਟਾਈਟਲ ਪੇਜ ਹੈ। ਸਿੱਖ ਕੌਮ ਦੇ ਉਸ ਮਹਾਨ ਜਰਨੈਲ ਹਰੀ ਸਿੰਘ ਨਲੂਏ ਨੂੰ ਹਿੰਦੂ ਸਾਬਤ ਕਰਨ ਦੀ ਇੱਕ ਬੜੀ ਕੋਝੀ ਚਾਲ ਹੈ। ਇਸ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਹਰੀ ਸਿੰਘ ਨਲੂਆ ਕੇਸਾਧਾਰੀ ਨਹੀਂ ਸੀ, ਦਾੜੀ ਜ਼ਰੂਰ ਰੱਖੀ ਸੀ ਪਰ ਪੱਗ ਬੰਨ੍ਹਦਾ ਸੀ। ਉਹ ਹਿੰਦੂਆਂ ਦੇ ਤੀਰਥਾਂ ਦੀ ਯਾਤਰਾ ਕਰਿਆ ਕਰਦਾ ਸੀ। ਉਸ ਦੀ ਆਪਣੀ ਇੱਕ ਬੜੀ ਵੱਡੀ ਹਿੰਦੂ ਫੌਜ ਸੀ। ਉਸ ਦੇ اخلاق ਦੇ ਬਾਰੇ ਵੀ ਕਾਫੀ ਕੁਝ ਲਿਖਿਆ ਹੈ। ਔਰ ਇਹ ਕੌਮ ਦਾ ਉਹ ਮਹਾਨ ਜਰਨੈਲ ਹੈ ਜਿਸ ਨੇ ਸਭ ਤੋਂ ਪਹਿਲਾਂ ਦੁਨੀਆ ਦੇ ਉਸ ਖਿੱਤੇ ਨੂੰ ਫਤਿਹ ਕੀਤਾ ਹੈ। ਦੁਨੀਆ ਦੀਆਂ ਤਾਕਤਾਂ ਜਿਸ ਖਿੱਤੇ ਨੂੰ ਅੱਜ ਵੀ ਫਤਿਹ ਕਰਨ ਦੇ ਵਾਸਤੇ ਔਖੀਆਂ ਹੋਈਆਂ ਫਿਰਦੀਆਂ ਨੇ। ਹਰੀ ਸਿੰਘ ਨਲੂਆ ਸਿੱਖਾਂ ਦਾ ਮਹਾਨ ਜਰਨੈਲ ਹੈ ਜਿਸ ਨੇ ਸਭ ਤੋਂ ਪਹਿਲਾਂ ਦਰਿਆ ਖੈਬਰ ਨੂੰ ਫਤਿਹ ਕੀਤਾ ਅਫਗਾਨਿਸਤਾਨ ਦੇ ਵਿੱਚ। ਔਰ ਇਸ ਜਰਨੈਲ ਦਾ ਕੈਰੈਕਟਰ ਇੰਨਾ ਉੱਚਾ ਹੈ ਕਿ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਨਾ ਕਿ ਗੁਰੂ ਪਾਤਸ਼ਾਹ ਨੇ ਸਾਨੂੰ ਇੱਕ ਵਿਚਾਰਧਾਰਾ ਦਿੱਤੀ ਹੈ, ਸੱਚ ਉਰੇ ਸਭ ਕੋ ਉੱਪਰ ਸੱਚ ਅਚਾਰ। ਇਹ ਕੌਮ ਦਾ ਉਹ ਜਰਨੈਲ ਹੈ ਜਿਸ ਨੇ ਆਪਣੇ ਉੱਪਰ ਨਿਭਾ ਕੇ ਇਸ ਨੂੰ ਦਿਖਾਇਆ ਹੈ। ਕੁਝ ਸਰੋਤ ਦੱਸਦੇ ਨੇ ਜਿਸ ਵੇਲੇ ਹਰੀ ਸਿੰਘ ਨਲੂਆ ਨੇ ਦਰਿਆ ਖੈਬਰ ਤੇ ਕਬਜ਼ਾ ਕੀਤਾ, ਉੱਥੋਂ ਦੀਆਂ ਪਠਾਣੀਆਂ ਡਰਦੀਆਂ ਮਾਰੀਆਂ, ਉੱਥੋਂ ਦੇ ਪਠਾਨ ਡਰਦੇ ਮਾਰੇ ਪਹਾੜਾਂ ਦੀਆਂ ਛੋਟੀਆਂ-ਛੋਟੀਆਂ ਕੰਦਰਾਂ ਦੇ ਵਿੱਚ ਜਾ ਕੇ ਲੁਕ ਗਏ। ਇੱਕ 19 ਸਾਲ ਦੀ ਪਠਾਣੀ ਜਿਸ ਦਾ ਨਾਮ ਬਾਨੋ ਕਰਕੇ ਆਉਂਦਾ ਹੈ, ਆਪਣੇ ਮੰਗੇਤਰ ਗੁਲਫਾਮ ਦੇ ਨਾਲ ਇੱਕ ਪਹਾੜੀ ਕੰਦਰ ਦੇ ਵਿੱਚ, ਪਹਾੜੀ ਛੋਟੀ ਜਿਹੀ ਇੱਕ ਖੱਡ ਦੇ ਵਿੱਚ ਲੁਕੀ ਬੈਠੀ ਹੈ ਤੇ ਆਪਣੇ ਮੰਗੇਤਰ ਨੂੰ ਪੁੱਛਦੀ ਹੈ, ਗੁਲਫਾਮ ਇਹ ਕੌਣ ਲੋਕ ਨੇ ਜਿਨ੍ਹਾਂ ਨੇ ਸਾਡੇ ਇਲਾਕੇ ਤੇ ਕਬਜ਼ਾ ਕੀਤਾ ਹੈ? ਜਵਾਬ ਦਿੰਦਾ ਹੈ, ਕਹਿੰਦਾ ਗੁਰੂ ਨਾਨਕ ਨੂੰ ਮੰਨਣ ਵਾਲੇ ਸਿੱਖ ਨੇ। ਉਹ ਪਠਾਣੀ ਕਹਿੰਦੀ ਹੈ, ਕਹਿੰਦੀ ਮੈਂ ਵੇਖਣਾ ਚਾਹੁੰਦੀ ਇਹਨਾਂ ਦਾ ਜਰਨੈਲ ਕੌਣ ਹੈ। ਕਹਿੰਦਾ ਠੀਕ ਹੈ ਪਰ ਤੂੰ ਵੇਖ ਨਹੀਂ ਸਕਦੀ, ਮੈਂ ਤੈਨੂੰ ਉਸ ਦਾ ਨਾਂ ਦੱਸ ਦਿੰਦਾ ਕਿ ਉਸ ਨੂੰ ਅਸੀਂ ਹਰੀਆ ਆਖਦੇ ਹਾਂ, ਪਰ ਤੂੰ ਉਸ ਨੂੰ ਵੇਖਣ ਨਾ ਜਾ, ਪਤਾ ਨਹੀਂ ਪਰਾਈ ਕੌਮ ਦਾ ਸਰਦਾਰ ਹੈ, ਤੇਰੇ ਨਾਲ ਕਿਹੋ ਜਿਹਾ ਬਿਹੇਵ ਕਰੇਗਾ, ਤੇਰੇ ਨਾਲ ਕਿਹੋ ਜਿਹਾ ਵਰਤਾਅ ਕਰੇਗਾ। ਕਹਿੰਦੀ ਨਹੀਂ, ਮੈਂ ਸਿੱਖਾਂ ਦੇ ਜਰਨੈਲ ਦੇ ਦਰਸ਼ਨ ਜ਼ਰੂਰ ਕਰਨੇ ਨੇ। ਉਹ 19 ਸਾਲ ਦੀ ਪਠਾਣਾ ਦੀ ਲੜਕੀ ਆਪਣੇ ਮੰਗੇਤਰ ਦੇ ਕੋਲੋਂ ਬਾਂਹ ਛਡਾ ਕੇ ਭੱਜਦੀ ਹੈ ਜਿੱਥੇ ਹਰੀ ਸਿੰਘ ਨਲੂਏ ਦਾ ਸ਼ਮਿਆਨਾ ਲੱਗਾ ਹੋਇਆ ਹੈ। ਹਰੀ ਸਿੰਘ ਨਲੂਏ ਦੇ ਤੰਬੂ ਦੇ ਅੰਦਰ ਜਾਂਦੀ ਹੈ, ਅੰਦਰ ਸਿੱਖਾਂ ਦਾ ਜਰਨੈਲ ਬੈਠਾ ਨਿਤਨੇਮ ਕਰ ਰਿਹਾ। ਨਿਤਨੇਮ ਕਰਨ ਉਪਰੰਤ ਜਦੋਂ ਹਰੀ ਸਿੰਘ ਨਲੂਏ ਨੇ ਆਪਣੇ ਨੇਤਰ ਖੋਲੇ ਨੇ ਤੇ ਸਾਹਮਣੇ ਖੜੀ ਪਠਾਣੀ ਨੂੰ ਤੱਕ ਕੇ ਪੁੱਛਿਆ, ਕਹਿੰਦਾ ਬੇਟਾ ਕਿਸ ਕੰਮ ਵਾਸਤੇ ਆਈ ਹੈ? ਕਹਿੰਦੀ ਕੰਮ ਤਾਂ ਮੈਂ ਬਾਅਦ ਚ ਦੱਸੂਗੀ, ਪਹਿਲਾਂ ਪੁੱਛਣਾ ਚਾਹੁੰਦੀ ਹਾਂ ਤੁਸੀਂ ਕੌਣ ਹੋ? ਹਰੀ ਸਿੰਘ ਨਲੂਏ ਦਾ ਜਵਾਬ ਹੈ, ਕਹਿੰਦਾ ਬੇਟਾ ਗੁਰੂ ਨਾਨਕ ਨੂੰ ਮੰਨਣ ਵਾਲੇ ਸਿੱਖ। ਉਸ ਪਠਾਨ ਦੀ ਬੱਚੀ ਨੇ ਸਵਾਲ ਕੀਤਾ ਹੈ, ਕਹਿੰਦੀ ਜੇ ਗੁਰੂ ਨਾਨਕ ਨੂੰ ਮੰਨਣ ਵਾਲੇ ਸਿੱਖ ਹੋ ਤਾਂ ਸਾਡੇ ਘਰ ਤੇ ਕਬਜ਼ਾ ਕਿਉਂ ਕੀਤਾ? ਹਰੀ ਸਿੰਘ ਨਲੂਏ ਦਾ ਜਵਾਬ ਹੈ, ਕਹਿੰਦਾ ਬੇਟਾ ਅਸੀਂ ਕਿਸੇ ਦੇ ਘਰ ਤੇ ਕਬਜ਼ਾ ਨਹੀਂ ਕੀਤਾ, ਆਪਣੇ ਘਰ ਦੀ ਰਾਖੀ ਕੀਤੀ ਹੈ। ਇਤਿਹਾਸ ਗਵਾਹ ਹੈ ਇਸ ਗੱਲ ਦਾ ਕਿ ਆ ਜਿਹੜਾ ਦਰਾ ਤੁਸੀਂ ਵੇਖ ਰਹੇ ਹੋ, ਹਿੰਦੁਸਤਾਨ ਦੇ ਉੱਪਰ ਜਿੰਨੇ ਵੀ ਹਮਲੇ ਹੋਏ ਨੇ ਇਸ ਦਰੇ ਦੇ ਰਾਹੀਂ ਹੋਏ ਨੇ। ਚੀਨ ਦੀ ਕੰਧ ਚੀਨ ਦੇ ਹਮਲਿਆਂ ਨੂੰ ਨਹੀਂ ਰੋਕ ਸਕੀ, ਪਰ ਜਦੋਂ ਹਰੀ ਸਿੰਘ ਨਲੂਏ ਨੇ ਦਰਿਆ ਖੈਬਰ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਚਲਾ ਦਿੱਤਾ, ਉਸ ਤੋਂ ਲੈ ਕੇ ਅਜੇ ਤੱਕ ਇੱਕ ਵੀ ਹਮਲਾ ਇਸ ਰਸਤਿਓਂ ਨਹੀਂ ਹੋਇਆ। ਉਹ ਕਹਿੰਦੀ ਆ ਸਿੱਖਾਂ ਦਾ ਜਰਨੈਲਾ, ਮੈਂ ਚਾਹੁੰਦੀ ਆ ਮੇਰੀ ਕੁੱਖ ਦੇ ਵਿੱਚੋਂ ਤੇਰੇ ਵਰਗਾ ਪੁੱਤਰ ਜਨਮ ਲਵੇ। ਸਿੱਖਾਂ ਦੇ ਜਰਨੈਲ ਦਾ ਜਵਾਬ ਹੈ, ਕਹਿੰਦਾ ਬੇਟਾ ਆਪਣੇ ਖੁਦਾਵੰਦ ਕਰੀਮ ਦੇ ਅੱਗੇ ਅਰਦਾਸ ਕਰਿਆ ਕਰ
ਪੁੱਤਰ ਚਾਹੇ ਕਿਹੋ ਜਿਹਾ ਵੀ ਹੋਵੇ, ਚੰਗੇ ਅਖਲਾਕ ਦਾ ਮਾਲਕ ਹੋਵੇ, ਚੰਗੇ ਕਰੈਕਟਰ ਵਾਲਾ ਹੋਵੇ। ਉਹ ਫਿਰ ਕਹਿੰਦੀ ਹੈ, ਸਿੱਖਾਂ ਦੇ ਜਰਨੈਲਾ ਤੂੰ ਸਮਝਿਆ ਨਹੀਂ, ਮੈਂ ਚਾਹੁੰਦੀ ਆ ਮੇਰੀ ਕੁੱਖ ਦੇ ਵਿੱਚੋਂ ਤੇਰਾ ਪੁੱਤਰ ਜਨਮ ਲਵੇ। ਹਰੀ ਸਿੰਘ ਨਲਵੇ ਦੀਆਂ ਅੱਖਾਂ ਰੋਹ ਦੇ ਨਾਲ ਲਾਲ ਹੋ ਗਈਆਂ, ਡੌਲੇ ਫੜਕੇ ਨੇ ਨੇੜੇ ਪਈ ਸ਼ਮਸ਼ੀਰ ਨੂੰ ਬੇਮਿਆਨ ਕੀਤਾ ਹੈ ਤੇ ਕਹਿੰਦਾ, ਪਠਾਣਾ ਦੀ ਕੁੜੀਏ ਮੇਰੇ ਸਾਹਮਣੇ ਦਫਾ ਹੋ ਜਾ। ਉਹ ਪਠਾਣਾ ਦੀ ਲੜਕੀ ਬਾਹਰ ਜਾਣ ਲੱਗੀ, ਦਰਵਾਜ਼ੇ ਦੇ ਕੋਲ ਪਹੁੰਚੀ ਹੈ, ਫਿਰ ਪਿਛਾਂਹ ਮੁੜ ਕੇ ਵੇਖਿਆ ਹੈ ਤੇ ਪਿਛਾਂਹ ਮੁੜ ਕੇ ਅੱਖਾਂ ਦੇ ਵਿੱਚ ਅਥਰੂ ਨੇ ਕਹਿੰਦੀ ਹੈ, ਮੈਂ ਸੁਣਿਆ ਸੀ ਗੁਰੂ ਨਾਨਕ ਦੇ ਦਰ ਤੋਂ ਅਜੇ ਤੱਕ ਕੋਈ ਖਾਲੀ ਨਹੀਂ ਗਿਆ, ਪਰ ਅੱਜ ਇੱਕ ਪਠਾਣਾ ਦੀ ਲੜਕੀ ਸਿੱਖਾਂ ਦੇ ਜਰਨੈਲ ਦੇ ਦਰ ਤੋਂ ਖਾਲੀ ਝੋਲੀ ਲੈ ਕੇ ਜਾ ਰਹੀ ਹੈ। ਹਰੀ ਸਿੰਘ ਨਲਵੇ ਨੇ ਉਸ ਵੇਲੇ ਬੁਲਾਇਆ, ਕਹਿੰਦਾ ਬੇਟਾ ਗੱਲ ਸੁਣ। ਆਪਣੇ ਨੇੜੇ ਪਏ ਸ਼ਾਲ ਨੂੰ ਚੁੱਕ ਕੇ ਉਸਦੇ ਸਿਰ ਤੇ ਰੱਖਿਆ ਔਰ ਉਸਦੇ ਗੋਡਿਆਂ ਨੂੰ ਹੱਥ ਲਾ ਕੇ ਕਹਿੰਦਾ, ਪਠਾਣਾ ਦੀ ਬੱਚੀਏ ਤੂੰ ਚਾਹੁੰਦੀ ਸੀ ਨਾ ਤੇਰੀ ਕੁੱਖ ਦੇ ਵਿੱਚੋਂ ਹਰੀ ਸਿੰਘ ਨਲੂਏ ਵਰਗਾ ਜਰਨੈਲ ਜਨਮ ਲਵੇ, ਅੱਜ ਤੋਂ ਹਰੀ ਸਿੰਘ ਨਲੂਆ ਤੇਰਾ ਪੁੱਤਰ ਹੈ। ਇਤਿਹਾਸ ਗਵਾਹ ਇਸ ਗੱਲ ਦਾ ਕਿ ਹਰੀ ਸਿੰਘ ਨਲੂਆ ਸਾਰੀ ਉਮਰ ਉਸ 19 ਸਾਲ ਦੀ ਲੜਕੀ ਨੂੰ ਮਾਤਾ ਜੀ ਕਹਿ ਕੇ ਸੰਬੋਧਨ ਕਰਦਾ ਰਿਹਾ। ਇੰਨਾ ਉੱਚਾ ਕਰੈਕਟਰ ਸੀ ਸਿੱਖਾਂ ਦਾ, ਸਿੱਖਾਂ ਦੇ ਜਰਨੈਲਾਂ ਦਾ। ਪਰ ਅੱਜ ਸਾਡੇ ਇਤਿਹਾਸ ਨੂੰ ਇਸ ਤਰ੍ਹਾਂ ਦੇ ਨਾਲ ਕਲੰਕਿਤ ਕੀਤਾ ਜਾ ਰਿਹਾ। ਇਹ ਜਿਹੜੀ ਤੁਸੀਂ ਕਿਤਾਬ ਵੇਖ ਰਹੇ ਹੋ, ਇਹ ਵੀ ਇਸੇ ਹੀ ਪੰਥ ਵਿਰੋਧੀ ਸੰਸਥਾ ਨੇ ਛਾਪੀ ਹੋਈ ਹੈ ਔਰ ਇਹਦੇ ਵਿੱਚ ਲਿਖਿਆ ਹੈ ਕਿ ਹਰਮੰਦਰ ਸਾਹਿਬ ਅੰਮ੍ਰਿਤਸਰ ਇੱਕ ਪ੍ਰਾਚੀਨ ਹਿੰਦੂ ਤੀਰਥ ਸੀ। ਇਸ ਦੇ ਵਿੱਚ ਲਿਖਿਆ ਹੈ ਕਿ 6ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕੌਲਾ ਨਾਮ ਦੀ ਇੱਕ ਮੁਸਲਮਾਨ ਲੜਕੀ ਦੇ ਨਾਲ ਨਿਕਾਹ ਕੀਤਾ। ਇਸ ਦੇ ਵਿੱਚ ਲਿਖਿਆ ਹੈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬੜੇ ਬੇਮਨ ਦੇ ਨਾਲ ਦਿੱਲੀ ਆਏ ਅਤੇ ਇਸ ਯਾਤਰਾ ਦੇ ਵਿੱਚ ਜਿਹੜੀ ਉਹਨਾਂ ਦੀ ਬੇਇੱਜ਼ਤੀ ਹੋਈ ਉਸ ਤੋਂ ਸਹਾਰ ਨਾ ਸਕੇ ਔਰ ਬੁਖਾਰ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਇਸ ਦੇ ਵਿੱਚ ਲਿਖਿਆ ਕਿ 9ਵੇਂ ਪਾਤਸ਼ਾਹ ਦਾ ਸੀਸ ਤਾਂ ਉਤਰ ਗਿਆ ਪਰ ਉਹਨਾਂ ਦੇ ਗਲ ਵਿੱਚ ਪਿਆ ਜਨੇਊ ਨਾ ਕੱਟਿਆ ਗਿਆ। ਇਸ ਦੇ ਵਿੱਚ ਲਿਖਿਆ ਹੈ ਕਿ 10ਵੇਂ ਪਾਤਸ਼ਾਹ ਨੇ ਚੰਡੀ ਦਾ ਜਗ ਕਰਕੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ। ਗੁਰੂ ਸਵਾਰਿਓ, ਇਸ ਤੋਂ ਇਲਾਵਾ ਹੋਰ ਵੀ ਇਹਨਾਂ ਸਰੋਤਾਂ ਦੇ ਵਿੱਚ ਸਿੱਖ ਇਤਿਹਾਸ ਦੇ ਬਾਰੇ ਬੜੀ ਗਲਤ ਬਿਆਨੀ ਕੀਤੀ ਗਈ ਹੈ। ਆਹ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ ਜੁਗਬੋਧ ਮੈਗਜ਼ੀਨ ਦੀ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਜਪਜੀ ਸਾਹਿਬ ਗੀਤਾ ਦਾ ਸਾਰ ਹੈ। ਔਰ ਸਾਡੇ ਕਈ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਹਾਂ, ਸਾਡੇ ਕਈ ਪ੍ਰਚਾਰਕ, ਸਾਡੇ ਕਈ ਗਿਆਨਵਾਨ ਪੁਰਸ਼ ਜਿਹੜੇ ਆਪਣੇ ਆਪ ਨੂੰ ਸਮਝਦੇ ਨੇ, ਉਹ ਅੱਜ ਵੀ ਸਟੇਜਾਂ ਦੇ ਉੱਪਰ ਪ੍ਰਚਾਰਦੇ ਨੇ ਕਿ ਜਪਜੀ ਸਾਹਿਬ ਗੀਤਾ ਦਾ ਸਾਰ ਹੈ। ਜਾਂ ਤੇ ਇਹ ਜਪਜੀ ਸਾਹਿਬ ਮਹਾਰਾਜ ਦੀਆਂ ਕਰਤੇ ਕੀਆਂ ਬਾਤਾਂ ਤੇ ਉਹਦੀਆਂ ਉਚੇਰੀਆਂ ਉਡਾਰੀਆਂ ਨੂੰ ਨਹੀਂ ਜਾਣਦੇ, ਤੇ ਜਾਂ ਫਿਰ ਇਹਨਾਂ ਨੇ ਗੀਤਾ ਦਾ ਅਧਿਐਨ ਨਹੀਂ ਕੀਤਾ। ਗੀਤਾ ਦੇ 700 ਸ਼ਲੋਕ ਨੇ। ਇਹਨਾਂ 700 ਸ਼ਲੋਕਾਂ ਦੇ ਵਿੱਚ ਸਮਾਜਵਾਦ ਦੀ ਗੱਲ ਕੀਤੀ ਗਈ ਹੈ, ਲੋਟੂ ਵਰਗ ਦੀ ਹਮਾਇਤ ਕੀਤੀ ਗਈ ਹੈ, ਪੂੰਜੀਵਾਦੀਆਂ ਨੂੰ ਵਡਿਆਇਆ ਗਿਆ ਹੈ, ਜੂਏ ਵਰਗੀਆਂ ਲਾਹਨਤਾਂ ਨੂੰ ਵਡਿਆਇਆ ਗਿਆ ਹੈ ਔਰ ਅਨੇਕਾਂ ਹੀ ਐਸੇ ਸ਼ਲੋਕ ਨੇ ਜਿਨ੍ਹਾਂ ਦੇ ਵਿੱਚ ਆਪਸੀ ਪਰਸਪਰ ਵਿਰੋਧ ਹੈ। ਮੈਂ ਤੇ ਬੜਾ ਹੈਰਾਨ ਰਹਿ ਜਾਂਦਾ ਕਿ ਇੱਕ ਸ਼ਲੋਕ ਦੇ ਵਿੱਚ ਕ੍ਰਿਸ਼ਨ ਅਰਜਨ ਨੂੰ ਕਹਿੰਦਾ, ਅਰਜਨ ਜਿਹੜਾ ਮਨੁੱਖ ਆਪਣੇ ਧਰਮ ਨੂੰ ਤਿਆਗ ਦਿੰਦਾ ਹੈ ਉਸ ਦੀਆਂ ਅਨੇਕਾਂ ਹੀ ਕੁਲਾਂ ਨਰਕ ਦੇ ਵਿੱਚ ਚਲੀਆਂ ਜਾਂਦੀਆਂ ਨੇ। ਪਰ ਅਗਲੇ ਸ਼ਲੋਕ 'ਚ ਸ਼ਾਇਦ ਕ੍ਰਿਸ਼ਨ ਜੀ ਆਪਣੀ ਕਹੀ ਗੱਲ ਭੁੱਲ ਜਾਂਦੇ ਨੇ ਤੇ ਕਹਿੰਦੇ ਨੇ, ਅਰਜਨ ਤੂੰ ਸਾਰੇ ਧਰਮਾਂ ਨੂੰ ਛੱਡ ਕੇ ਮੇਰੀ ਸ਼ਰਨ 'ਚ ਆ ਜਾ। ਤੇ ਮੈਂ ਸੋਚਦਾ ਕਿ ਫਿਰ ਅਰਜਨ ਵਿਚਾਰੇ ਦੀਆਂ ਕੁਲਾਂ ਦਾ ਕੀ ਬਣੂ। ਇਸ ਤਰ੍ਹਾਂ ਦੇ ਨਾਲ ਇਸ 'ਚ ਬੜਾ ਪਰਸਪਰ ਵਿਰੋਧ ਹੈ, ਜਦੋਂ ਕਿ ਜਪਜੀ ਸਾਹਿਬ ਦੇ ਵਿੱਚ ਕੇਵਲ ਕਰਤੇ ਕੀਆਂ ਬਾਤਾਂ ਨੇ। 1999 ਦੇ ਵਿੱਚ ਹੀ ਇੱਕ ਸੰਗਤ ਸੰਦੇਸ਼ ਨਾਂ ਦੀ ਕਿਤਾਬ ਪ੍ਰਕਾਸ਼ਿਤ ਕੀਤੀ ਗਈ, ਜਿਸ ਦੇ ਵਿੱਚ ਅੰਮ੍ਰਿਤ ਦਾ ਜਿਹੜਾ ਨਜ਼ਾਰਾ ਪੇਟ ਕੀਤਾ ਗਿਆ ਉਹ ਬੜਾ ਵੱਖਰਾ ਹੈ। ਅੱਜ ਜਿਹੜੀ ਤੁਸੀਂ ਕਿਤਾਬ ਹਿੰਦੀ ਦੇ ਵਿੱਚ ਪੜ੍ਹ ਰਹੇ ਹੋ, ਇਹਦੀ ਮੈਂ ਥੋੜੀ ਜਿਹੀ ਵਾਰਤਾ ਤੁਹਾਨੂੰ ਸੁਣਾ ਦਿੰਦਾ। ਇੱਥੇ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਵੀ ਨੂੰ ਪ੍ਰਗਟ ਕਰਨ ਦੇ ਵਾਸਤੇ ਜਗ ਕੀਤਾ। ਜਦੋਂ ਦੇਵੀ ਪ੍ਰਗਟ ਹੋ ਗਈ ਤਾਂ ਅਨੇਕਾਂ ਹੀ ਦੇਵਤੇ ਆਏ। ਇੱਕ ਓੰਕਾਰ ਸਤਨਾਮ ਮੰਤਰ ਗੁਰੂ ਨਾਨਕ ਦੇਵ ਜੀ ਨੇ ਦਿੱਤਾ। ਵਾਹਿਗੁਰੂ ਮੰਤਰ ਜਿਹੜਾ ਸੀ ਮੋਹਨ ਨੇ ਦਿੱਤਾ। ਵਰੁਣ ਦੇਵਤੇ ਨੇ ਪਾਣੀ ਦਿੱਤਾ। ਇੰਦਰ ਦੇਵਤੇ ਨੇ ਗੁਰੂ ਸਾਹਿਬ ਨੂੰ ਅੰਮ੍ਰਿਤ ਚ ਪਾਉਣ ਲਈ ਪਤਾਸੇ ਦਿੱਤੇ। ਜਮਰਾਜ ਨੇ ਸਰਬਲੋਹ ਦਾ ਬਾਟਾ ਦਿੱਤਾ। ਕਾਲਕਾ ਜੀ ਨੇ ਕਰਦ ਦਿੱਤੀ। ਚੰਡੀ ਨੇ ਗੁਰੂ ਸਾਹਿਬ ਨੂੰ ਕੇਸ ਦਿੱਤੇ। ਸ਼ਨੀ ਨੇ ਕੜਾ ਦਿੱਤਾ। ਔਰ ਇੱਕ ਚੀਜ਼ ਰਹਿ ਗਈ ਜੀ,
ਕਛਹਿਰਾ ਹਨੂਮਾਨ ਨੇ ਦਿੱਤਾ। ਜਦੋਂ ਮੈਂ ਇਹ ਗੱਲ ਕਰਦਾ ਤਾਂ ਮੈਨੂੰ ਭਾਈ ਸਾਹਿਬ ਭਾਈ ਦਿੱਤ ਸਿੰਘ ਉਹਨਾਂ ਦੀ ਇੱਕ ਗੱਲ ਯਾਦ ਆ ਜਾਂਦੀ ਹੈ। ਉਹਨਾਂ ਨੂੰ ਵੀ ਕਿਸੇ ਨੇ ਕਿਹਾ ਸੀ, ਕਿਸੇ ਬ੍ਰਾਹਮਣ ਨੇ, ਕਹਿੰਦਾ ਕਿ ਕਛਹਿਰਾ ਤਾਂ ਗੁਰੂ ਸਾਹਿਬਾਨ ਨੂੰ ਹਨੂਮਾਨ ਨੇ ਦਿੱਤਾ ਹੈ। ਤੇ ਗਿਆਨੀ ਦਿੱਤ ਸਿੰਘ ਨੇ ਜਵਾਬ ਦਿੱਤਾ ਕਿ ਹਨੂਮਾਨ ਕੋਲ ਕਿੰਨੇ ਕਛਹਿਰੇ ਸੀ? ਕਹਿੰਦਾ ਇੱਕੋ ਹੀ ਕਛਹਿਰਾ ਸੀ ਜਿਹੜਾ ਉਹਨਾਂ ਨੂੰ ਰਾਮ ਨੇ ਦਿੱਤਾ ਸੀ। ਤੇ ਗਿਆਨੀ ਦਿੱਤ ਸਿੰਘ ਕਹਿੰਦੇ ਬੜਾ ਬੇਸ਼ਰਮ ਹੈ, ਗੁਰੂ ਨੂੰ ਕਛਹਿਰਾ ਦੇ ਕੇ ਆਪ ਨੰਗਾ ਹੀ ਚਲਾ ਗਿਆ। ਬੜਾ ਕਾਵ ਰੂਪ ਚ ਲਿਖਦੇ ਨੇ, ਕਹਿੰਦੇ ਆਪ ਤੁਰ ਗਿਆ ਨੰਗ ਮਲੰਗ, ਰਤਾ ਨਾ ਆਈ ਉਸ ਨੂੰ ਸੰਗ। ਪਿਛਲੇ ਸਾਲ ਦੀ ਗੱਲ ਹੈ, ਮੈਂ ਭੋਪਾਲ ਦੇ ਵਿੱਚ ਇੱਕ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਦਾ ਕੈਂਪ ਲਾਇਆ, ਗੁਰਮਤਿ ਟ੍ਰੇਨਿੰਗ ਕੈਂਪ। ਉੱਥੇ ਮੈਂ ਲੈਕਚਰ ਕਰ ਰਿਹਾ ਸੀ। ਇੱਕ ਬੱਚੀ ਨੇ ਉੱਠ ਕੇ ਸਵਾਲ ਕੀਤਾ, ਕਹਿੰਦੀ ਡਾਕਟਰ ਸਾਹਿਬ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਮੈਂ ਕਿਹਾ ਦੱਸੋ। ਕਹਿੰਦੀ ਜਦੋਂ ਮੈਂ ਤੁਹਾਡੇ ਕੋਲ ਅੰਮ੍ਰਿਤ ਛਕਿਆ ਸੀ ਪਿਛਲੀ ਵਾਰੀ, ਤੇ ਹੁਣ ਜਦੋਂ ਮੈਂ ਕਲਾਸ ਦੇ ਵਿੱਚ ਜਾਨੀ ਹੈ ਤਾਂ ਮੇਰੀ ਗੈਰ ਸਿੱਖ ਮੈਡਮ ਮੈਨੂੰ ਕਹਿੰਦੀ ਹੈ ਕਿ ਜਿਹੜਾ ਤੁਸੀਂ ਕਛਹਿਰਾ ਪਾਉਂਦੇ ਹੋ ਨਾ, ਇਹ ਤਾਂ ਤੁਹਾਨੂੰ ਹਨੂਮਾਨ ਨੇ ਦਿੱਤਾ ਹੋਇਆ। ਅਜੇ ਮੈਂ ਤੇ ਇਹਦਾ ਜਵਾਬ ਦੇਣਾ ਸੀ। ਇੱਕ ਹੋਰ ਬੱਚੀ ਨੇ ਹੱਥ ਖੜਾ ਕੀਤਾ, ਭੋਪਾਲ ਦੀ ਰਹਿਣ ਵਾਲੀ। ਉਸ ਲੜਕੀ ਦਾ ਨਾਮ ਸੁਰੂਚੀ ਕੌਰ ਸਲੂਚਾ ਹੈ। ਕਹਿੰਦੀ ਵੀਰ ਜੀ ਜੇ ਇਤਰਾਜ਼ ਨਾ ਹੋਵੇ ਤੇ ਇਸ ਗੱਲ ਦਾ ਜਵਾਬ ਮੈਂ ਦੇਵਾਂ। ਮੈਂ ਕਿਹਾ ਦੇ ਸਕਦੀ ਹਾਂ। ਕਹਿੰਦੀ ਵੀਰ ਜੀ ਜਦੋਂ ਪਿਛਲੀ ਸਾਲ ਮੈਂ ਵੀ ਆਪਣੀ ਕਲਾਸ ਦੇ ਵਿੱਚ ਗਈ ਤਾਂ ਮੇਰੀ ਵੀ ਮੈਡਮ ਕਹਿੰਦੀ ਹੈ ਕਿ ਜਿਹੜਾ ਤੁਸੀਂ ਕਛਹਿਰਾ ਪਾਉਂਦੇ ਹੋ ਨਾ, ਇਹ ਤੁਹਾਨੂੰ ਹਨੂਮਾਨ ਨੇ ਦਿੱਤਾ ਹੈ। ਤੇ ਕਹਿੰਦੀ ਮੈਂ ਕਿਹਾ ਮੈਡਮ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਤੁਹਾਡਾ ਹਨੂਮਾਨ ਬਾਂਦਰ ਹੋ ਕੇ ਕਛਹਿਰਾ ਪਾਉਣ ਨੂੰ ਤਿਆਰ ਹੈ ਤਾਂ ਤੁਹਾਨੂੰ ਕਛਹਿਰਾ ਪਾਉਂਦਿਆਂ ਕੀ ਤੰਗੀ ਹੈ। ਤੇ ਦੂਸਰੀ ਗੱਲ ਕਹਿੰਦੀ ਜੇਕਰ ਸਾਡਾ ਕਛਹਿਰਾ ਹਨੂਮਾਨ ਵਾਲਾ ਹੁੰਦਾ ਤਾਂ ਤੁਹਾਨੂੰ ਵੀ ਪਤਾ ਹੈ ਕਿ ਹਨੂਮਾਨ ਬਾਂਦਰ ਸੀ, ਉਹਦੇ ਪਿੱਛੇ ਪੂਛ ਕੱਢਣ ਨੂੰ ਛੇਕ ਜ਼ਰੂਰ ਹੋਣਾ ਸੀ, ਕਿਉਂਕਿ ਜੇਕਰ ਬਾਂਦਰ ਨੇ ਕਛਹਿਰਾ ਪਾਉਣਾ ਤਾਂ ਉਹਦੇ ਪਿੱਛੇ ਛੇਕ ਜ਼ਰੂਰ ਕੱਢਣਾ ਪੈਣਾ। ਕਹਿੰਦੀ ਉਸ ਤੋਂ ਬਾਅਦ ਮੇਰੀ ਮੈਡਮ ਨੇ ਦੁਬਾਰਾ ਮੈਨੂੰ ਕਦੀ ਇਹ ਗੱਲ ਨਹੀਂ ਕਹੀ। ਸੋ ਗੁਰੂ ਸਾਹਿਬ ਇਸ ਤਰ੍ਹਾਂ ਅੰਮ੍ਰਿਤ ਸੰਸਕਾਰ ਦੇ ਬਾਰੇ ਇਹਨਾਂ ਵੱਲੋਂ ਐਵੇਂ ਦੀਆਂ ਗੱਲਾਂ ਲਿਖੀਆਂ ਗਈਆਂ। ਆਹ ਜਿਹੜੀ ਤੁਸੀਂ ਕਿਤਾਬ ਵੇਖ ਰਹੇ ਹੋ, ਇਸ ਕਿਤਾਬ ਦਾ ਨਾਮ ਸੰਗਤ ਸੰਦੇਸ਼ ਹੈ। ਇਸ ਦੇ ਵਿੱਚ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਕੁਝ ਬ੍ਰਾਹਮਣਾਂ ਨੂੰ ਸੱਦ ਕੇ, ਜਿਨ੍ਹਾਂ ਦਾ ਨਾਮ ਹਰ ਭਗਵਾਨ, ਲੱਛੀ ਰਾਮ ਔਰ ਹਰਦਾਸ, ਇਹਨਾਂ 3 ਬ੍ਰਾਹਮਣਾਂ ਦੇ ਪੈਰ ਧੋ ਕੇ ਚਰਨਾਮਤ ਪੀਤਾ। ਉਸ ਤੋਂ ਬਾਅਦ ਦੇਵੀ ਪ੍ਰਗਟ ਹੋਈ ਔਰ ਉਸ ਦੇਵੀ ਦੇ ਅੱਗੇ ਗੁਰੂ ਸਾਹਿਬ ਨੇ ਬੇਨਤੀ ਕੀਤੀ ਕਿ ਹੇ ਦੇਵੀ, ਮੈਦਾਨੇ ਜੰਗ ਦੇ ਵਿੱਚ ਸਾਡੇ ਕੋਲ ਛੇਵ ਨਹੀਂ ਕਰਾਈ ਜਾਣੀ, ਤਿਲਕ ਜੰਜੂ ਧੋਤੀ ਕਿਰਿਆ ਇਹ ਰਹਿਤ ਹੈ ਔਖੀ, ਯੁੱਧ ਵਿੱਚ ਇਹ ਨਾ ਚੱਲਸੀ ਚਾਲ ਕਰੀਏ ਸੌਖੀ। ਇਹ ਗੱਲ ਲਿਖੀ ਹੋਈ ਹੈ ਵੀ ਗੁਰੂ ਪਾਤਸ਼ਾਹ ਨੇ ਕਿਹਾ ਹੈ ਚੰਡੀ ਦੇਵੀ ਸਾਨੂੰ ਕੇਸ ਰੱਖਣ ਦੀ ਇਜਾਜ਼ਤ ਦੇ ਦੇ, ਕਿਉਂਕਿ ਮੈਦਾਨੇ ਜੰਗ 'ਚ ਛੇਵ ਕਰਾਉਣ ਦਾ ਟਾਈਮ ਨਹੀਂ ਹੋਣਾ ਸਾਡੇ ਕੋਲ। ਇਹੋ ਜਿਹੀਆਂ ਗੱਲਾਂ ਗੁਰੂ ਸਾਹਿਬ ਵਿਗਾੜ ਕੇ ਸਾਡੇ ਇਤਿਹਾਸ ਦੀਆਂ ਸਾਡੇ ਬੱਚਿਆਂ ਦੇ ਸਾਹਮਣੇ ਪੇਸ਼ ਕੀਤੀਆਂ ਜਾ ਰਹੀਆਂ ਨੇ। ਇਸ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੋਤੀ ਜੋਤ ਸਮਾਉਣ ਲੱਗੇ ਤਾਂ ਉਹਨਾਂ ਦੀ ਪਤਨੀ ਨੇ ਕਿਹਾ, ਕਹਿੰਦੀ ਪਾਤਸ਼ਾਹ ਤੁਸੀਂ ਹੁਣੇ ਹੀ ਜੋਤੀ ਜੋਤ ਸਮਾ ਚੱਲੇ ਹੋ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਿਉਂ? ਕਹਿੰਦੀ ਤੁਹਾਨੂੰ ਪਤਾ ਨਹੀਂ ਪਰਸੋਂ ਨੂੰ ਤੁਹਾਡੇ ਪਿਤਾ ਦੇ ਸ਼ਰਾਧ ਨੇ, ਸ਼ਰਾਧ ਕਰਕੇ ਫਿਰ ਜੋਤੀ ਜੋਤ ਸਮਾ ਜਿਓ। ਸੋ ਗੁਰੂ ਨਾਨਕ ਸਾਹਿਬ ਨੇ ਆਪਣੇ ਪਿਤਾ ਦੇ ਸ਼ਰਾਧ ਕਰਨ ਦੇ ਵਾਸਤੇ ਆਪਣਾ ਜੋਤੀ ਜੋਤ ਸਮਾਉਣ ਦਾ ਜਿਹੜਾ ਸਮਾਂ ਸੀ ਉਹ ਥੋੜੇ ਦਿਨ ਅੱਗੇ ਕੀਤਾ। ਇਹ ਗੱਲ ਇਹਨਾਂ ਨੇ ਨਹੀਂ ਲਿਖੀ, ਇਹ ਗੁਰੂ ਸਾਹਿਬ ਅਸੀਂ ਆਪਣੇ ਸਰੋਤਾਂ ਦਾ ਅਧਿਐਨ ਨਹੀਂ ਕਰ ਸਕੇ। ਆਪ ਨੂੰ ਯਾਦ ਹੋਵੇਗਾ ਕਿ ਇੱਕ ਅੰਗਰੇਜ਼ ਵਿਦਵਾਨ ਜਿਹੜਾ ਜਰਮਨ ਦਾ ਲੈਂਗੁਏਜ ਦਾ ਬੜਾ ਐਕਸਪਰਟ ਸੀ, ਭਾਸ਼ਾ ਵਿਗਿਆਨੀ ਸੀ, ਮਿਸਟਰ ਐਰਨੈਸਟ ਟਰੰਪ, 1872 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਆਇਆ ਜਦੋਂ ਅੰਗਰੇਜ਼ਾਂ ਦਾ ਰਾਜ ਸੀ। ਉਸਨੇ ਸਿੱਖਾਂ ਦੇ ਕੋਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਨੁਵਾਦ ਕਰਨ ਦੀ ਇਜਾਜ਼ਤ ਮੰਗੀ ਕਿ ਮੈਂ ਅੰਗਰੇਜ਼ੀ ਦੇ ਵਿੱਚ ਅਨੁਵਾਦ ਕਰਨਾ ਚਾਹੁੰਦਾ। ਸਿੱਖਾਂ ਨੇ ਇਜਾਜ਼ਤ ਦੇ ਦਿੱਤੀ। ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਕੇ ਉਸ ਅੰਗਰੇਜ਼ ਦੇ ਸਾਹਮਣੇ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ ਗਿਆ ਤਾਂ ਉਹਨੇ ਥੋੜਾ ਜਿਹਾ ਪੜਨ ਤੋਂ ਬਾਅਦ ਆਪਣੀ ਜੇਬ ਦੇ ਵਿੱਚੋਂ ਸਿਗਾਰ ਕੱਢੀ ਔਰ ਉਸ ਨੂੰ ਪੀਣਾ ਸ਼ੁਰੂ ਕਰ ਦਿੱਤਾ। ਉਸ ਵੇਲੇ ਦੇ ਸਿੱਖ ਸੂਝਵਾਨ ਸਨ, ਸਾਡੇ ਵਰਗੇ ਨਹੀਂ। ਉਹਨਾਂ ਨੇ ਉਸੇ ਵੇਲੇ ਉਸ ਨੂੰ ਦਰਬਾਰ ਸਾਹਿਬ ਚੋਂ ਕੱਢ ਦਿੱਤਾ ਔਰ ਗੁਰੂ ਮਹਾਰਾਜ ਦਾ ਸਰੂਪ ਸੁਖਾਸਨ ਕਰਕੇ ਰੱਖ ਲਿਆ। ਤੇ ਜਿਹਨੂੰ ਅੱਜ ਅਸੀਂ ਸ਼ੇਰੇ ਪੰਜਾਬ ਕਹਿੰਦੇ, ਲਾਲੇ ਲਾਜਪਤ ਰਾਏ,
ਇਹਨਾਂ ਨੇ ਓਰੀਐਂਟਲ ਸੁਸਾਇਟੀ ਆਫ ਪੰਜਾਬ ਤੇ ਅੰਜੁਮਨ ਪੰਜਾਬ ਦੋ ਸੁਸਾਇਟੀਆਂ ਬਣਾ ਕੇ ਉਸ ਅੰਗਰੇਜ਼ ਨੂੰ ਅਨੁਵਾਦ ਕਰਨ ਦੇ ਵਾਸਤੇ ਸਰੂਪ ਦਿੱਤੇ। ਔਰ ਉਹਨੇ ਇਹ ਗੱਲਾਂ ਜਿਹੜੀਆਂ ਮੈਂ ਗੁਰੂ ਨਾਨਕ ਸਾਹਿਬ ਦੇ ਪਿਤਾ ਦੇ ਸ਼ਰਾਧਾਂ ਦੀ ਗੱਲ ਕੀਤੀ ਹੈ, ਦਾ ਆਦਿ ਗ੍ਰੰਥ ਦਾ ਹੋਲੀ ਸਕ੍ਰਿਪਚਰ ਆਫ ਸਿੱਖਸ, ਇਹਨਾਂ ਕਿਤਾਬਾਂ ਦੇ ਵਿੱਚ ਉਸਨੇ ਸਿੱਖ ਇਤਿਹਾਸ ਦੇ ਬਾਰੇ ਬੜੇ ਤਰੋੜ ਮਰੋੜ ਕੇ ਤੱਥ ਪੇਸ਼ ਕੀਤੇ ਔਰ ਸਿੱਖ ਕੌਮ ਅਜੇ ਤੱਕ ਵੀ ਉਸ ਦੇ ਹਵਾਲੇ ਦਿੰਦੀ ਹੈ, ਕਿਉਂਕਿ ਅਸੀਂ ਉਸ ਵਿਚਾਰਧਾਰਾ ਨੂੰ ਸਮਝ ਨਹੀਂ ਸਕੇ। ਇਸੇ ਤਰ੍ਹਾਂ ਆਰਐਸਐਸ ਦਾ ਲੋਗੋ ਵੀ ਤੁਸੀਂ ਉੱਪਰ ਵੇਖ ਰਹੇ ਹੋ। ਇਸ ਕਿਤਾਬ ਦੇ ਵਿੱਚ ਭਾਈ ਕਨਈਆ ਜੀ ਨੂੰ ਇੱਕ ਸਿੱਖ ਨਹੀਂ ਬਲਕਿ ਇੱਕ ਹਿੰਦੂ ਦਰਸਾਇਆ ਗਿਆ ਹੈ। ਔਰ ਨਾਲ ਹੀ ਇੱਕ ਹੋਰ ਕਿਤਾਬ ਪ੍ਰਕਾਸ਼ਿਤ ਕੀਤੀ ਗਈ, ਹਕੀਕਤ ਰਾਏ। ਗੁਰੂ ਸਵਾਰਿਓ, ਇਹ ਕੌਮ ਦਾ ਉਹ ਅਣਮੁੱਲਾ ਹੀਰਾ ਹੈ ਜਿਸ ਦੇ ਬਾਰੇ ਅਸੀਂ ਆਪਣੇ ਇਤਿਹਾਸ ਦੇ ਵਿੱਚ ਕੁਝ ਲਿਖ ਨਾ ਸਕੇ। ਜਦੋਂ 18ਵੀਂ ਸਦੀ ਦੀ ਗੱਲ ਆਉਂਦੀ ਹੈ ਤਾਂ ਸਿੱਖ ਕੌਮ ਇੱਕ ਪਾਸੇ ਤਾਂ ਚੱਖੜੀਆਂ ਤੇ ਚੜ੍ਹਦੀ ਹੈ, ਬੰਦ ਕਟਾਏ ਜਾਂਦੇ ਨੇ, ਨੇਜਿਆਂ ਤੇ ਸਿਰ ਟੰਗੇ ਜਾਂਦੇ ਨੇ। ਸਾਡੀਆਂ ਮਾਵਾਂ ਭੈਣਾਂ ਆਪਣੇ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਆਪਣੀ ਝੋਲੀ 'ਚ ਪਵਾਉਂਦੀਆਂ ਨੇ, ਸਵਾ ਮਣ ਦੇ ਪੀਸਣ ਪੀਸਦੀਆਂ ਨੇ। ਪਰ ਇਸ 100 ਸਾਲ ਦੇ ਸਮੇਂ ਦੇ ਵਿੱਚ ਇੱਕ ਵੀ ਹਿੰਦੂ ਐਸਾ ਨਜ਼ਰ ਨਹੀਂ ਆਉਂਦਾ ਜਿਸ ਨੇ ਦੇਸ਼ ਦੇ ਵਾਸਤੇ ਕੁਰਬਾਨੀ ਦਿੱਤੀ ਹੋਵੇ। ਪਰ ਅਸੀਂ ਇਸ ਨੌਜਵਾਨ ਦੀ ਸੰਭਾਲ ਨਹੀਂ ਕਰ ਸਕੇ, ਇਸ ਦੇ ਬਾਰੇ ਲਿਖ ਨਾ ਸਕੇ। ਸਾਡੇ ਇਤਿਹਾਸਕਾਰਾਂ ਦੀ ਅਣਗਹਿਲੀ ਰਹੀ ਔਰ ਹਿੰਦੂਆਂ ਨੇ ਇਸ ਨੂੰ 18ਵੀਂ ਸਦੀ ਦਾ ਮਹਾਨ ਸ਼ਹੀਦ ਸਥਾਪਿਤ ਕਰਨ ਦੇ ਵਾਸਤੇ 13-14 ਕਿਤਾਬਾਂ ਲਿਖ ਦਿੱਤੀਆਂ। ਇਹ ਉਹ ਨੌਜਵਾਨ ਹੈ। ਜੇਕਰ ਮੈਂ ਇਸ ਦਾ ਇਤਿਹਾਸ ਦੱਸਾਂ ਤੁਹਾਨੂੰ ਪਤਾ ਲੱਗੇਗਾ ਕਿ ਇਹ ਕਿਸ ਪਰਿਵਾਰ ਦੇ ਵਿੱਚੋਂ ਹੈ। ਗੁਰੂ ਹਰਿਰਾਏ ਸਾਹਿਬ ਜਿਸ ਵੇਲੇ ਆਪਣੇ ਚੌਰ ਬਰਦਾਰ ਸਿੱਖ ਭਾਈ ਕੀਰਤੀਆ ਦੇ ਪਿੰਡ ਗਲੋਟੀਆਂ ਖੁਰਦ ਗਏ, ਸਿਆਲਕੋਟ ਦੇ ਨੇੜੇ, ਹੁਣ ਪਾਕਿਸਤਾਨ ਦੇ ਵਿੱਚ ਹੈ, ਉੱਥੋਂ ਦੇ ਇੱਕ ਪੁਰੀ ਖੱਤਰੀ ਨੰਦ ਰਾਮ ਨੇ ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ, ਪਾਤਸ਼ਾਹ ਮੈਂ ਗੁਰਸਿੱਖ ਬਣਨਾ ਚਾਹੁੰਦਾ। ਤੇ ਗੁਰੂ ਹਰਿਰਾਏ ਸਾਹਿਬ ਨੇ ਕਿਹਾ ਕਿ ਨੰਦ ਰਾਮ ਜੀ, ਗੁਰਸਿੱਖੀ ਦੀ ਦਾਤ ਤਾਂ ਲੈ ਸਕਦੇ ਹੋ, ਪਰ ਤੁਹਾਨੂੰ 3 ਚੀਜ਼ਾਂ ਤੇ ਅਮਲ ਕਰਨਾ ਪਵੇਗਾ। ਇੱਕ ਤਾਂ ਕੇਸ ਕਤਲ ਨਹੀਂ ਕਰਨੇ, ਇੱਕ ਟੋਪੀ ਨਹੀਂ ਪਹਿਨਣੀ, ਇੱਕ ਤਮਾਕੂ ਦੀ ਵਰਤੋਂ ਨਹੀਂ ਕਰਨੀ। ਇਸ ਹਿੰਦੂ ਵੀਰ ਨੇ ਗੁਰੂ ਨਾਨਕ ਸਾਹਿਬ ਦੇ ਦਰ ਤੋਂ ਸਿੱਖ ਧਰਮ ਦੀ ਦਾਤ ਲਈ ਹੈ। ਇਸ ਦੇ ਘਰ 2 ਬੱਚਿਆਂ ਨੇ ਜਨਮ ਲਿਆ ਹੈ, ਭਾਈ ਬਾਗਮਲ ਔਰ ਭਾਈ ਭਾਗਮਲ। ਇੱਕ ਲੜਕੀ ਨੇ ਜਨਮ ਲਿਆ ਜਿਸ ਦਾ ਨਾਮ ਭਾਗ ਭਰੀ ਰੱਖਿਆ ਗਿਆ। ਦੂਸਰੇ ਪਾਸੇ ਅਸੀਂ ਜਾਣਦੇ ਹਾਂ ਭੰਗਾਣੀ ਦੇ ਮੈਦਾਨ ਦੇ ਵਿੱਚ ਭਾਈ ਕਨਈਆ ਜੀ ਨੇ ਉੱਥੇ ਜਲ ਦੀ ਸੇਵਾ ਕੀਤੀ ਔਰ ਗੁਰੂ ਸਾਹਿਬ ਨੇ ਆਪਣਾ ਦਸਤੀ ਰੁਮਾਲ ਦੇ ਕੇ ਭਾਈ ਸਾਹਿਬ ਨੂੰ ਨਵਾਜ਼ ਕੇ ਪਿੰਡ ਕਵੇ ਭੇਜ ਦਿੱਤਾ। ਕੁਝ ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਭਾਈ ਸਾਹਿਬ ਦੇ ਘਰ ਇੱਕ ਸੁਪੁੱਤਰ ਨੇ ਜਨਮ ਲਿਆ ਜਿਸ ਦਾ ਨਾਮ ਲੱਛੀ ਰਾਮ ਸਿੰਘ ਰੱਖਿਆ ਗਿਆ। ਲੱਛੀ ਰਾਮ ਸਿੰਘ ਦੇ ਘਰ 2 ਪੁੱਤਰੀਆਂ ਔਰ ਇੱਕ ਪੁੱਤਰ ਨੇ ਜਨਮ ਲਿਆ, ਬੀਬੀ ਕੌਰਾ, ਬੀਬੀ ਗੌਰਾ ਔਰ ਭਾਈ ਅਰਜਨ ਸਿੰਘ। ਇਹਨਾਂ ਦੋਵਾਂ ਭੈਣਾਂ ਦੇ ਵਿਆਹ ਜਿਹੜੇ ਨੇ ਉਹ ਨੰਦ ਰਾਮ ਦੇ ਸੁਪੁੱਤਰਾਂ ਬਾਗਮਲ ਔਰ ਭਾਗਮਲ ਦੇ ਨਾਲ ਹੋਏ ਔਰ ਬਾਗਮਲ ਦੇ ਘਰ ਬੀਬੀ ਕੌਰਾਂ ਦੀ ਕੁੱਖੋਂ ਇਸ ਨੌਜਵਾਨ ਨੇ ਜਨਮ ਲਿਆ ਜਿਸ ਦਾ ਨਾਮ ਹਕੀਕਤ ਸਿੰਘ ਰੱਖਿਆ ਗਿਆ। 18 ਸਾਲ ਦੀ ਉਮਰ ਦੇ ਵਿੱਚ ਇਸ ਨੌਜਵਾਨ ਦਾ ਵਿਆਹ ਬਟਾਲੇ ਦੇ ਵਾਸੀ ਸਰਦਾਰ ਕਿਸ਼ਨ ਸਿੰਘ ਉੱਪਲ ਦੀ ਬੇਟੀ ਬੀਬੀ ਦੁਰਗਾ ਦੇ ਨਾਲ ਹੋਇਆ। ਸਰਦਾਰ ਕਿਸ਼ਨ ਸਿੰਘ ਉੱਪਲ ਨੇ ਸਰਦਾਰ ਬੁੱਧ ਸਿੰਘ ਬਟਾਲਵੀ ਤੋਂ ਅੰਮ੍ਰਿਤ ਦੀ ਦਾਤ ਲਈ ਸੀ ਔਰ ਸਰਦਾਰ ਬੁੱਧ ਸਿੰਘ ਬਟਾਲਵੀ ਨੇ ਵਿਸਾਖੀ ਦੇ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਅੰਮ੍ਰਿਤ ਛਕਿਆ ਸੀ। ਉਸ ਬੀਬੀ ਨਾਲ ਆਨੰਦ ਕਾਰਜ ਹੋਣ ਤੋਂ ਬਾਅਦ ਹਕੀਕਤ ਰਾਏ ਵੀ ਅੰਮ੍ਰਿਤਧਾਰੀ ਹੋਇਆ। 18 ਸਾਲ ਦੀ ਉਮਰ ਦੇ ਵਿੱਚ ਇਸ ਨੌਜਵਾਨ ਨੂੰ ਇਸਲਾਮ ਧਰਮ ਧਾਰਨ ਕਰਨ ਵਾਸਤੇ ਮਜਬੂਰ ਕੀਤਾ ਗਿਆ। ਕਾਜ਼ੀ ਅਬਦੁਲ ਹਕ ਸੀ ਔਰ ਜ਼ਕਰੀਆ ਖਾਨ ਸੀ ਜਿਨ੍ਹਾਂ ਨੇ ਇਸ ਨੂੰ ਮਜਬੂਰ ਕੀਤਾ। ਇਸ ਨੌਜਵਾਨ ਨੇ ਸਿੱਖ ਧਰਮ ਨਹੀਂ ਛੱਡਿਆ ਔਰ ਇਸ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ ਗਿਆ ਔਰ ਇਸ ਦੀ ਪਤਨੀ ਬੀਬੀ ਨੰਦ ਕੌਰ ਦੇ ਚਾਚਿਆਂ ਸਰਦਾਰ ਡਾਲ ਸਿੰਘ ਔਰ ਸਰਦਾਰ ਮਲਾ ਸਿੰਘ ਨੇ ਕਾਜ਼ੀ ਅਬਦੁਲ ਹਕ ਦਾ ਸਿਰ ਵੱਢ ਕੇ ਬਟਾਲੇ ਸ਼ਹਿਰ ਦੇ ਵਿੱਚ ਕਮਾਇਆ ਔਰ ਇਸ ਦੀ ਸਕੀ ਭੂਆ ਜਿਹੜੀ ਬੀਬੀ ਭਾਗ ਭਰੀ ਸੀ ਉਸ ਦਾ ਵਿਆਹ ਸ਼ਿਵਰਾਮ ਕਪੂਰ ਦੇ ਨਾਲ ਹੋਇਆ ਔਰ ਸ਼ਿਵਰਾਮ ਕਪੂਰ ਦੀ ਬੇਟੀ ਸਾਹਿਬ ਕੌਰ ਦੇ ਨਾਲ ਬੰਦਾ ਸਿੰਘ ਬਹਾਦਰ ਦਾ ਆਨੰਦ ਕਾਰਜ 1710 ਦੇ ਵਿੱਚ ਸਰਹੰਦ ਵਿਖੇ ਹੋਇਆ। ਸੋ ਇੰਨਾ ਤਗੜਾ ਸਿੱਖ ਪਰਿਵਾਰ ਜਿਸ ਦਾ ਨਾਨਕਾ ਪਰਿਵਾਰ ਭਾਈ ਕਨਈਆ ਜੀ, ਦਾਦਕਾ ਪਰਿਵਾਰ ਭਾਈ ਨੰਦ ਰਾਮ ਜੀ, ਸਹੁਰਾ ਪਰਿਵਾਰ ਸਰਦਾਰ ਕਿਸ਼ਨ ਸਿੰਘ ਉੱਪਲ ਔਰ ਬੰਦਾ ਸਿੰਘ ਬਹਾਦਰ ਦਾ ਰਿਸ਼ਤੇਦਾਰ
ਅਸੀਂ ਉਸ ਦੇ ਬਾਰੇ ਕੁਝ ਨਾ ਲਿਖਿਆ, ਇੱਕ ਕਿਤਾਬ ਨਾ ਲਿਖ ਸਕੇ ਅਜੇ ਤੱਕ। ਔਰ ਉਹਨਾਂ ਲੋਕਾਂ ਨੇ 13 ਕਿਤਾਬਾਂ ਲਿਖ ਕੇ ਸਿੱਧ ਕਰ ਦਿੱਤਾ ਕਿ ਹਕੀਕਤ ਸਿੰਘ ਨਹੀਂ ਸੀ, ਬਲਕਿ ਹਕੀਕਤ ਰਾਏ ਸੀ। ਜਿਹੜੀ ਪਹੇਵੇ ਵਾਲੀ ਭੱਟ ਪਈ ਹੈ, ਮੇਰੇ ਕੋਲ ਉਸ ਦੀ ਇੱਕ ਫੋਟੋ ਸਟੇਟ ਪਈ ਹੈ। ਜਦੋਂ ਹਕੀਕਤ ਰਾਏ ਨੂੰ ਸ਼ਹੀਦ ਕੀਤਾ ਗਿਆ, ਉਹਦੇ ਵਿੱਚ ਬੜਾ ਸਪਸ਼ਟ ਲਿਖਿਆ ਉਸ ਰੋਜ਼ਨਾਮਚੇ ਦੇ ਵਿੱਚ ਕਿ ਹਕੀਕਤ ਸਿੰਘ ਵਲਦ ਬਾਗਮਲ ਵਲਦ ਨੰਦਰਾਮ ਜਾਤੀ ਸਿੱਖ ਵਾਸੀ ਸਿਆਲਕੋਟ 1853 ਕੋ ਲਾਹੌਰ में ਮਾਰਾ ਗਿਆ। ਅਸੀਂ ਫੇਰ ਵੀ ਇਸ ਨੌਜਵਾਨ ਨੂੰ ਹਿੰਦੂ ਹੀ ਕਹਿੰਦੇ ਰਹੇ। ਆਹ ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਇੱਕ ਕਿਤਾਬ ਦਾ ਟਾਈਟਲ ਪੇਜ ਹੈ ਜਿਸ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਬੰਦਾ ਬੈਰਾਗੀ ਲਿਖਿਆ ਹੈ ਔਰ ਵੀਰ ਹਕੀਕਤ ਰਾਏ ਨੂੰ ਵੀ ਹਿੰਦੂ ਸਾਬਤ ਕੀਤਾ ਗਿਆ ਹੈ। ਬੰਦਾ ਸਿੰਘ ਬਹਾਦਰ ਕੌਮ ਦਾ ਉਹ ਜਰਨੈਲ ਹੈ ਜਿਹੜਾ ਕਦੀ ਦੱਖਣ ਨਦੇੜ ਦੇ ਵਿੱਚ ਰਿਧੀਆਂ ਸਿੱਧੀਆਂ ਦੇ ਵਿੱਚ ਫਸ ਕੇ ਇੱਕ ਬੈਰਾਗੀ ਦੇ ਰੂਪ ਦੇ ਵਿੱਚ ਬੈਠਾ ਸੀ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਕੋਲ ਪਹੁੰਚੇ ਔਰ ਉਸਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਨੇ ਉਸ ਨੂੰ ਹਿੰਦੁਸਤਾਨੀ ਜਨਤਾ ਉੱਪਰ ਹੋ ਰਹੇ ਜ਼ੁਲਮਾਂ ਦੇ ਬਾਰੇ ਦੱਸਿਆ। ਉਸ ਵੇਲੇ ਬੰਦਾ ਸਿੰਘ ਬਹਾਦਰ ਗੁਰੂ ਸਾਹਿਬ ਦੇ ਕੋਲੋਂ ਅੰਮ੍ਰਿਤ ਦੀ ਦਾਤ ਲੈ ਕੇ ਬੰਦਾ ਸਿੰਘ ਬਹਾਦਰ ਬਣਿਆ। ਗੁਰੂ ਪਾਤਸ਼ਾਹ ਨੇ ਇਸ ਨੂੰ ਆਪਣੇ 5 ਤੀਰ ਬਖਸ਼ੇ, ਕੁਝ ਸਿੰਘਾਂ ਨੂੰ ਨਾਲ ਭੇਜ ਕੇ ਇਸ ਨੂੰ ਪੰਜਾਬ ਦੇ ਵਿੱਚੋਂ ਜ਼ੁਲਮ ਦਾ ਰਾਜ ਖਤਮ ਕਰਨ ਦੇ ਵਾਸਤੇ ਭੇਜਿਆ। ਜਦੋਂ ਬੰਦਾ ਸਿੰਘ ਬਹਾਦਰ ਦਿੱਲੀ ਦੇ ਨੇੜੇ ਪਹੁੰਚਿਆ ਤਾਂ ਇਸ ਨੂੰ ਪਤਾ ਲੱਗਾ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾ ਚੁੱਕੇ ਨੇ। ਇਹਦੇ ਮਨ ਦੇ ਵਿੱਚ ਸਿੱਖ ਸ਼ਹਾਦਤਾਂ ਘੁੰਮਦੀਆਂ ਰਹੀਆਂ, ਪਰ ਇਹਨਾਂ ਵੱਲੋਂ RSS ਨੇ ਇੱਕ ਕਿਤਾਬ ਪ੍ਰਕਾਸ਼ਿਤ ਕੀਤੀ ਜਿਸ ਦੇ ਵਿੱਚ ਇਹ ਸਿੱਧ ਕੀਤਾ ਗਿਆ ਕਿ ਬੰਦਾ ਸਿੰਘ ਬਹਾਦਰ ਨੂੰ ਗੁਰੂ ਪਾਤਸ਼ਾਹ ਨੇ ਬਿਨਾਂ ਅੰਮ੍ਰਿਤ ਛਕਾਉਣ ਤੋਂ ਆਪਣੇ ਸ਼ਸਤਰ ਦੇ ਦਿੱਤੇ। ਇਸ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕੀਤਾ ਔਰ ਦੁਨੀਆ ਦਾ ਪਹਿਲਾ ਐਸਾ ਜਰਨੈਲ ਹੈ, ਸਿੱਖਾਂ ਦਾ ਐਸਾ ਜਰਨੈਲ 8 ਸਾਲ ਜਿਸ ਦੇ ਘੋੜੇ ਦੀਆਂ ਟਾਪਾਂ ਨੇ ਪੰਜਾਬ ਦੀ ਧਰਤੀ ਦੇ ਉੱਪਰ ਆਪਣੇ ਨਿਸ਼ਾਨ ਛੱਡੇ ਨੇ। ਇਹ ਤਖਤ ਤੇ ਨਹੀਂ ਬੈਠਾ, ਇਸ ਨੇ ਆਪਣੇ ਸਿਰ ਤੇ ਕਲਗੀ ਨਹੀਂ ਲਗਾਈ, ਇਸ ਨੇ ਸੰਮਤ ਵੀ ਜਾਰੀ ਕੀਤੀ ਤੇ ਗੁਰੂ ਨਾਨਕ ਦੇ ਨਾਂ ਦੀ ਜਾਰੀ ਕੀਤੀ। ਇਸ ਦੀ ਮੋਹਰ ਦੇ ਉੱਪਰ ਇਸ ਦਾ ਆਪਣਾ ਨਾਂ ਨਹੀਂ ਸੀ ਲਿਖਿਆ, ਬਲਕਿ ਇਸ ਨੇ ਲਿਖਿਆ ਸੀਗਾ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਇਹ ਮਨੁੱਖ ਗੱਦੀ ਤੇ ਨਹੀਂ ਬੈਠਾ ਔਰ ਜਿਸ ਵੇਲੇ ਇਸ ਨੂੰ ਗੁਰਦਾਸ ਨੰਗਲ ਦੀ ਗੜੀ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਗਿਆ, ਉਸ ਵੇਲੇ ਇਸ ਦੇ ਨਾਲ 3.5 ਸਾਲ ਦਾ ਇਸ ਦਾ ਬੱਚਾ ਅਜੇ ਸਿੰਘ ਸੀ। ਕੁਝ ਇਤਿਹਾਸਕਾਰ ਲਿਖਦੇ ਨੇ ਕਿ 15 ਦਿਨ ਉਸ ਬੱਚੇ ਨੂੰ ਰੋਟੀ ਨਾ ਮਿਲੀ ਕਿਉਂਕਿ 7.5 ਮਹੀਨੇ ਗੜੀ ਨੂੰ ਘੇਰਾ ਪਿਆ ਰਿਹਾ। ਇੱਕ ਦਿਨ ਸ਼ਾਮ ਦਾ ਸਮਾਂ ਹੈ, ਬੰਦਾ ਸਿੰਘ ਬਹਾਦਰ ਉਸ ਗੜੀ ਦੇ ਵਿੱਚ ਘੁੰਮ ਰਿਹਾ ਹੈ ਔਰ ਉਹ 3.5 ਸਾਲ ਦਾ ਬੱਚਾ ਆਪਣੇ ਪਿਤਾ ਵੱਲ ਵੇਖ ਕੇ ਕਹਿੰਦਾ ਹੈ, ਪਿਤਾ ਜੀ ਰੋਟੀ। ਬੰਦਾ ਸਿੰਘ ਬਹਾਦਰ ਨੇ ਉਸ ਵੇਲੇ ਜਵਾਬ ਦਿੱਤਾ ਹੈ, ਕਹਿੰਦਾ ਤੂੰ ਸਿੱਖਾਂ ਦੇ ਜਰਨੈਲ ਦਾ ਬੱਚਾ ਹੈ ਔਰ ਸਿੱਖਾਂ ਦੇ ਜਰਨੈਲ ਦੇ ਬੱਚਿਆਂ ਦੀਆਂ ਭੁੱਖਾਂ ਮੈਦਾਨੇ ਜੰਗ ਦੇ ਵਿੱਚ ਬੁਝਦੀਆਂ ਨੇ ਜਾਂ ਸ਼ਹਾਦਤਾਂ ਦੇ ਕੇ ਬੁਝਦੀਆਂ ਨੇ। 3.5 ਸਾਲ ਦਾ ਬੱਚਾ ਇਸ ਗੱਲ ਨੂੰ ਸਮਝ ਨਾ ਸਕਿਆ। ਅਖੀਰ ਦਸੰਬਰ 1716 ਦੇ ਵਿੱਚ ਬੰਦਾ ਸਿੰਘ ਬਹਾਦਰ ਦੇ ਨਾਲ ਦੇ 740 ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਰਸਤੇ ਦੇ ਵਿੱਚ ਮੁਸਲਮਾਨ ਗ੍ਰਿਫਤਾਰ ਕਰਕੇ ਇਹਨਾਂ ਨੂੰ ਲਈ ਜਾ ਰਹੇ ਸਨ ਤਾਂ ਕਮਰੂਦੀਨ ਮੀਰ ਆਤਸ਼ ਨਾਂ ਦੇ ਇੱਕ ਮੁਸਲਮਾਨ ਜਰਨੈਲ ਨੇ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਕਿਹਾ ਕਿ ਬਾਦਸ਼ਾਹ ਕੀ ਸੋਚੇਗਾ ਕਿ ਕੇਵਲ 700 ਸਿੱਖਾਂ ਨੇ 7 ਮਹੀਨੇ ਤੱਕ ਤੁਹਾਡਾ ਮੁਕਾਬਲਾ ਕੀਤਾ ਹੈ, ਇਸ ਕਰਕੇ ਸਾਨੂੰ ਪੰਜਾਬ ਦੇ ਵਿੱਚੋਂ ਹੋਰ ਵੀ ਨੌਜਵਾਨਾਂ ਨੂੰ ਫੜ ਕੇ ਕਤਲ ਕਰੀਏ। ਜਨਤਕ ਤੌਰ ਤੇ ਜਿੱਥੇ ਜਿੱਥੇ ਵੀ ਸਿੱਖ ਨਜ਼ਰ ਆਏ ਉਹਨਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਦੇ ਸਿਰ ਨੇਜਿਆਂ ਤੇ ਟੰਗ ਕੇ 700 ਗੱਡੇ ਸਿੱਖਾਂ ਦੇ ਸਿਰਾਂ ਦੇ ਭਰ ਕੇ 3000 ਸਿੱਖਾਂ ਦਾ ਸਿਰ ਉਸ ਵੇਲੇ ਨੇਜਿਆਂ ਤੇ ਟੰਗ ਕੇ 29 ਫਰਵਰੀ 1716 ਨੂੰ, ਕਿਉਂਕਿ 1716 ਲੀਪ ਈਅਰ ਸੀਗਾ, ਲਾਹੌਰੀ ਦਰਵਾਜ਼ੇ ਦੇ ਰਾਹੀਂ ਦੁਨੀਆ ਦਾ ਇਹ ਬੜਾ ਅਨੋਖਾ ਜਲੂਸ ਦਿੱਲੀ ਸ਼ਹਿਰ ਦੇ ਵਿੱਚ ਸ਼ਾਮਲ ਹੋਇਆ। ਰੋਜ਼ਾਨਾ 100 ਸਿੱਖਾਂ ਨੂੰ ਕਤਲ ਕੀਤਾ ਜਾਣ ਲੱਗਾ। 2 ਅੰਗਰੇਜ਼ ਇਤਿਹਾਸਕਾਰ ਉਸ ਵੇਲੇ ਉੱਥੇ ਸੀ ਜਿਨ੍ਹਾਂ ਨੇ ਲਿਖਿਆ ਹੈ ਕਿ ਅਸੀਂ ਰੋਜ਼ 100 ਸਿੱਖਾਂ ਨੂੰ ਕਤਲ ਹੁੰਦਾ ਵੇਖਦੇ ਰਹੇ ਹਾਂ, ਪਰ ਕੋਈ ਇੱਕ ਵੀ ਐਸਾ ਸਿੱਖ ਨਜ਼ਰ ਨਹੀਂ ਆਇਆ ਜਿਹੜਾ ਕਹਿੰਦਾ ਹੋਵੇ ਕਿ ਮੈਂ ਇਸਲਾਮ ਧਰਮ ਧਾਰਨ ਕਰਨ ਨੂੰ ਤਿਆਰ ਹਾਂ, ਪਰ ਕਿਰਪਾ ਕਰਕੇ ਮੇਰੀ ਜਾਨ ਬਖਸ਼ ਦਿੱਤੀ ਜਾਵੇ।
ਔਰ ਉਸ ਵੇਲੇ ਇੱਕ ਹੋਰ ਘਟਨਾ ਵਾਪਰੀ। ਇੱਕ ਪਿੰਡ ਦੇ ਵਿੱਚੋਂ ਇੱਕ 18 ਸਾਲ ਦਾ ਨੌਜਵਾਨ ਇਹਨਾਂ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਉਸ ਦੀ ਮਾਂ ਸਰਬਰਾ ਖਾਨ ਦੇ ਕੋਲ ਜਾ ਕੇ ਕਹਿਣ ਲੱਗੀ, ਕਹਿੰਦੀ ਮੇਰਾ ਪੁੱਤਰ ਸਿੱਖ ਨਹੀਂ, ਇਹਨੂੰ ਤਾਂ ਮੁਸਲਮਾਨ ਫੌਜ ਜਾਣ ਕੇ ਫੜ ਕੇ ਲੈ ਆਈ ਹੈ, ਮੇਰੇ ਪੁੱਤਰ ਦੀ ਜਾਨ ਬਖਸ਼ੀ ਕੀਤੀ ਜਾਵੇ। ਸਰਬਰਾ ਖਾਨ ਨੇ ਉਸੇ ਵੇਲੇ ਪਰਵਾਨਾ ਲਿਖ ਦਿੱਤਾ ਕਿ ਇਸ ਨੌਜਵਾਨ ਨੂੰ ਛੱਡ ਦਿੱਤਾ ਜਾਵੇ, ਇਹ ਇਸਲਾਮ ਧਰਮ ਧਾਰਨ ਕਰ ਲਵੇਗਾ, ਕਿਉਂਕਿ ਉਸ ਦੀ ਮਾਂ ਕਹਿ ਰਹੀ ਹੈ ਕਿ ਇਹ ਪੁੱਤਰ ਜਿਹੜਾ ਹੈ ਸਿੱਖ ਨਹੀਂ ਹੈ। ਸਰਬਰਾ ਖਾਨ ਦਾ ਪਰਵਾਨਾ ਜਦੋਂ ਕਮਰੂਦੀਨ ਮੀਰ ਆਤਸ਼ ਦੇ ਕੋਲ ਪਹੁੰਚਿਆ ਹੈ, ਉਸ ਵੇਲੇ ਜਲਾਦ ਇਸ ਬੱਚੇ ਨੂੰ ਬਿਲਕੁਲ ਕਤਲ ਕਰਨ ਹੀ ਵਾਲਾ ਸੀ। ਉਸ ਵੇਲੇ ਉਸ ਖਾਨ ਨੇ ਕਿਹਾ ਕਿ ਇਸ ਬੱਚੇ ਨੂੰ ਖਤਮ ਨਾ ਕੀਤਾ ਜਾਵੇ, ਕਿਉਂਕਿ ਇਸ ਦੀ ਮਾਂ ਕਹਿ ਰਹੀ ਹੈ ਕਿ ਬੱਚਾ ਸਿੱਖ ਨਹੀਂ। ਉਸ ਬੱਚੇ ਨੇ ਉਸ ਵੇਲੇ ਲਲਕਾਰ ਕੇ ਕਿਹਾ ਕਿ ਮੇਰੀ ਮਾਂ ਝੂਠ ਬੋਲਦੀ ਹੈ, ਐ ਜਲਾਦਾ ਤੂੰ ਵੀ ਆਪਣੇ ਕੰਮ ਦੇ ਵਿੱਚ ਦੇਰੀ ਨਾ ਕਰ ਤੇ ਮੈਨੂੰ ਵੀ ਆਪਣੇ ਕੰਮ ਦੇ ਵਿੱਚ ਦੇਰੀ ਨਾ ਕਰਨ ਦੇ, ਤੂੰ ਆਪਣੀ ਤਲਵਾਰ ਚਲਾ ਤਾਂ ਕਿ ਮੈਨੂੰ ਆਪਣੇ ਸ਼ਹੀਦ ਭਰਾਵਾਂ ਦੀ ਕਤਾਰ ਦੇ ਵਿੱਚ ਛੇਤੀ ਖੜਾ ਕਰ ਦੇ। ਇਹ ਮੇਰੀ ਮਾਂ ਨਹੀਂ, ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਤੇ ਗੁਰੂ ਕਾ ਸਿੱਖ ਹੈ ਔਰ ਮੈਂ ਤਾਂ ਧਰਮ ਨਹੀਂ ਛੱਡਣਾ, ਸ਼ਹੀਦ ਹੋਣਾ ਹੈ। ਅਖੀਰ ਜਦੋਂ ਆਖਰੀ ਦਿਨ ਸੀ ਸ਼ਹਾਦਤਾਂ ਦਾ 9 ਜੂਨ 1716, ਫਰਖਸਿਆਰ ਗੱਦੀ ਦੇ ਉੱਪਰ ਬੈਠਾ ਹੈ ਔਰ ਬੜਾ ਵੰਗਾਰ ਕੇ ਕਹਿੰਦਾ ਉਹ ਸਿੱਖ ਜਰਨੈਲੋ, ਮੈਂ ਸੁਣਿਆ ਸੀ ਤੁਹਾਡੇ ਵਿੱਚ ਬਾਜ ਸਿੰਘ ਨਾਂ ਦਾ ਇੱਕ ਬੜਾ ਤਗੜਾ ਜਰਨੈਲ ਹੈ, ਜਿਸ ਤੋਂ ਸਾਰੀ ਮੁਸਲਮਾਨੀ ਫੌਜ ਕੰਬਦੀ ਹੈ, ਉਹ ਕਿਹੜਾ ਹੈ? ਉਸ ਵੇਲੇ ਬਾਜ ਸਿੰਘ ਨੇ ਕਿਹਾ ਕਿ ਮੈਂ ਗੁਰੂ ਕਾ ਨਿਮਾਣਾ ਸਿੱਖ ਹਾਂ, ਮੈਨੂੰ ਬਾਜ ਸਿੰਘ ਆਖਦੇ ਨੇ। ਫਰਖਸਿਆਰ ਨੇ ਕਿਹਾ ਮੈਂ ਤੇ ਸੁਣਿਆ ਸੀ ਤੂੰ ਬੜਾ ਦਲੇਰ ਹੈ, ਅੱਜ ਕਿੱਥੇ ਗਈ ਹੈ ਤੇਰੀ ਦਲੇਰੀ? ਕਹਿੰਦਾ ਰਾਜਾ, ਜਾਂ ਤਾਂ ਮੇਰੇ ਪੈਰ ਦੀ ਇੱਕ ਹੱਥ ਬੇੜੀ ਖੋਲ ਦੇ ਤੇ ਜਾਂ ਮੇਰੇ ਹੱਥ ਦੀ ਇੱਕ ਹੱਥ ਕੜੀ ਖੋਲ ਦੇ, ਫਿਰ ਮੇਰੀ ਦਲੇਰੀ ਵੇਖ ਲਈ। ਮੁਹੰਮਦ ਕਾਸਿਮ ਲਾਹੌਰੀ ਆਪਣੇ ਇਬਰਤਨਾਮੇ 'ਚ ਲਿਖਦਾ ਹੈ ਕਿ ਉਸ ਸਿੱਖ ਸਿਪਾਹੀ ਦੀ ਇੱਕ ਹੱਥ ਕੜੀ ਨੂੰ ਖੋਲ ਦਿੱਤਾ ਗਿਆ ਔਰ ਉਸ ਬਾਜ ਨੇ ਬਾਜ ਵਾਂਗ ਝਪਟ ਕੇ ਨੇੜੇ ਖੜੇ ਸਿਪਾਹੀ ਦੀ ਕਿਰਪਾਨ ਖੋਹ ਕੇ 13 ਮੁਸਲਮਾਨ ਸਿਪਾਹੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਔਰ ਫਰਖਸਿਆਰ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਆਪ ਆਪਣੇ ਤਖਤ ਤੋਂ ਭੱਜ ਕੇ ਆਪਣੀ ਮੌਤ ਤੋਂ ਬਚ ਸਕਿਆ। ਅਖੀਰ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਦਾ ਦਿਨ ਆ ਗਿਆ। ਬਖਤਿਆਰ ਕਾਕੀ ਦੀ ਦਰਗਾਹ ਦਿੱਲੀ ਦੇ ਵਿੱਚ ਹੈ, ਖਵਾਜਾ ਬਖਤਿਆਰ ਕਾਕੀ, ਉਸ ਦੀ ਦਰਗਾਹ ਦੇ ਨੇੜੇ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਜਾਣ ਲੱਗਾ। ਉੱਥੇ ਬੈਠਾ ਸੀ ਕਮਰੂਦੀਨ ਮੀਰ ਆਤਸ਼, ਹੁਕਮ ਕੀਤਾ ਕਿ ਬੰਦਾ ਸਿੰਘ ਬਹਾਦਰ ਤੂੰ ਆਪਣੇ ਬੱਚੇ ਦਾ ਸੀਨਾ ਖੁਦ ਚਾਕ ਕਰੇਗਾ। ਬੰਦਾ ਸਿੰਘ ਬਹਾਦਰ ਨੇ ਕਿਹਾ ਸੀ ਮਜ਼ਲੂਮਾਂ ਤੇ ਮਾਸੂਮਾਂ ਤੇ ਬੱਚਿਆਂ ਤੇ ਜ਼ੁਲਮ ਨਹੀਂ ਕਰਦੇ। ਉਸ ਵੇਲੇ ਬੰਦਾ ਸਿੰਘ ਬਹਾਦਰ ਦੇ ਪੌਣੇ 4 ਸਾਲ ਦੇ ਸੁਪੁੱਤਰ ਅਜੇ ਸਿੰਘ ਦਾ ਸੀਨਾ ਚਾਕ ਕੀਤਾ ਗਿਆ, ਉਹਦਾ ਦਿਲ ਕੱਢਿਆ ਗਿਆ ਔਰ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾਇਆ ਗਿਆ। ਔਰ ਗੁਰੂ ਕਾ ਇਹ ਸੂਰਮਾ ਅਡੋਲ ਰਹਿ ਕੇ ਸ਼ਹੀਦੀ ਪ੍ਰਾਪਤ ਕਰ ਗਿਆ। ਸਿੱਖਾਂ ਦਾ ਉਹ ਜਰਨੈਲ ਜਿਸ ਨੇ ਸਭ ਤੋਂ ਪਹਿਲਾਂ ਸਿੱਖ ਰਾਜ ਦੀ ਸਥਾਪਨਾ ਕੀਤੀ, ਜਿਸ ਦੇ ਘੋੜੇ ਦੀਆਂ ਟਾਪਾਂ ਅੱਜ ਵੀ ਪੰਜਾਬ ਦੀ ਧਰਤੀ ਤੇ ਗੂੰਜਦੀਆਂ ਨੇ। ਪਰ ਉਸ ਜਰਨੈਲ ਦੀ ਬਹਾਦਰੀ ਔਰ ਉਸ ਜਰਨੈਲ ਦੇ ਕਾਰਨਾਮਿਆਂ ਨੂੰ ਮਿੱਟੀ ਦੇ ਵਿੱਚ ਰੋਲਣ ਦੇ ਵਾਸਤੇ ਇਹਨਾਂ ਸਿੱਖ ਵਿਰੋਧੀ ਜਥੇਬੰਦੀਆਂ ਵੱਲੋਂ ਬੰਦਾ ਸਿੰਘ ਬਹਾਦਰ ਦੀ ਇਹ ਤਸਵੀਰ ਪ੍ਰਕਾਸ਼ਿਤ ਕੀਤੀ ਗਈ, ਜਿਸ ਦੇ ਵਿੱਚ ਉਸ ਦੀ ਦਾੜੀ ਕੱਟੀ ਹੋਈ ਸੀ, ਉਸ ਦੇ ਸਿਰ ਦੇ ਉੱਪਰ ਟੋਪੀ ਪਾਈ ਹੋਈ ਸੀ, ਉਸ ਦੀ ਟੋਪੀ ਦੇ ਉੱਪਰ ਤਰਸ਼ੂਲ ਦਾ ਨਿਸ਼ਾਨ ਸੀ, ਉਸ ਦੀ ਛਾਤੀ ਦੇ ਉੱਪਰ ਓਮ ਦਾ ਨਿਸ਼ਾਨ ਸੀ, ਉਸ ਦੇ ਹੱਥ ਦੇ ਵਿੱਚ ਸ਼ਿਵ ਸੈਨਾ ਦਾ ਝੰਡਾ ਫੜਿਆ ਹੋਇਆ ਸੀ ਔਰ ਹੇਠਾਂ ਇੱਕ ਸ਼ਲੋਕ ਲਿਖਿਆ ਹੋਇਆ ਸੀ ਕਿ ਬੰਦਾ ਬੈਰਾਗੀ ਹਿੰਦੂਆਂ ਦਾ ਉਹ ਮਹਾਨ ਜਰਨੈਲ ਹੈ ਜਿਸ ਨੇ ਨਿਰਾਸ਼ ਹੋ ਚੁੱਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦਾ ਬਦਲਾ ਲਿਆ। ਸੋ ਗੁਰੂ ਸਵਾਰਿਓ, ਇਸ ਦੇ ਨਾਲ ਨਾਲ ਹੀ RSS ਵੱਲੋਂ ਕੁਝ ਐਸੀਆਂ ਕਿਤਾਬਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਜਿਨ੍ਹਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗਊ ਪੂਜਕ ਦਰਸਾਇਆ ਗਿਆ। ਇੱਥੋਂ ਤੱਕ ਹੀ ਸੀਮਤ ਨਹੀਂ, ਕੁਝ ਐਸੀਆਂ ਮਨਕੜ ਧਾਰਨਾਵਾਂ ਜਿਹੜੀਆਂ ਸੀ ਉਹ ਪਬਲਿਸ਼ ਕੀਤੀਆਂ ਗਈਆਂ ਜਿਨ੍ਹਾਂ ਦੇ ਵਿੱਚ ਲਿਖਿਆ ਗਿਆ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਸ ਦੁਨੀਆ ਤੇ ਆਉਣ ਦਾ ਮਕਸਦ ਕੇਵਲ ਗਊ ਦੀ ਰੱਖਿਆ ਸੀ ਔਰ ਇਸ ਦੇ ਵਾਸਤੇ ਉਹਨਾਂ ਨੇ ਗੁਰਬਾਣੀ ਦੀ ਬੇਅਦਬੀ ਵੀ ਕੀਤੀ। ਅਸੀਂ ਰੋਜ਼ ਗੁਰਬਾਣੀ 'ਚ ਪੜ੍ਹਦੇ ਹਾਂ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ, ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਇੱਥੇ ਇੱਕ ਗਾਈ ਨੂੰ ਮਾਤਾ ਦੇ ਰੂਪ ਦੇ ਵਿੱਚ ਵਿਖਾਇਆ ਗਿਆ ਔਰ ਇੱਕ ਸਿੱਖ ਨੂੰ ਵੱਛੇ ਦੇ ਰੂਪ ਵਿੱਚ ਵਿਖਾ ਕੇ
ਉਸ ਦੇ ਉੱਪਰ ਅੰਕਿਤ ਕੀਤਾ ਗਿਆ ਪੂਤਾ ਮਾਤਾ ਕੀ ਅਸੀਸ, ਕਿ ਅੱਜ ਦਾ ਸਿੱਖ ਗਾਈ ਹੈ, ਬੱਚਾ ਹੈ, ਤੇ ਉਸ ਦਾ ਇਸ਼ਟ ਜਿਹੜਾ ਹੈ ਉਹ ਗਾਈ ਹੈ। ਵੈਸੇ ਜੋ ਅੱਜ ਸਾਡੀ ਹਾਲਤ ਹੋ ਗਈ ਹੈ, ਮੈਨੂੰ ਲੱਗਦਾ ਵੀ ਠੀਕ ਹੀ ਹੈ, ਕਿਉਂਕਿ ਅੱਜ ਅਸੀਂ ਵੀ ਆਪਣੀ ਜ਼ਮੀਰ ਨੂੰ, ਆਪਣੀ ਗੈਰਤ ਨੂੰ, ਆਪਣੀ ਅਣਖ ਨੂੰ ਅੱਜ ਦੀ ਫੈਸ਼ਨ ਪ੍ਰਸਤੀ ਦੇ ਪੈਰਾਂ ਦੇ ਥੱਲੇ ਰੋਕ ਚੁੱਕੇ ਹਾਂ। ਕੇਵਲ ਇੱਥੋਂ ਤੱਕ ਸੀਮਤ ਨਹੀਂ, ਸਿੱਖਾਂ ਦੇ ਗਊ ਪੂਜਕ ਦਰਸਾਉਣ ਦੇ ਵਾਸਤੇ ਔਰ ਅੰਮ੍ਰਿਤ ਸੰਸਕਾਰ ਨੂੰ ਬਿਅਦ ਰੂਪ ਦੇ ਨਾਲ ਪੇਸ਼ ਕਰਨ ਦੇ ਵਾਸਤੇ ਇੱਕ ਗਾਈ ਦੇ ਵਿੱਚ 10 ਗੁਰੂ ਸਾਹਿਬਾਨ ਦੀ ਫੋਟੋ ਨੂੰ ਪ੍ਰਕਾਸ਼ਿਤ ਕੀਤਾ ਗਿਆ ਔਰ ਉਸ ਦੇ ਉੱਪਰ ਲਿਖਿਆ ਗਿਆ, ਸੁਰ ਨਰ ਮਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਔਰ ਬ੍ਰਾਹਮਣਵਾਦੀ ਲੋਕਾਂ ਨੇ ਇਸ ਦੇ ਵਿੱਚ ਵੀ ਆਪਣੀਆਂ ਚਾਲਾਂ ਨੂੰ ਛੱਡਿਆ ਨਹੀਂ। ਇੱਥੇ ਉਹ ਭਗਤ ਜਿਨ੍ਹਾਂ ਦਾ ਸੰਬੰਧ ਅਖੌਤੀ ਦਲਿਤ ਜਾਤੀਆਂ ਦੇ ਨਾਲ ਸੀ, ਉਹਨਾਂ ਨੂੰ ਗਾਈ ਦੇ ਪੈਰਾਂ ਦੇ ਵਿੱਚ ਵਿਖਾਇਆ ਗਿਆ। ਤੁਸੀਂ ਵੇਖ ਸਕਦੇ ਹੋ ਭਗਤ ਰਵਿਦਾਸ ਜੀ ਔਰ ਭਗਤ ਕਬੀਰ ਜੀ, ਕਿਉਂਕਿ ਮਨੂ ਸਿਮਰਤੀ ਔਰ ਰਿਗਵੇਦ ਦੇ ਅਨੁਸਾਰ ਜਿਹੜੇ ਦਲਿਤ ਲੋਕ ਨੇ ਉਹਨਾਂ ਦੀ ਉਤਪਤੀ ਬ੍ਰਹਮਾ ਦੇ ਪੈਰਾਂ ਤੋਂ ਹੋਈ ਹੈ। ਇਸ ਕਰਕੇ ਇਹਨਾਂ ਨੂੰ ਗਾਈ ਦੇ ਪੈਰਾਂ ਵਿੱਚ ਵਿਖਾਇਆ ਗਿਆ। ਗੁਰੂ ਸਵਾਰਿਓ, ਗੁਰਬਾਣੀ ਦੇ ਵਿੱਚ ਅਨੇਕਾਂ ਵਾਰ, ਤਕਰੀਬਨ ਕੋਈ 24 ਵਾਰ ਗਊ ਸ਼ਬਦ ਆਇਆ ਹੈ। ਸਿੱਖ ਜਿਹੜਾ ਹੈ ਉਹ ਹਰ ਜੀ ਦੇ ਉੱਪਰ ਦਇਆ ਕਰਨ ਦੇ ਉੱਪਰ ਸਿਧਾਂਤ ਦਾ ਧਾਰਨੀ ਹੈ। ਸਿੱਖ ਰੋਜ਼ ਅਰਦਾਸ ਕਰਦਾ ਹੈ, ਚੀਟੀ ਤੇ ਕੁੰਚਨ ਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਪਰ ਸਿੱਖ ਨਾ ਤਾਂ ਗਊ ਦੀ ਪੂਜਾ ਕਰਦਾ ਹੈ, ਨਾ ਸਿੱਖ ਸੂਰ ਨੂੰ ਬੁਰਾ ਜਾਣਦਾ ਹੈ, ਨਾ ਸਿੱਖ ਸਰਪ ਦੀ ਪੂਜਾ ਕਰਦਾ ਹੈ। ਪਰ ਇਹਨਾਂ ਵੱਲੋਂ ਗੁਰੂ ਸਾਹਿਬਾਨ ਨੂੰ ਔਰ ਸਿੱਖ ਵਿਚਾਰਧਾਰਾ ਨੂੰ ਗਊ ਪੂਜਕ ਸਿੱਧ ਕਰਨ ਦੇ ਵਾਸਤੇ ਐਸੀਆਂ ਜਿਹੜੀਆਂ ਲਿਖਤਾਂ ਨੇ ਉਹ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ ਨੇ। ਜਦੋਂ ਸਿੱਖਾਂ ਦੇ ਨਾਲ ਗਊ ਪੂਜਾ ਦੀ ਗੱਲ ਹੁੰਦੀ ਹੈ ਤਾਂ ਮੈਨੂੰ ਪੰਜਾਬ ਦੀ ਲੋਕ ਧਾਰਾ ਦੇ ਕੋਸ਼ ਦੇ ਵਿੱਚੋਂ ਇੱਕ ਛੋਟੀ ਜਿਹੀ ਕਹਾਣੀ ਯਾਦ ਆ ਜਾਂਦੀ ਹੈ। ਲੋਕ ਧਾਰਾ ਦਾ ਲਿਖਾਰੀ ਲਿਖਦਾ ਹੈ ਕਿ ਕਿਸੇ ਜੱਟ ਦੇ ਪਿਤਾ ਦੀ ਮੌਤ ਹੋ ਗਈ, ਕਿਉਂਕਿ ਜੇਕਰ ਅਸੀਂ ਹਿੰਦੂ ਧਰਮ ਦੇ ਸਾਰੇ ਗ੍ਰੰਥਾਂ ਦਾ ਅਧਿਐਨ ਕਰੀਏ ਤਾਂ ਇਹਨਾਂ ਦੇ ਸਾਰੇ ਵੇਦਾਂ ਦੇ ਵਿੱਚ ਗਊ ਦਾ ਮਾਸ ਖਾਣਾ ਜਾਇਜ਼ ਹੈ। ਬ੍ਰਹਮ ਵੈਵਰਤ ਪੁਰਾਣ ਦੇ ਵਿੱਚ ਤਾਂ ਇੱਥੋਂ ਤੱਕ ਲਿਖਿਆ ਕਿ ਉਹਨਾਂ ਚਿਰ ਵਿਆਹ ਹੀ ਸੰਪੂਰਨ ਨਹੀਂ ਗਿਣਿਆ ਜਾਂਦਾ ਜਿੰਨਾ ਚਿਰ ਨਵੇਂ ਵਿਆਹੇ ਲੜਕੇ ਤੇ ਲੜਕੀ ਨੂੰ ਗਊ ਦਾ ਮਾਸ ਨਾ ਖਵਾਇਆ ਜਾਵੇ। ਮਹਾਭਾਰਤ ਦੇ ਵਿੱਚ ਅਨੇਕਾਂ ਹੀ ਰਾਜਿਆਂ ਵੱਲੋਂ ਗਊ ਦੇ ਮਾਸ ਖਾਣ ਦਾ ਜ਼ਿਕਰ ਮਿਲਦਾ ਹੈ। ਇਸੇ ਤਰ੍ਹਾਂ ਹੋਰ ਵੀ ਇਹਨਾਂ ਦੇ ਜਿੰਨੇ ਧਰਮ ਗ੍ਰੰਥ ਨੇ, ਕਿਸੇ ਦੇ ਵਿੱਚ ਵੀ ਗਊ ਦੇ ਮਾਸ ਦੇ ਉੱਪਰ ਕੋਈ ਪਾਬੰਦੀ ਨਹੀਂ। ਕੇਵਲ ਤੇ ਕੇਵਲ ਇੱਕ ਗਰੁੜ ਪੁਰਾਣ ਨਾਂ ਦਾ ਗ੍ਰੰਥ ਹੈ ਜਿਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜਿਸ ਮਨੁੱਖ ਨੇ ਇੱਥੇ ਗਊ ਦਾਨ ਕੀਤੀ ਹੋਵੇ ਉਹ ਨਰਕਾਂ ਤੋਂ ਸਵਰਗਾਂ ਦੇ ਵਿੱਚ ਬੜਾ ਸੌਖਾ ਜਾ ਸਕਦਾ ਹੈ, ਕਿਉਂਕਿ ਨਰਕਾਂ ਤੇ ਸਵਰਗਾਂ ਦੇ ਵਿੱਚ ਇੱਕ ਨਦੀ ਪਾਰ ਕਰਨੀ ਪੈਂਦੀ ਹੈ ਤੇ ਜੇਕਰ ਗਊ ਦਾਨ ਕੀਤੀ ਹੋਵੇ ਤੇ ਉੱਥੇ ਮੋਟਰ ਬੋਟ ਦਾ ਕੰਮ ਕਰਦੀ ਹੈ। ਉਸ ਮੋਟਰ ਬੋਟ ਦੇ ਰਾਹੀਂ ਤੁਸੀਂ ਵੈਤਰਣੀ ਨਦੀ ਪਾਰ ਕਰਕੇ ਨਰਕਾਂ ਤੋਂ ਸਵਰਗਾਂ ਨੂੰ ਜਾ ਸਕਦੇ ਹੋ। ਸੋ ਕਿਸੇ ਜੱਟ ਦੇ ਪਿਤਾ ਦੀ ਮੌਤ ਹੋ ਗਈ, ਉਹਦੇ ਘਰੇ ਦਾਨ ਕਰਨ ਦੇ ਵਾਸਤੇ ਗਊ ਨਹੀਂ ਸੀ। ਜਦੋਂ ਪਿੰਡ ਦੇ ਪੰਡਤ ਨੂੰ ਪਤਾ ਲੱਗਾ ਕਿ ਉਹਦੇ ਟਹਿਲ ਸਿੰਘ ਦੇ ਪਿਤਾ ਦੀ ਮੌਤ ਹੋ ਗਈ ਹੈ ਤੇ ਟਹਿਲ ਸਿੰਘ ਨੇ ਤਾਂ ਮੈਨੂੰ ਗਊ ਨਹੀਂ ਦਾਨ ਕੀਤੀ, ਉਹਦੇ ਘਰ ਦਾ ਜਾ ਕੇ ਦਰਵਾਜ਼ਾ ਖੜਕਾਇਆ। ਕਹਿੰਦਾ, ਟਹਿਲ ਸਿੰਘ ਪਤਾ ਲੱਗਾ ਤੇਰੇ ਪਿਤਾ ਦੀ ਮੌਤ ਹੋ ਗਈ ਹੈ? ਕਹਿੰਦਾ, ਹਾਂ ਪੰਡਤ ਜੀ ਮੌਤ ਤਾਂ ਹੋ ਗਈ ਹੈ, ਪਰ ਕਹਿੰਦਾ ਤੇਰਾ ਪਿਤਾ ਰਾਤੀ ਮੈਨੂੰ ਸੁਪਨੇ 'ਚ ਆਇਆ ਸੀ। ਉਹ ਤਾਂ ਵਿਚਾਰਾ ਬਹੁਤ ਦੁਖੀ ਹੈ ਕਿਉਂਕਿ ਉਹ ਨਰਕਾਂ ਦੇ ਕੰਢੇ ਤੇ ਖੜਾ ਹੈ। ਤੂੰ ਗਊ ਦਾਨ ਨਹੀਂ ਕੀਤੀ, ਉਹਨੂੰ ਪਾਰ ਕੌਣ ਲੰਘਾਵੇ? ਹੁਣ ਜੱਟ ਵਿਚਾਰਾ ਫਸ ਗਿਆ। ਕਹਿੰਦਾ ਮੇਰੇ ਘਰ ਤਾਂ ਇੱਕੋ ਹੀ ਗਊ ਹੈ, ਉਹਦਾ ਹੀ ਅਸੀਂ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹਾਂ, ਉਹਨੂੰ ਵੇਚ ਕੇ ਸਾਡੇ ਬੱਚੇ ਪੜ੍ਹਦੇ ਨੇ, ਹੁਣ ਕੀਤਾ ਵੀ ਕੀ ਜਾਵੇ। ਤੇ ਉਧਰ ਬਾਪੂ ਦੀ ਵੀ ਮੁਸ਼ਕਿਲ ਹੈ, ਵਿਚਾਰਾ ਕੰਢੇ ਤੇ ਖੜਾ, ਕੋਈ ਇੰਤਜ਼ਾਮ ਹੈ ਨਹੀਂ ਪਾਰ ਪਹੁੰਚਾਉਣ ਦਾ। ਸੋਚ ਕੇ ਕਹਿੰਦਾ, ਚਲੋ ਪੰਡਤ ਜੀ ਗਊ ਦਾਨ ਤਾਂ ਕਰ ਦਿੰਨਾ ਹੈ, ਪਰ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਬਾਪੂ ਜੀ ਨਰਕਾਂ ਤੋਂ ਸਵਰਗਾਂ ਨੂੰ ਚਲੇ ਗਏ ਨੇ? ਕਹਿੰਦਾ, ਇਹ ਕਿਹੜੀ ਗੱਲ ਹੈ? ਟਹਿਲ ਸਿਆ ਤੂੰ ਸਵੇਰੇ ਆ ਕੇ ਪੁੱਛ ਦੇਈਂ, ਤੇਰੇ ਪਿਤਾ ਨੇ ਮੈਨੂੰ ਰਾਤ ਨੂੰ ਹੀ ਦੱਸ ਦੇਣਾ ਆ ਕੇ। ਉਹਨੇ ਗਊ ਦਾਨ ਕਰ ਦਿੱਤੀ। ਘਰ ਦੀ ਵਿਚਾਰੇ ਦੀ ਲੜੀ ਜਾਵੇ ਵੀ ਇਹ ਕੀ ਕਰਨ ਲੱਗਾ ਹੈ, ਮਸਾ ਤੇ ਗੁਜ਼ਾਰਾ ਚੱਲਦਾ ਸੀ। ਤੁਹਾਨੂੰ ਪਤਾ ਹੀ ਇੱਥੇ ਕਿੰਨੇ ਔਖੇ ਟਰੱਕ ਚਲਾ ਕੇ ਪੈਸੇ ਬਣਾਉਂਦੇ ਹੋ, ਤੇ ਲੈ ਜਾਂਦੇ ਨੇ ਸਾਧ ਲੁੱਟ ਕੇ, ਧਾਰਨਾ ਜੀਆਂ ਲਾ ਕੇ। ਤੇ ਉਹ ਕਹਿੰਦੀ ਆ, ਠੀਕ ਹੈ ਜੇ ਤੂੰ ਦੇਣੀ ਹੈ ਤਾਂ ਦੇ ਦੇ, ਮੈਂ ਕਰ ਵੀ ਕੀ ਸਕਦੀ, ਜਿਸ ਤਰ੍ਹਾਂ ਫਿਰ ਬੀਬੀਆਂ ਵਿਚਾਰੀਆਂ ਨੇ ਕਰਨਾ ਹੁੰਦਾ। ਗਊ ਦਾਨ ਕਰ ਦਿੱਤੀ। ਅਗਲੇ ਦਿਨ ਜਦੋਂ ਸਵੇਰ ਹੋਈ ਤਾਂ ਜੱਟ ਆਪਣੇ ਮੁੰਡੇ ਨੂੰ ਕਹਿੰਦਾ ਬਾਗਿਆ ਚੱਲੋ ਪੰਡਤ ਦੇ ਘਰ ਗਊ ਦਾ ਪਤਾ ਕਰਕੇ ਇਹ ਕੀ ਕਰਦੀ ਹੈ।
जाके पंडित का दरवाजा खड़काया। पंडित ने दरवाजा खोलिया ते जट पुछदा है, पंडित जी तुहानू गऊदान कीती सी, तुसी मंत्र पढ़ लए ने ना? कहंदा हाँ पढ़ लए ने। कहंदा हुण मेरा पिता जिहड़ा है नरकां तो स्वर्गां वाले चला गया है ना? कहंदा हाँ हाँ बिल्कुल, उन्हें रात ही मैनू सुपने च आके दस दिता कि हुण मैं नरकां तो स्वर्गां नू जा रहा, राती वीजा मिल गया सी। ते अपने मुंडे नू आवाज मार के कहंदा भाग्या खोल गाई नू अपने घर लैके चलीए, बापू ही पार कराउणा सी, हुण पंडित ने गाई की करनी है? अपना इन्ना ही काम लैना सी, वो तुसीं लै लिया पंडित दे कोलों। सो गुरु सवारियो, गऊ पूजा दा कोई भी विधान, कोई भी विचारधारा, कोई भी मर्यादा साडे धर्म दे विच नहीं है। केवल सानू हिंदू धर्म दा एक अंग साबित करन दे वास्ते ऐसियां जिहड़ियां चीजां ने साडे इतिहास दे विच वाड़ियां जा रहीआं ने। आ किताब दा लिखारी मदन लाल विरमानी है और इन्ने इत्थे महाराजा रणजीत सिंह नू एक हिंदू जरनैल लिखिया है। ते मैं सोचदा है कि जिस वेले महाराजा रणजीत सिंह ने शाह जमान नू वंगारिया सी, कोई हिंदू जरनैल वंगार ही नहीं सकता। एक बड़े वधिया मेरे अजीज इतिहासकार ने, वो कहते ने नावां दा बड़ा प्रभाव हुंदा है। जदों गजनी तो शेर मुहम्मद चढ़ के आउंदा सी तां अगे मुकाबला करन वाले काठा सिंह, मदन सिंह, अगड़ सिंह होया करदे सी। छल्ली राम गुल्ली राम को मुकाबले नहीं सी होने, क्योंकि प्रभाव ही कोई नहीं। ये रणजीत सिंह सिखां दा ऐसा जरनैल सी जिन्ने सम्मन बुरज दे विच जाके शाह जमान नू वंगार के कहा सी, निकल बार अहमद शाह अबदाली दा पुत्तरिया, तैनू चढ़ सिंह दा पुत्तरा रणजीत सिंह वंगारदा है। ते धर्म ना जे किते बामण हुंदा ते वंगार नहीं सकदा। की कहंदा, बाहर निकलो जी, तुम्हें छल्ली राम का लड़का गुल्ली राम बुला रहा है। इतना कह जाना सी, क्योंकि वंगारिया ही नहीं जाता। वंगार सिख ही सकदा। जेकर ये वंगारन जोगे हुंदे तां इन्हां दीयां धीआं दे डोले गजनी दे बाजारां च कदी ना विकदे। इस तो बाद आ तस्वीर जिहड़ी तुसीं वेख रहे हो, साडे कौम दे उन्हां महान सूरमिਆਂ जिन्हां ने अपणियां निक्कियां निक्कियां जिंदां दे नाल दुनिया तो वडेरे साके वरता दिते। दुनिया दे इतिहास दे विच इहो जी शहादत दी कोई मिसाल नहीं मिलती, इहो जी शहादत दी कोई उदाहरण नहीं मिलती। जदों 9 ते 7 साल दियां जिंदां ने धर्म ना छड्डिया होवे, मैं बड़ा हैरान हो जाना कि अब पंथ दे बड़े ही तगड़े अपने आप नूं कथाकार समझण वाले, जिन्हां नूं श्रोमणी कथाकार गिणदे हैं, किताबां भी बड़ियां लिखियां ने, ना तुसीं आपे समझ जाना। अपनी एक किताब दे विच लिखदे ने कि दुनिया दे विच कुछ ही शहीद होए ने, जिन्हां दे विच हसन ते हुसैन ते छोटे साहबजादे, जिन्हां अपने धर्म लई कुर्बानी दित्ती है। शायद लोकी धर्म नूं पढ़दे ही नहीं, क्योंकि जिन्हां लई हसन ते हुसैन दी गल कीती जा रही है, उन्हां दी उम्र तां 40 साल तो उपर है। हुसैन जिहड़ा उस नूं जजीद ने करबला दे मैदान दे विच कतल कीता और ਉਹਦੇ जीवन दे वास्ते कोई ऑफर नहीं है, मौत निश्चित की गई, उन्होंने जीवन की ऑफर ही नहीं दी गई। इस्लामी इतिहासकार लिखते हैं, कत्ले हुसैन दरअसल मरज जजीद था, इस्लाम जिंदा होता है हर करबला के बाद। इसी तरह हसन नूं उसदी पत्नी ने जहर दे के मरवाया जजीद के कहण ते। जिंदगी का कोई दरवाजा नहीं खुला। पर आ तां गुरु पातशाह दे ओ लाल ने जिन्हां नूं अज राम दे नाल जोड़िया जा रहा है, जेड़े आ बुजुर्ग दादी दे नाल सरसा दे कंढे तो गंगू ब्राह्मण दे घर गए। जानी खान ते मानी खान ने जिन्हां नूं गिरफ्तार करवाया और वजीर खान नूं पेश किया। ठंडे बुरज दे विच अपनी दादी मां दे कलावे दे विच रातां नूं कट्टिया। सूबे दी कचहरी दे विच जाके फतेह दा नारा बुलंद किया और उत्थे बैठा सी शेर मुहम्मद, मलेरकोटले दा नवाब। उसनूं कहा गया कि इन्हां दे पिता गुरु गोबिंद सिंह ने तेरे भरा नाहर खान का कतल किया है, तू इन्हां बच्चों नूं खत्म करके अपने भरा का बदला लै सकदा है। पर उस मर्द इंसान ने यह गल भरी सभा च कही है, बदला ही लेना होगा तो हम लेंगे बाप से, महफूज रखे खुदा हमें ऐसे पाप से।
पर उसे कचहरी दे विच बैठा सी सुच्चानंद खत्री, रिहा ना गया। उन कहियो नवाब ये सर्प बसूरे, छोटे बड़े दसेंगे जरूरे। नवाब जी जिन्हां नूं तुसीं छोटे छोटे बच्चे समझदे हो, गुरु गोबिंद सिंह महाराज दे बच्चे ने और ये सप दे बच्चे ने, भावें छोटे छोटे ने, ये डंग जरूर मारनगे। इस करके इन्हां नूं वड्डे होण तो पहलां ही खत्म कर दिता जाना चाहिए। इन्हां छोटे छोटे बच्चों नूं नीहां दे विच चिण के उपरंत ज़िबा करके शहीद कर दिता गया। आ तस्वीर जिहड़ी तुसीं वेख रहे हो, जिस दे विच दो हिंदू अवतार गुरु नानक साहब नूं आशीर्वाद दे रहे ने। क्योंकि पिछले समय दे विच, पिछले एक दहाके दे विच अनेकां ही ऐसियां किताबां प्रकाशित होईयां जिन्हां दे विच ये गल लिखी गई कि सिख जिहड़े ने वो लव कुश दे वंशज ने, सिख लव कुश दी वंश दे विचों ने। और जेकर लव कुश दी वंश दा पुराना खरड़ा जिहड़ा जी उहदी झाती मारी जावे तां वाल्मीकि रामायण दे मुताबिक ये जिहड़ी लव कुश दी वंश है सूरज तो चलदी है। सो अज साडू इन्हां अवतारां दे नाल जोड़िया जांदा है, पर इन्हां अवतारां नाल जोड़न वाले कोई होर नहीं बल्कि हरमंदर साहब दे मुख ग्रंथी राष्ट्रीय सिख संगत दी मीटिंग दी प्रधानगी करदे ने पूਰਨ सिंह होरी। और उस मीटिंग च जाके कहंदे ने कि सिख जिहड़े ने वो लव कुश दे वंशज ने, वो लव कुश दी वंश दे विचों ने। क्योंकि ये लोग खुद इहो जिहियां संस्थावां दे खरीदे होए ने। क्योंकि जिस वेले सानू गुरु पातशाह ने खंडे बाटे दी पाहो दित्ती सी, उस वेले गुरु पातशाह ने कहा सीगा कि जिनकी जात पात कुल माही, सरदारी ना भई कदाही, तिन्ही को सरदार बनाऊं, तबे गोबिंद सिंह नाम कहाऊं। उस वेले गुरु ने साडी जात दा, साडी पात दा, साडी कुल दा नाश करके सानू सरदारी बख्श दित्ती। पर असी अज भी उन्हां जातां पातां दे चक्करां दे विच फसे होए हां। जदों जात दी जां कुल दी गल चलदी है तां मैनूं याद आ जांदी है कौम दे इन्हां दो महान शहीद प्यो पुत्रां दी गाथा। लाहौर दी जेल दे विच ये दो प्यो पुत्र भाई शहबाज सिंह जंबर पिंड दे रहण वाले और उन्हां दा बेटा शहबाज सिंह, शबेग सिंह और शहबाज सिंह, दो प्यो पुत्र बंद ने। दोहां नूं चरखड़ी दे उपर चढ़ा के कहा गया कि दीने इस्लाम कबूल कर लवो। दोहां प्यो पुत्रां ने कहा कि नहीं, कलगियां वाले दे कोलों अमृत दी दात लई है, धर्म नहीं छड़ सकते। बेहोशी दी हालत दे विच दोहां प्यो पुत्रां नूं वख-वख कोठड़ियां दे विच लिजाया जांदा है। उत्थे जाके सब तो पहला शहबाज सिंह नूं शाही काजी जाके पुछदा है, कहंदा शहबाज सिंह तेरी हालत बड़ी माड़ी है, थोड़ा चिर होर कष्ट सहारेगा तेरी मौत हो जानी है। तेरे पिता दी केड़ी गल है, उन्हें तां खा हंडा लिया है, उन्हें तां अपनी जिंदगी नूं भोग लिया है। तू तां अजे 17 साल दा छोटा जिहा नौजवान है, तू इस्लाम धर्म नूं धारण कर लै, असीं तैनूं अहलकारियां देवांगे, नवाबियां देवांगे, सुंदर औरतां देवांगे। शहबाज सिंह इन्ना बेहोशी दी हालत च बोल नहीं सकिया। एक काजी अब्दुल हक फिर शबेग सिंह दे कोल गया है और जाके कहंदा शबेग सिंह तू तां अपनी जिंदगी नूं जीव लिया, तू तां मर भी जावे ते कोई गल नहीं, अपने पुत्र नूं सुनेहा भेज दे कि ओ जिउंदा रहे, इस्लाम धर्म नूं धारण कर लवे, तेरी कुल जिउंदी रह सकदी है। उस वेले शबेग सिंह ने जवाब दिता है, काजी साहब हमरे कारण गुल कुले गवाई, हम कुल राखें कौन बढ़ाई। काजी साहब इस धर्म दे उपरों तां गुरु ने अपनी कुल दे सीस मेरी झोली च पा दिते, अज मैं उस कुल नूं बचाउण दे वास्ते गुरु दी सिੱਖੀ नूं छड्ड देवां। ते साडे ते गुरु पातशाह ने सानू सिद्धांत ही दिता है, हमरी जात पात कुल सतगुर, हम वेचियो सिर गुर कै। असी गुरु नूं सिर दे दिता है। साडी जात, साडी पात, साडी कुल, साडी वंश, साडे एंसेस्टर्स, वो सब कुछ गुरु है। आ जिहड़ी तुसी तस्वीर वेख रहे हो, ये तस्वीर राष्ट्रीय सिख संगत ते राष्ट्रीय स्वयं सेवक संघ वालों प्रकाशित एक मैगजीन संगत संदेश दी है। इस दे विच राम गुरु गोबिंद सिंह महाराज नूं आशीर्वाद दे रहा है
ਔਰ ਇਸ ਤੋਂ ਇਲਾਵਾ ਇੱਕ ਕਾਰਡ ਵੀ ਪ੍ਰਕਾਸ਼ਿਤ ਕੀਤਾ ਗਿਆ ਵਿਸਾਖੀ ਦੇ ਉੱਪਰ, ਜਿੱਥੇ ਰਾਮ ਦੇ ਪੇੜ ਦੇ ਵਿੱਚ ਗੁਰੂ ਸਾਹਿਬ ਨੂੰ ਵਿਖਾਇਆ ਗਿਆ। ਉਸ ਗੁਰੂ ਸਾਹਿਬਾਨ ਨੂੰ ਜਿਨ੍ਹਾਂ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਇਸ ਮੈਗਜ਼ੀਨ ਦੇ ਵਿੱਚ ਇੱਕ ਆਰਟੀਕਲ ਲਿਖਿਆ ਗਿਆ ਜਿਸ ਦਾ ਲੇਖਕ ਅਮਰਨਾਥ ਸਿੰਘ ਹੈ। ਉਸ ਲਿਖਾਰੀ ਨੇ ਲਿਖਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਿਚਾਰਧਾਰਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੀਵਨ ਜਾਂਚ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦਾ ਸੰਘਰਸ਼ ਰਾਮ ਦੇ ਨਾਲ ਬੜਾ ਮਿਲਦਾ ਹੈ। ਉਹ ਕਹਿੰਦਾ ਹੈ ਕਿ ਗੁਰੂ ਰਾਮ ਨੇ ਵੀ ਗਰੀਬ ਲੋਕਾਂ ਦੇ ਵਾਸਤੇ ਸੰਘਰਸ਼ ਕੀਤਾ ਹੈ, ਗੁਰੂ ਨੇ ਵੀ ਗਰੀਬਾਂ ਦੇ ਵਾਸਤੇ ਸੰਘਰਸ਼ ਕੀਤਾ ਹੈ। ਉਹ ਕਹਿੰਦਾ ਹੈ ਕਿ ਰਾਮ ਨੇ ਵੀ ਆਪਣੇ ਪਰਿਵਾਰ ਨੂੰ ਛੱਡਿਆ, ਗੁਰੂ ਨੇ ਵੀ ਆਪਣੇ ਪਿਤਾ ਦਾ ਬਲਿਦਾਨ ਦਿੱਤਾ ਹੈ। ਉਹ ਕਹਿੰਦਾ ਹੈ ਕਿ ਰਾਮ ਨੇ ਵੀ ਆਪਣੇ ਪੁੱਤਰਾਂ ਦਾ ਵਿਛੋੜਾ ਸਹਿਆ ਹੈ ਤੇ ਗੁਰੂ ਨੇ ਵੀ ਆਪਣੇ ਪੁੱਤਰਾਂ ਦਾ ਵਿਛੋੜਾ ਸਹਿਆ ਹੈ। ਪਰ ਸ਼ਾਇਦ ਲੋਕ ਇਸ ਸਿੱਖ ਇਤਿਹਾਸ ਨੂੰ ਜਾਣਦੇ ਨਹੀਂ। ਜੇਕਰ ਵਾਲਮੀਕੀ ਰਾਮਾਇਣ ਨੂੰ ਪੜ੍ਹੀਏ, ਜਿਹੜੇ ਕਹਿੰਦੇ ਨੇ ਕਿ ਰਾਮ ਨੇ ਦਲਿਤਾਂ ਦਾ ਸਾਥ ਦਿੱਤਾ ਹੈ, ਰਾਮ ਦੇ ਰਾਜ ਦੇ ਵਿੱਚ ਇੱਕ ਵਸ਼ਿਸ਼ਟ ਨਾਂ ਦਾ ਪੰਡਤ ਆਉਂਦਾ ਹੈ ਜਿਹੜਾ ਰਾਮ ਦਾ ਕੁੱਲ ਗੁਰੂ ਬਣਦਾ ਹੈ। ਰਾਮ ਦਾ ਕੁੱਲ ਗੁਰੂ ਰਾਮ ਦੇ ਨੇੜੇ ਬੈਠਾ, ਉੱਥੇ ਇੱਕ ਪੰਡਤ ਆ ਕੇ ਅਰਦਾਸ ਕਰਦਾ ਹੈ, ਕਹਿੰਦਾ ਰਾਮ ਤੇਰੇ ਰਾਜ ਦੇ ਵਿੱਚ ਮੇਰੇ ਪੁੱਤਰ ਦੀ ਮੌਤ ਹੋ ਗਈ ਹੈ। ਰਾਮ ਆਪਣੇ ਕੁੱਲ ਗੁਰੂ ਨੂੰ ਪੁੱਛਦਾ ਹੈ ਕਿ ਮੌਤ ਕਿਉਂ ਹੋਈ ਹੈ। ਕੁੱਲ ਗੁਰੂ ਵਿਸ਼ਿਸ਼ਟ ਜਵਾਬ ਦਿੰਦਾ ਹੈ, ਕਿਉਂਕਿ ਤੇਰੇ ਰਾਜ ਦੇ ਵਿੱਚ ਕੋਈ ਸ਼ੂਦਰ, ਕੋਈ ਗਰੀਬ ਭਗਤੀ ਕਰ ਰਿਹਾ ਹੈ, ਕਿਉਂਕਿ ਰਾਮ ਦੇ ਰਾਜ ਦੇ ਵਿੱਚ ਗਰੀਬ ਭਗਤੀ ਨਹੀਂ ਕਰ ਸਕਦਾ। ਰਾਮ ਉਸੇ ਵੇਲੇ ਤਲਵਾਰ ਲੈ ਕੇ ਜੰਗਲ ਦੇ ਵਿੱਚ ਲੱਭਣ ਜਾਂਦਾ ਹੈ, ਜਾ ਕੇ ਵੇਖਦਾ ਇੱਕ ਦਲਿਤ ਜਾਤੀ ਨਾਲ ਸੰਬੰਧਿਤ ਸ਼ੰਭੂਕ ਨਾਂ ਦਾ ਨੌਜਵਾਨ ਭਗਤੀ ਕਰ ਰਿਹਾ ਹੈ। ਰਾਮ ਆਪਣੀ ਤਲਵਾਰ ਦੇ ਨਾਲ ਉਸਦਾ ਸਿਰ ਕੱਟ ਕੇ ਲੈ ਕੇ ਆਉਂਦਾ ਹੈ, ਕਿਉਂਕਿ ਰਾਮ ਦੇ ਰਾਜ ਦੇ ਵਿੱਚ ਗਰੀਬ ਭਗਤੀ ਨਹੀਂ ਕਰ ਸਕਦਾ। ਤੇ ਇਹ ਉਹ ਗੁਰੂ ਹੈ ਜਿਸ ਨੇ ਵੰਗਾਰ ਕੇ ਇਕੱਠ ਦੇ ਵਿੱਚ ਕਿਹਾ ਸੀ ਕਿ ਜਿਨਕੀ ਜਾਤ ਪਾਤ ਕੁਲ ਮਾਹੀ ਸਰਦਾਰੀ ਨਾ ਭਈ ਕਦਾਹੀ, ਤਿਨਹੀ ਕੋ ਸਰਦਾਰ ਬਣਾਉ ਤਬੇ ਗੋਬਿੰਦ ਸਿੰਘ ਨਾਮ ਕਹਾਉ। ਤੇ ਦੂਸਰੇ ਬੰਨੇ ਕਿਹਾ ਜਾਂਦਾ ਹੈ ਕਿ ਰਾਮ ਦੇ ਜੀਵਨ ਦੀ ਕੁਰਬਾਨੀ ਗੁਰੂ ਸਾਹਿਬ ਦੇ ਜੀਵਨ ਦੇ ਨਾਲ ਰਲਦੀ ਹੈ। ਤੇ ਗੁਰੂ ਸਵਾਰਿਓ, ਜਦੋਂ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀਆਂ ਉਹਨਾਂ ਘਟਨਾਵਾਂ ਨੂੰ ਯਾਦ ਕਰਦਾ ਹਾਂ ਤੇ ਸੋਚਦਾ ਕਿਹੜਾ ਸਮਾਂ ਸੀ ਜਦੋਂ ਗੁਰੂ ਪਾਤਸ਼ਾਹ ਨੇ ਆਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਿਆ। ਸਰਸਾ ਦੀ ਕੰਢੇ ਤੇ ਬੜਾ ਘਮਸਾਨ ਦਾ ਜੰਗ ਹੋਇਆ। ਭਾਈ ਜੀਵਨ ਸਿੰਘ ਜੀ, ਭਾਈ ਆਲਮ ਸਿੰਘ ਜੀ, ਸਰਦਾਰ ਉਦੇ ਸਿੰਘ ਵਰਗੇ ਜਰਨੈਲ ਇੱਥੇ ਸ਼ਹੀਦ ਹੋਏ। ਭਾਈ ਬਚਿੱਤਰ ਸਿੰਘ ਵਰਗੇ ਜਰਨੈਲ ਇਸ ਸਥਾਨ ਤੇ ਜ਼ਖਮੀ ਹੋਏ। ਅਖੀਰ ਗੁਰੂ ਸਾਹਿਬ ਆਪਣੇ 40 ਸਿੰਘਾਂ ਦੇ ਨਾਲ ਚਮਕੌਰ ਦੀ ਗੜੀ ਵਿੱਚ ਪਹੁੰਚੇ। ਚਮਕੌਰ ਦੀ ਗੜੀ ਵਿੱਚ ਪਹੁੰਚਣ ਤੋਂ ਬਾਅਦ ਸਾਹਿਬ ਅਜੀਤ ਸਿੰਘ ਨੂੰ ਗੁਰੂ ਪਾਤਸ਼ਾਹ ਨੇ ਮੈਦਾਨੇ ਜੰਗ ਦੇ ਵਿੱਚ ਆਪ ਤਿਆਰ ਕਰਕੇ ਭੇਜਿਆ। ਗੁਰੂ ਪਾਤਸ਼ਾਹ ਨੇ ਸਾਹਿਬ ਅਜੀਤ ਸਿੰਘ ਨੂੰ ਕਿਹਾ ਹੈ, ਬੇਟਾ ਤੁਮੀ ਹੋ ਪੰਥ ਕੇ ਬੇੜੇ ਕੇ ਖਵਈਆ, ਸਰ ਭੇਟ ਕਰੋ ਤਾਂ ਕਿ ਚਲੇ ਧਰਮ ਕੀ ਨਈਆ। ਜਦੋਂ ਮੈਂ ਪਿਤਾ ਵੱਲੋਂ ਪੁੱਤਰ ਨੂੰ ਇਸ ਗੱਲ ਕਰਨ ਦਾ ਜ਼ਿਕਰ ਕਰਦਾ ਹੈ ਤਾਂ ਦੁਨੀਆ ਦੇ ਇਤਿਹਾਸ ਵੱਲ ਝਾਤੀ ਮਾਰਦਾ ਤਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਕੋਈ ਐਸਾ ਪਿਤਾ ਨਜ਼ਰ ਨਹੀਂ ਆਉਂਦਾ ਜਿਹੜਾ ਪੁੱਤਰ ਨੂੰ ਸ਼ਹੀਦ ਹੋਣ ਵਾਸਤੇ ਭੇਜ ਰਿਹਾ ਹੋਵੇ। ਪੜ੍ਹ ਕੇ ਵੇਖ ਲਓ ਦੁਨੀਆ ਦਾ ਇਤਿਹਾਸ। ਜਿਸ ਵੇਲੇ ਅਰਜੁਨ ਦੇ ਪੁੱਤਰ ਅਭਿਮਨਯੂ ਦੀ ਮੌਤ ਹੁੰਦੀ ਹੈ, ਅਰਜੁਨ ਰੋਂਦਾ ਹੈ। ਹਜ਼ਰਤ ਇਬਰਾਹੀਮ ਦੇ ਪੁੱਤਰ ਦੀ ਬਲੀ ਦੀ ਗੱਲ ਚੱਲਦੀ ਹੈ। ਹਜ਼ਰਤ ਇਬਰਾਹੀਮ ਆਪਣੀ ਅੱਖਾਂ ਤੇ ਪੱਟੀ ਬੰਨ ਲੈਂਦੇ ਨੇ ਕਿ ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪੁੱਤਰ ਦੀ ਮੌਤ ਨਹੀਂ ਵੇਖ ਸਕਦਾ। ਜੀਸਸ ਕ੍ਰਾਈਸਟ ਨੂੰ ਸਲੀਬ ਤੇ ਚੜਾਇਆ ਜਾਂਦਾ ਹੈ ਤੇ ਅੱਜ ਵੀ ਤੁਸੀਂ ਬਾਈਬਲ ਦਾ ਨਿਊ ਟੈਸਟਾਮੈਂਟ ਪੜ੍ਹ ਕੇ ਵੇਖ ਲਓ, ਬੜਾ ਕਹਿੰਦਾ ਓ ਗॉड ਪਲੀਜ਼ ਟੇਕ ਅਵੇ ਦਿਸ ਕੱਪ ਆਫ ਸੌਰੋਜ਼ ਫਰੋਮ ਮੀ। ਉਹ ਰੱਬਾ, ਦੁੱਖਾਂ ਦਾ ਪਿਆਲਾ ਮੇਰੇ ਤੋਂ ਦੂਰ ਲੈ ਜਾ। ਇੱਕ ਉਹ ਗੁਰੂ ਹੈ ਜਿਸ ਦੇ ਇੱਕ ਪੁੱਤ ਦੀ ਲਾਸ਼ ਮੈਦਾਨੇ ਜੰਗ ਦੇ ਵਿੱਚ ਪਈ ਹੈ, ਦੂਸਰੇ ਛੋਟੇ ਪੁੱਤਰ ਨੂੰ ਮੈਦਾਨੇ ਜੰਗ ਦੇ ਵਿੱਚ ਭੇਜ ਰਹੇ ਨੇ, ਪਰ ਗੁਰੂ ਸਾਹਿਬ ਦੀ ਖਾਹਿਸ਼ ਬੜੀ ਵੱਖਰੀ ਹੈ। गुरु साहब कह रहे ने, लो आओ बेटा आओ तुम्हें खूब सजा दे, छोटी सी तेग छोटी सी कलगी सजा दे, लो जाओ बेटा जुद्ध में जो जौहर दिखाना, दुश्मन हो खौफ दंग रह जाए जमाना। फिर खाहिश बड़ी वखरी है। असी सारे परिवारां वाले हैं, पिता दा पुत्र दी मौत नूं चरना बड़ा औखा हुंदा है, पर इत्थे गुरु साहब दी खाहिश पता की है, बेटा खाहिश है तुम्हें तेग चलाते हुए देखें, हम आंख से बरशी तुम्हें खाते हुए देखें। मैं अपनियां अखां दे सामने तेनू शहीद हुंदा वेखना चाहुंदा। शायद ऐसा गुरु, शायद ऐसा मर्द अगंबड़ा, शायद ऐसा मर्दे कामल
ਦੁਨੀਆ ਦੇ ਇਤਿਹਾਸ ਨੂੰ ਫੋਲ ਕੇ ਵੇਖ ਲਈਏ, ਨਜ਼ਰ ਨਹੀਂ ਆਉਂਦਾ। RSS ਦੀ ਵਿਦਿਆ ਭਾਰਤੀ ਸੰਸਥਾ ਦੇ ਵੱਲੋਂ ਇੱਕ ਕਿਤਾਬ ਪ੍ਰਕਾਸ਼ਿਤ ਕੀਤੀ ਗਈ, ਜਿਸ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਨੂੰ ਓਮ ਦੀ ਵਿਚਾਰਧਾਰਾ ਦੇ ਸੂਚਕ ਦਰਸਾਇਆ ਗਿਆ। ਇਸ ਤੋਂ ਇਲਾਵਾ ਹੋਰ ਵੀ ਅਨੇਕਾਂ ਕਈ ਕੈਲੰਡਰ, ਕਈ ਕਿਤਾਬਾਂ ਐਸੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ। ਪਿਛਲੇ 5000 ਸਾਲ ਤੋਂ ਲੈ ਕੇ ਜੇਕਰ ਅਸੀਂ ਦੁਨੀਆ ਦੇ ਧਰਮਾਂ ਦਾ ਅਧਿਐਨ ਕਰੀਏ ਤਾਂ ਹਿੰਦੁਸਤਾਨ ਦੇ ਖਿੱਤੇ ਦੇ ਵਿੱਚ ਜਿੰਨੇ ਵੀ ਧਰਮ ਗ੍ਰੰਥ ਲਿਖੇ ਗਏ ਨੇ, ਸਾਰਿਆਂ ਦੀ ਆਰੰਭਤਾ ਓਮ ਨਾਲ ਹੁੰਦੀ ਹੈ। ਔਰ ਹੈਰਾਨਗੀ ਦੀ ਗੱਲ ਹੈ ਕਿ ਅਜੇ ਤੱਕ ਦੁਨੀਆ ਦਾ ਇੱਕ ਵੀ ਵਿਦਵਾਨ ਐਸਾ ਨਹੀਂ ਜਿਹੜੇ ਓਮ ਸ਼ਬਦ ਦੇ ਸਪਸ਼ਟ ਅਰਥ ਦੱਸ ਸਕੇ। ਮੈਕਸ ਮੂਲਰ ਲਿਖਦਾ ਹੈ ਕਿ ਇਸ ਦਾ ਅਰਥ ਹਾਂਜੀ ਹੈ। ਜਿਹੜੇ ਆਰੀਆ ਸਮਾਜੀ ਨੇ ਉਹ ਇਸ ਦੇ ਅਰਥ ਆਕਾਰ, ਆਕਾਰ ਤੇ ਮਕਾਰ ਕਰਦੇ ਨੇ। ਜਿਹੜੇ ਜੋਗਮਤ ਵਾਲੇ ਨੇ ਉਹ ਇਸ ਦੇ ਅਰਥ ਜਾਗਤ ਅਵਸਥਾ, ਸੁਪਨ ਅਵਸਥਾ ਤੇ ਸੁਖੋਪਿਤ ਅਵਸਥਾ ਕਰਦੇ ਨੇ। ਵੈਦਿਕ ਮਤ ਦੇ ਧਾਰਨੀ ਰਜੋਗੁਣ ਤੇ ਤਮੋਗੁਣ, ਸਤੋਗੁਣ ਦੀ ਇਹਦੀ ਉਦਾਹਰਨ ਲੈ ਕੇ ਕਹਿੰਦੇ ਨੇ ਕਿ ਜਿਹੜਾ ਓਮ ਸ਼ਬਦ ਹੈ ਬ੍ਰਹਮਾ, ਵਿਸ਼ਨੂੰ ਔਰ ਸ਼ਿਵ ਦਾ ਸੂਚਕ ਹੈ। ਔਰ ਹਿੰਦੁਸਤਾਨੀ ਵਿਚਾਰਧਾਰਾ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਤਿੰਨ ਦੇਵਤੇ ਦੁਨੀਆ ਦੀ ਕਾਰ ਨੂੰ ਚਲਾਉਂਦੇ ਨੇ। ਇੱਕ ਦੁਨੀਆ ਨੂੰ ਪੈਦਾ ਕਰਦਾ ਹੈ, ਇੱਕ ਦੁਨੀਆ ਨੂੰ ਖਾਣ ਵਾਸਤੇ ਦਿੰਦਾ ਹੈ, ਇੱਕ ਦੁਨੀਆ ਨੂੰ ਖਤਮ ਕਰਦਾ ਹੈ। ਔਰ ਧੁਰ ਕੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਗੁਰੂ ਦਾ ਦਰਜਾ ਹੈ, ਕੇਵਲ ਤੇ ਕੇਵਲ ਦੁਨੀਆ ਦੇ ਐਸੇ ਗ੍ਰੰਥ ਨੇ ਜਿਨ੍ਹਾਂ ਦੀ ਆਰੰਭਤਾ ਇੱਕ ਓੰਕਾਰ ਦੇ ਨਾਲ ਹੁੰਦੀ ਹੈ। ਗੁਰੂ ਸਾਹਿਬ ਨੇ ਇੱਕ ਓੰਕਾਰ ਲਿਖ ਕੇ ਓਮ ਦੀ ਵਿਚਾਰਧਾਰਾ ਨੂੰ ਰੱਦ ਕੀਤਾ ਹੈ। ਔਰ ਬੜਾ ਸਪਸ਼ਟ ਲਿਖਿਆ ਜਪਜੀ ਸਾਹਿਬ ਦੇ ਵਿੱਚ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ, ਜਿਵ ਤਿਸ ਭਾਵੈ ਤਿਵੇਂ ਚਲਾਵੈ, ਜਿਵ ਹੋਵੇ ਫਰਮਾਨ। ਇਹ ਕੋਈ ਤਿੰਨ ਵੱਖਰੀਆਂ ਸ਼ਕਤੀਆਂ ਨਹੀਂ, ਕੇਵਲ ਇੱਕ ਹੀ ਸੰਸਾਰ ਨੂੰ ਪੈਦਾ ਕਰਨ ਵਾਲਾ ਹੈ, ਇੱਕ ਹੀ ਸੰਸਾਰ ਨੂੰ ਚਲਾਉਣ ਵਾਲਾ ਹੈ ਔਰ ਇੱਕ ਹੀ ਸੰਸਾਰ ਨੂੰ ਖਤਮ ਕਰਨ ਵਾਲਾ ਹੈ। ਸੋ ਉਹ ਜਿਹੜੀ ਓਮ ਦੀ ਬਹੁਦੇਵ ਪ੍ਰਣਾਲੀ ਸੀ, ਗੁਰੂ ਪਾਤਸ਼ਾਹ ਨੇ ਉਸ ਨੂੰ ਇੱਕ ਓੰਕਾਰ ਲਿਖ ਕੇ ਖਤਮ ਕੀਤਾ। ਪਰ ਇਹ ਗੱਲ ਇੱਥੋਂ ਤੱਕ ਸੀਮਿਤ ਨਾ ਰਹੀ। ਇਹਨਾਂ ਨੇ ਇੱਕ ਓੰਕਾਰ ਦੀ ਬੇਅਦਬੀ ਕਰਨ ਦੇ ਵਾਸਤੇ ਪੰਜਾਬ ਦੇ ਵਿੱਚ ਸਾਰੇ ਸ਼ਹਿਰਾਂ ਦੇ ਵਿੱਚ RSS ਨੇ ਐਸੇ ਪੋਸਟਰ ਛਪਾ ਕੇ ਲਾਏ ਜਿੱਥੇ ਇੱਕ ਦੇਵੀ ਦੇ ਪੈਰਾਂ ਦੇ ਵਿੱਚ ਇੱਕ ਓੰਕਾਰ ਸ਼ਬਦ ਦੀ ਵਰਤੋਂ ਕੀਤੀ ਗਈ। ਇਸ ਦੇ ਨਾਲ ਜਿੱਥੇ ਸਿੱਖ ਵਿਚਾਰਧਾਰਾ ਔਰ ਸਿੱਖ ਸਿਧਾਂਤਾਂ ਦੇ ਉੱਪਰ ਅਕਹਿ ਤੇ ਅਸਹਿ ਹਮਲਾ ਕੀਤਾ ਗਿਆ, ਉਸ ਦੇ ਨਾਲ ਨਾਲ ਸਿੱਖ ਭਾਵਨਾਵਾਂ ਨੂੰ ਵੀ ਟੁੰਬਿਆ ਗਿਆ। ਆ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ 6ਵੀਂ ਕਲਾਸ ਦੀ ਪੜ੍ਹਾਈ ਜਾ ਰਹੀ ਕਿਤਾਬ ਭਾਰਤੀ ਦੀ ਤਸਵੀਰ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੰਮ੍ਰਿਤ ਛਕਾਉਣ ਦਾ ਨਜ਼ਾਰਾ ਵਿਖਾਇਆ ਜਾ ਰਿਹਾ ਹੈ, ਜਿੱਥੇ ਗੁਰੂ ਸਾਹਿਬ ਨੇ ਇੱਕ ਬੜੇ ਨੌਟੰਕੀ ਜੇ ਕਲਾਕਾਰ ਵਰਗੇ ਕੱਪੜੇ ਪਾਏ ਨੇ, ਖੁਦ ਵੀ ਕਿਰਪਾਨ ਨਹੀਂ ਪਹਿਨੀ, ਔਰ ਤੁਸੀਂ ਵੇਖ ਰਹੇ ਹੋ ਜਿਵੇਂ ਦਾ ਮਾਹੌਲ ਬਣਾਇਆ ਗਿਆ। ਔਰ ਇਸ ਕਿਤਾਬ ਦੇ ਵਿੱਚ ਜੋ ਲਿਖਿਆ ਹੈ, ਇਸ ਕਿਤਾਬ ਦੇ ਨਾਲ ਇੱਕ ਕਿਤਾਬ ਹੋਰ ਆਈ ਸੀ, ਰਬਾਨੀ। ਇਹਨਾਂ ਦੋ ਕਿਤਾਬਾਂ ਦੇ ਵਿੱਚ ਇਹ ਗੱਲ ਸਿੱਧ ਕੀਤੀ ਗਈ ਹੈ ਕਿ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਤੋਂ ਬਾਅਦ ਹਰਮੰਦਰ ਸਾਹਿਬ ਦੇ ਜਿਹੜੇ ਮੁੱਖ ਗ੍ਰੰਥੀ ਨਿਯੁਕਤ ਕੀਤੇ ਗਏ ਸਨ, ਭਾਈ ਚੈਂਚਲ ਸਿੰਘ ਜੀ, ਉਹ ਹਰਮੰਦਰ ਸਾਹਿਬ ਦੇ ਵਿੱਚ ਹੀ ਨਾਈ ਪੁਣੇ ਦਾ ਕਿੱਤਾ ਕਰਿਆ ਕਰਦੇ ਸਨ। ਇਸ ਤੋਂ ਇਲਾਵਾ ਇਸ ਕਿਤਾਬ ਦੇ ਵਿੱਚ ਇਹ ਲਿਖਿਆ ਗਿਆ ਕਿ ਭਾਈ ਸਾਹਿਬ ਸਿੰਘ ਪਿਆਰਾ, ਜਿਸ ਦਾ ਸੰਬੰਧ ਨਾਈ ਬਰਾਦਰੀ ਦੇ ਨਾਲ ਸੀ, ਉਹ ਵੀ ਇਹੀ ਕਿੱਤਾ ਕਰਦਾ ਰਿਹਾ। ਜਦੋਂ ਕਿ ਇਹ ਦੋਹੇ ਪਰਿਵਾਰ ਜਿਹੜੇ ਨੇ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਗੁਰਸਿੱਖੀ ਵਿਚਾਰਧਾਰਾ ਦੇ ਨਾਲ ਜੁੜੇ ਸਨ, ਪਰ 6ਵੀਂ ਕਲਾਸ ਦੇ ਬੱਚਿਆਂ ਨੂੰ ਇਹ ਪੜ੍ਹਾਇਆ ਜਾ ਰਿਹਾ ਹੈ। ਔਰ ਇਹ ਸਭ ਕੁਝ ਜਿਹੜਾ ਹੈ ਅੱਜ ਪੰਜਾਬ ਦੇ ਬਲਕਿ ਹਿੰਦੁਸਤਾਨ ਦੇ ਵਿਦਿਅਕ ਸੰਸਥਾਵਾਂ ਦੇ ਵਿੱਚ ਇਸ ਰੂਪ ਦੇ ਵਿੱਚ ਪੜ੍ਹਾਇਆ ਜਾ ਰਿਹਾ ਹੈ ਕਿ ਸਾਡੇ ਛੋਟੇ ਛੋਟੇ ਬੱਚਿਆਂ ਦੀ ਮਾਨਸਿਕ ਸਤ੍ਹਾ ਦੇ ਉੱਪਰ ਸਾਡੇ ਇਤਿਹਾਸ ਦੇ ਜਿਹੜੇ ਸੁਨਹਿਰੀ ਵਰਕੇ ਨੇ, ਉਹ ਇਤਿਹਾਸ ਜਿਸ ਨੂੰ ਅਸੀਂ ਆਪਣੇ ਖੂਨ ਦਾ ਕੰਗੂ ਪਾ ਕੇ ਲਿਖਿਆ ਹੈ, ਉਹ ਇਤਿਹਾਸ ਜਿਹੜਾ ਅਸੀਂ ਤੇਗਾਂ ਦੀਆਂ ਨੋਕਾਂ ਦੇ ਨਾਲ ਲਿਖਿਆ ਹੈ, ਉਸ ਇਤਿਹਾਸ ਨੂੰ ਕਲੰਕਿਤ ਕਰ ਦਿੱਤਾ ਜਾਵੇ। ਇਸੇ ਤਰ੍ਹਾਂ ਹੀ ਇੱਕ ਕਿਤਾਬ ਛਾਪੀ ਗਈ, ਸ਼੍ਰੀ ਦੁਰਗਾ ਉਸਤਤੀ, ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਵੀ ਦਾ ਪੁਜਾਰੀ ਸਿੱਧ ਕੀਤਾ ਗਿਆ। ਉਸ ਗੁਰੂ ਸਾਹਿਬਾਨ ਨੂੰ ਜਿਨ੍ਹਾਂ ਦੀ ਵਿਚਾਰਧਾਰਾ ਹੈ ਕਿ ਬਿਨ ਕਰਤਾਰ ਨ ਕਿਰਤਮ ਮਾਨੋ, ਆਦ ਅਜੋਨ ਅਜੈ ਅਬਨਾਸੀ ਤਹਿ ਪਰਮੇਸ਼ਰ ਜਾਨੋ, ਉਸ ਗੁਰੂ ਸਾਹਿਬਾਨ ਨੂੰ ਦੇਵੀ ਦੀ ਵਿਚਾਰਧਾਰਾ ਦਾ ਉਪਾਸ਼ਕ ਦਰਸਾਇਆ ਗਿਆ, ਜਿਨ੍ਹਾਂ ਦੀ ਰਚੀ ਹੋਈ ਬਾਣੀ 'ਚ ਅਸੀਂ ਰੋਜ਼ ਪੜ੍ਹਦੇ ਹਾਂ ਕਿ ਚੱਕਰ ਚਿਹਨ ਔਰ ਵਰਨ ਜਾਤ
और पात नहीं जय, रूप रंग और रेख भेख, को कह न सकत कह, अचल मूरत अनभव प्रकाश, अमतोज कहीजै, कोट इंद्र इंद्राण, साहे सहान गणीजै। उस गुरु साहबान दी विचारधारा नूं जिन्हां ने सानू किरतमां नूं छड्ड के, किरतां नूं छड्ड के करतार दे नाल जोड़न दा महान फलसफे दे नाल जोड़िया, अज उन्हां नूं देवी पूजा दे नाल जोड़िया जा रहा है। जिन्हां ने कहा सी अनहद रूप अनाहद बानी, चरण शरण जाके बस्त भवानी। ते असी रोज गुरु ग्रंथ साहब महाराज दे विच पढ़दे हैं कि देवी देवा पूजिए भाई, क्या मांगो क्या दे। सिख देवी दा पुजारी नहीं, सिखां दा गुरु देवी दा पुजारी नहीं, पर सिख गुरु साहबान नूं देवी दा पुजारी सिद्ध करन दे वास्ते इन्हां वल्लों ऐसियां तस्वीरां जिहड़ियां प्रकाशित कीतियां जा रहीआं ने। इसे तरह ही कुछ पंथ विरोधी विचारधारा दे चित्रकारां वल्लों ये जिहड़ी तस्वीर है, ये शिवलिंग दे विच एक ओंकार शब्द की वरतों की गई। हालांकि सिख रोज अपने नितनेम दे विच ये गल कहंदा है, काहू लै पाहन पूज धरियो सिर, काहू लै लिंग गरे लटकायो, काहू लख्यो हर अवाची दिशा में, काहू पसाह को शीस नवायो, कऊ बतानक पूजत है पस, कऊ मृतानक पूजन धायो, कूर किरिया उर्जो सब ही जग, श्री भगवान को भेद न पायो। सिख ऐसी लिंग पूजा अश्लील पूजा नहीं करता, पर सिख विचारधारा नूं तोड़ मरोड़ के पेश करन दे वास्ते इन्हां वल्लों ये कीता गया। आ जिहड़ी तुसीं किताब वेख रहे हो, ये सुरुचि प्रकाशन जिहड़ी कि RSS दी एक पबलिशर कंपनी है, उन्हां ने प्रकाशित कीती, जिस किताब का नाम है जियो तो ऐसे जियो। इहदे विच ये लिखिया गया। इस तो अलावा वचनेश त्रिपाठी नाम के एक लेखक ने अपने एक आर्टिकल अपूर्व बलिदान नामधारी सिखों का, ਉਹਦੇ ਵਿੱਚ ਲਿਖਿਆ कि गुरु गोबिंद सिंह महाराज ने गुरु ग्रंथ साहब ਨੂੰ गुरगद्दी नहीं दी। गुरु गोबिंद सिंह महाराज ने एक बालक सिंह नाम के व्यक्ति ਨੂੰ गुरगद्दी दी। बालक सिंह ने राम सिंह ਨੂੰ गुरगद्दी दी, राम सिंह ने प्रताप सिंह ਨੂੰ गुरगद्दी दी, प्रताप सिंह ने जगजीत सिंह ਨੂੰ गुरगद्दी दी। इस करके सिखां दा 14वां गुरु हुण सतगुरु जगजीत सिंह नामधारी है। गुरु सवारियो, बाबा राम सिंह भैणी दे विखे इन्हां दा जन्म होया और अपने मामे काबल सिंह दे राही यह महाराजा रणजीत सिंह दी फौज दे विच भर्ती होए सी। कंवर नौनिहाल सिंह दी फौज दे विच रहे ने ते जदों अटक दे नेड़े एक दरिया दे नेड़े लड़ाई हुई है, उदों ये अपनी बंदूक अटक दरिया दे विच सुट के भैणी साहब विखे आ गए। भैणी पिंड विच आके इन्हां ने सब तो पहला अपने घर पई गुरु ग्रंथ साहब दी बीड़ नूं अग लाई। ये गल मैं नहीं कह रहा, इन्हां दे स्रोत दसदे ने। मालविंदर प्रकाश नाम का एक ग्रंथ लिखदा है कि रफल सुट्टी बैठे हो अटंक, किहा साडे गल दे विच पिया सी इह कलंक। ਇਹ ਮਨੁੱਖ ਗੁਰੂ ਸਾਹਿਬ ਦੇ ਬਖਸ਼ੇ ਹੋਏ ਸ਼ਸਤਰਾਂ ਨੂੰ ਕਲੰਕ ਦੱਸਦਾ ਹੈ, ਜਦੋਂ ਕਿ ਅਸੀਂ ਤਾਂ ਗੁਰੂ ਦੇ ਸਨਮੁਖ ਕਹਿੰਦੇ ਆ ਕਿ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਔਰ ਤੀਰ ਸੈਫ ਸਰੋਈ ਸਹਿਥੀ ਯਹ ਹਮਾਰੇ ਪੀਰ। ਪਰ ਇਹਨਾਂ ਵੱਲੋਂ ਗੁਰੂ ਸਾਹਿਬਾਨ ਨੂੰ ਇੱਕ ਦੇਹਧਾਰੀ ਪ੍ਰਥਾ ਦੇ ਵਿੱਚ ਚਲਾਉਣ ਦੇ ਵਾਸਤੇ ਐਸੀਆਂ ਜਿੱਥੇ ਤਸਵੀਰਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ ਕਿ ਅੰਮ੍ਰਿਤ ਐਵੇਂ ਛਕਾਇਆ ਜਾਂਦਾ ਹੈ ਪੈਰਾਂ ਦੇ ਵਿੱਚ ਜੋੜੇ ਪਾ ਕੇ ਬਿਨਾਂ ਕਿਰਪਾਨਾਂ ਤੋਂ, ਉੱਥੇ ਦੂਜੇ ਪਾਸੇ RSS ਦੇ ਜਿਹੜੇ ਮੁਖੀ ਨੇ ਉਹ ਇਹਨਾਂ ਦੇ ਡੇਰਿਆਂ ਤੇ ਜਾ ਕੇ ਇਹਨਾਂ ਨੂੰ ਮਿਲਦੇ ਨੇ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਸਿੱਖ ਕੌਮ ਦੀ ਵਿਚਾਰਧਾਰਾ ਨੂੰ ਤੋੜਨ ਦੇ ਵਾਸਤੇ, ਮਰੋੜਨ ਦੇ ਵਾਸਤੇ, ਸਿੱਖ ਇਤਿਹਾਸ ਨੂੰ ਵਿਗਾੜਨ ਦੇ ਵਾਸਤੇ ਔਰ ਸਾਡੇ ਧਰਮ ਦੇ ਵਿੱਚ ਵੰਡੀਆਂ ਪਾਉਣ ਦੇ ਵਾਸਤੇ ਇਹ ਲੋਕ ਇੰਨੇ ਤਤਪਰ ਹੋ ਚੁੱਕੇ ਨੇ। ਇਸੇ ਤਰ੍ਹਾਂ ਆ ਜਿਹੜੀ ਕਿਤਾਬ ਤੁਸੀਂ ਵੇਖ ਰਹੇ ਹੋ, ਸਿੱਖ ਇਤਿਹਾਸ ਮੇਂ ਸ਼੍ਰੀ ਰਾਮ ਜਨਮ ਭੂਮੀ, ਇਸ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਸਿੱਖ ਇਤਿਹਾਸ ਦੇ ਵਿੱਚ ਜਿਹੜੇ ਗੁਰੂ ਸਾਹਿਬਾਨ ਹੋਏ ਨੇ ਉਹ ਸਾਰੇ ਹੀ ਰਾਮ ਦੇ ਪੁਜਾਰੀ ਸਨ ਔਰ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਸੀਸ ਨਹੀਂ ਦਿੱਤਾ, ਬਲਕਿ ਗੁਰੂ ਸਾਹਿਬ ਨੇ ਤਾਂ ਆਪਣੇ ਹੀ ਧਰਮ ਦੀ ਰੱਖਿਆ ਕੀਤੀ ਹੈ। ਇਸ ਕਿਤਾਬ ਦਾ ਲਿਖਾਰੀ ਲਿਖਦਾ ਹੈ ਕਿ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਉਹਨਾਂ ਨੇ ਗਲ ਦੇ ਵਿੱਚ ਜਨੇਊ ਪਾਇਆ ਹੋਇਆ ਸੀ। ਹਾਲਾਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜਾ ਸਪਸ਼ਟ ਕਰਦੇ ਨੇ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ
ਕੀਨੋ ਬਡੂ ਕਲੂ ਮੈਂ ਸਾਕਾ, ਕਿ ਮੇਰੇ ਪਿਤਾ ਨੇ, ਤਾਕਾ ਤੋਂ ਭਾਵ ਹੈ ਉਹਨਾਂ ਦਾ, ਉਹਨਾਂ ਦੇ ਧਰਮ, ਉਹਨਾਂ ਦੀ ਧੋਤੀ, ਉਹਨਾਂ ਦੀ ਜਨੇਊ, ਉਹਨਾਂ ਦੇ ਟੋਪੀ ਨੂੰ ਬਚਾਉਣ ਦੇ ਵਾਸਤੇ ਆਪਣੇ ਸਰੀਰ ਦਾ ਠੀਕਰਾ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਭੰਨ ਦਿੱਤਾ। ਪਰ ਗੱਲ ਇੱਥੋਂ ਤੱਕ ਸੀਮਤ ਨਹੀਂ ਹੈ। ਆ ਜਿਹੜੇ ਗੁਰੂ ਸਾਹਿਬ ਦੇ ਨਾਲ ਸਿੱਖ ਸ਼ਹੀਦ ਹੋਏ ਨੇ, ਜਿਹੜੇ ਗੁਰੂ ਸਾਹਿਬ ਦੇ ਨਾਲ ਚੱਲ ਕੇ ਆਏ ਸੀ ਅਨੰਦਪੁਰ ਸਾਹਿਬ ਤੋਂ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਆਰੇ ਦੇ ਹੇਠ ਚੀਰ ਕੇ ਸ਼ਹੀਦ ਕੀਤਾ ਗਿਆ। ਗੁਰੂ ਕਾ ਇਹ ਸੂਰਮਾ ਫਿਰ ਵੀ ਮੁਖ ਤੋਂ ਗੁਰੂ ਪਾਤਸ਼ਾਹ ਦੀ ਬਾਣੀ ਨੂੰ ਉਚਾਰਦਾ ਰਿਹਾ ਔਰ ਆਪਣੇ ਸਵਾਸ ਦੇ ਨਾਲ ਆਰਾ ਪਿਆਰਾ ਲਗਤ ਦੀਆਂ ਗੱਲਾਂ ਕਰਦਾ ਰਿਹਾ। ਪਰ ਅੱਜ ਇਹਨਾਂ ਨੂੰ ਸਿੱਧ ਕੀਤਾ ਜਾ ਰਿਹਾ ਹੈ ਕਿ ਇਹ ਸ੍ਰੀ ਗੁਰੂ ਮਤੀ ਦਾਸ ਸ਼ਰਮਾ ਸਨ, ਜਿਸ ਦੇ ਵਿੱਚ ਇਹਨਾਂ ਦੀ ਦਾੜੀ ਕੱਟੀ ਹੋਈ ਹੈ। ਇਹਨਾਂ ਨੂੰ ਲਿਖਿਆ ਹੋਇਆ ਸ੍ਰੀ ਗੁਰੂ ਮਤੀ ਦਾਸ ਸ਼ਰਮਾ। ਔਰ ਇਹਦੇ ਨਾਲ ਇੱਕ ਮਹਾਵੀਰ ਨਾਂ ਦੇ ਲਿਖਾਰੀ ਨੇ ਜਿਹੜਾ ਇੱਕ ਲੇਖ ਲਿਖਿਆ ਹੈ, ਉਹ ਗੁਰੂ ਸਾਹਿਬਾਨ ਔਰ ਗੁਰ ਇਤਿਹਾਸ ਦੀ ਬੜੀ ਬੇਅਦਬੀ ਕਰਦਾ ਹੈ। ਉਹਦੇ ਵਿੱਚ ਲਿਖਿਆ ਗਿਆ ਹੈ ਕਿ ਆਪਣੀ ਮੌਤ ਨੂੰ ਵੇਖ ਕੇ ਸਿੱਖਾਂ ਦਾ ਗੁਰੂ ਬੜਾ ਘਬਰਾ ਗਿਆ। ਔਰ ਸਾਡੇ ਗੁਰੂ ਸ੍ਰੀ ਗੁਰੂ ਮਤੀ ਦਾਸ ਸ਼ਰਮਾ ਨੇ ਕਿਹਾ ਕਿ ਪਾਤਸ਼ਾਹ ਤੁਸੀਂ ਘਬਰਾਓ ਨਾ, ਤੁਹਾਡੇ ਤੋਂ ਪਹਿਲਾਂ ਮੈਂ ਸ਼ਹੀਦੀ ਦਿੰਨਾ ਹੈ ਔਰ ਮੈਨੂੰ ਵੇਖ ਕੇ ਤੁਸੀਂ ਆਪਣੇ ਚਿੱਤ ਨੂੰ ਦ੍ਰਿੜ ਕਰ ਲਿਓ। ਇਹ ਭਾਈ ਮਤੀ ਦਾਸ ਬ੍ਰਾਹਮਣ ਨਹੀਂ, ਨਾ ਹੀ ਇਹ ਸ਼ਰਮੇ ਨੇ। ਇਹਨਾਂ ਦਾ ਸੰਬੰਧ ਸ਼ਿੱਬਰ ਖਾਨਦਾਨ ਦੇ ਨਾਲ ਹੈ। ਜਿਸ ਵੇਲੇ ਬਾਬਰ ਨੇ ਹਿੰਦੁਸਤਾਨ ਤੇ ਹਮਲਾ ਕੀਤਾ ਸੀ 1521 ਦੇ ਵਿੱਚ, ਇਹਨਾਂ ਦਾ ਵੱਡਾ ਵਡੇਰਾ ਬਾਬਾ ਗੌਤਮ, ਉਸਨੇ ਉਸ ਵੇਲੇ ਸਿੱਖੀ ਧਾਰਨ ਕੀਤੀ ਸੀ। ਇਹਨਾਂ ਦੇ ਵਡੇਰੇ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਵੀ ਲੜਾਈਆਂ ਦੇ ਵਿੱਚ ਹਿੱਸਾ ਲੈਂਦੇ ਰਹੇ ਨੇ ਤੇ ਉਸ ਤੋਂ ਬਾਅਦ ਵੀ ਇਹਨਾਂ ਦੇ ਪਰਿਵਾਰ ਦੇ ਅਨੇਕਾਂ ਹੀ ਜਿਹੜੇ ਸਿੱਖ ਨੇ, ਅਨੇਕਾਂ ਹੀ ਜਿਹੜੇ ਇਸ ਪਰਿਵਾਰ ਦੇ ਰਹਿਣ ਵਾਲੇ ਵੀਰ ਨੇ, ਉਹਨਾਂ ਨੇ ਸਿੱਖ ਸੰਘਰਸ਼ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ। ਉਸ ਤੋਂ ਇਲਾਵਾ ਇੱਕ ਕਿਤਾਬ ਲਿਖੀ ਗਈ 1857 ਕਾ ਭਾਰਤੀਆ ਸੁਤੰਤਰ ਸਮਰ। ਇਹਦੇ ਵਿੱਚ ਇਹ ਸਿੱਧ ਕੀਤਾ ਗਿਆ ਕਿ ਜੇਕਰ ਸਿੱਖ ਦੇਸ਼ ਦੇ ਨਾਲ ਗਦਾਰੀ ਨਾ ਕਰਦੇ ਤਾਂ ਦੇਸ਼ ਨੇ 90 ਸਾਲ ਪਹਿਲਾਂ ਆਜ਼ਾਦ ਹੋ ਜਾਣਾ ਸੀ, ਕਿਉਂਕਿ 1857 ਦੀ ਬਗਾਵਤ ਦੇ ਵਿੱਚ ਸਿੱਖਾਂ ਨੇ ਸਾਥ ਨਹੀਂ ਦਿੱਤਾ। ਇਸ ਕਰਕੇ ਇਸ ਦੇਸ਼ ਨੂੰ ਵੱਧ ਸਮਾਂ ਗੁਲਾਮ ਰਹਿਣਾ ਪਿਆ ਹੈ। ਥੋੜੀ ਜੀ ਮੈਂ ਤੁਹਾਡੇ ਨਾਲ ਵਿਚਾਰ ਸਾਂਝੀ ਕਰ ਦਿੰਦਾ, ਕਿਉਂਕਿ ਇੱਕ ਬੜਾ ਲੰਬਾ ਸਬਜੈਕਟ ਹੈ ਇਹ। 9 ਮਈ 1757 ਨੂੰ ਬੈਰਕਪੁਰ ਦੇ ਵਿੱਚ ਇਸ ਮੰਗਲ ਪਾਂਡੇ ਨਾਂ ਦੇ ਨੌਜਵਾਨ ਨੇ ਬਗਾਵਤ ਕੀਤੀ। ਇਹਨੇ ਇਸ ਕਰਕੇ ਬਗਾਵਤ ਕੀਤੀ ਕਿ ਇਹਨੇ ਕਿਹਾ ਕਿ ਜਿਹੜੀਆਂ ਐਨਫੀਲਡ ਰਾਈਫਲਾਂ ਸਾਨੂੰ ਵਰਤਣ ਵਾਸਤੇ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੇ ਕਾਰਤੂਸਾਂ ਦੇ ਉੱਪਰ ਗਊ ਦੀ ਔਰ ਸੂਰ ਦੀ ਚਰਬੀ ਲੱਗੀ ਹੋਈ ਹੈ। ਉਸ ਤੋਂ ਬਾਅਦ ਇਹ ਬਗਾਵਤੀ ਲੋਕ ਦਿੱਲੀ ਦੇ ਵਿੱਚ ਦਾਖਲ ਹੋਏ। ਨਾਲ ਹੀ ਨਾਨਾ ਸਾਹਿਬ ਨਾਂ ਦੇ ਇੱਕ ਰਾਜੇ ਨੇ ਬਗਾਵਤ ਕੀਤੀ। ਉਸ ਦਾ ਨਿਸ਼ਾਨਾ ਕੇਵਲ ਇੰਨਾ ਸੀ ਕਿ ਮੇਰੇ ਗੋਦ ਲਏ ਹੋਏ ਪੁੱਤਰ ਨੂੰ ਹਿੰਦੁਸਤਾਨ ਦੇ ਵਿੱਚ ਕਾਨਪੁਰ ਦੇ ਵਿੱਚ ਰਾਜਗੱਦੀ ਦਾ ਮਾਲਕ ਬਣਾ ਦਿੱਤਾ ਜਾਵੇ। 19 ਮਈ ਨੂੰ ਬਹਾਦਰ ਸ਼ਾਹ ਜ਼ਫਰ ਇਸ ਬਗਾਵਤ ਦੇ ਵਿੱਚ ਸ਼ਾਮਲ ਹੋਇਆ। ਇੱਕ ਬੰਨੇ ਤਾਂ ਬਹਾਦਰ ਸ਼ਾਹ ਜ਼ਫਰ ਅੰਗਰੇਜ਼ਾਂ ਨੂੰ ਕੋਲ ਤਰਲੇ ਕੱਢ ਰਿਹਾ ਸੀ ਕਿ ਮੈਂ ਕਿਲੇ ਦੇ ਦਰਵਾਜ਼ੇ ਖੋਲ ਕੇ ਇਹਨਾਂ ਬਗਾਵਤੀਆਂ ਨੂੰ ਕੈਦ ਕਰਾਉਣ ਦੇ ਵਾਸਤੇ, ਫੜਾਉਣ ਦੇ ਵਾਸਤੇ ਤਿਆਰ ਹੈ, ਪਰ ਅੱਜ ਉਸ ਨੂੰ ਗਦਰ ਦਾ ਹੀਰੋ ਕਿਹਾ ਜਾ ਰਿਹਾ ਹੈ। ਦੂਸਰੇ ਪਾਸੇ ਬਹਾਦਰ ਸ਼ਾਹ ਦੀ ਘਰਵਾਲੀ ਜੀਨਤ ਮਹਲ ਅੰਗਰੇਜ਼ਾਂ ਨੂੰ ਚਿੱਠੀਆਂ ਲਿਖ ਰਹੀ ਸੀ ਕਿ ਜੇਕਰ ਤੁਸੀਂ ਮੇਰੇ ਪੁੱਤਰ ਜਵਾਨ ਬਖਤ ਨੂੰ ਦਿੱਲੀ ਦੇ ਤਖਤ ਦੇ ਉੱਪਰ ਬਿਠਾ ਦੇਵੋ ਤਾਂ ਮੈਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ। ਔਰ ਇਸ ਗਦਰ ਦੀ ਸਭ ਤੋਂ ਵੱਡੀ ਨਾਇਕਾ ਜਿਹਨੂੰ ਰਾਣੀ ਝਾਂਸੀ ਗਿਣਿਆ ਜਾਂਦਾ ਹੈ, ਡਾਕਟਰ G.W. ਫਾਰੈਸਟ ਹੋਏ ਨੇ। ਉਹਨਾਂ ਨੇ 3 ਵਾਲੀਅਮ ਲਿਖੇ ਨੇ, ਦਾ ਇੰਡੀਅਨ ਮਿਊਟਨੀ ਆਫ 1857। ਉਹਦੇ ਤੀਸਰੇ ਵਾਲੀਅਮ 'ਚ 13 ਪੇਜ ਤੇ ਉਹ ਲਿਖਦੇ ਨੇ, 13 ਪੇਜ ਤੇ, ਕਿ ਜਿਹਨੂੰ ਰਾਣੀ ਝਾਂਸੀ ਕਿਹਾ ਜਾਂਦਾ ਨਕਲੀ ਕ੍ਰਾਂਤੀਕਾਰੀ ਹੈ, ਕਿਉਂਕਿ ਜਦੋਂ ਇਹਨੂੰ ਵਿਦਰੋਹੀਆਂ ਨੇ ਘੇਰ ਲਿਆ ਤਾਂ ਇਹਨੇ ਕੈਪਟਨ ਗਾਰਡਨ ਨੂੰ 60 ਬੰਦੂਕਾਂ, ਕੁਝ ਸਿਪਾਹੀ ਤੇ ਗੋਲਾ ਬਰੂਦ ਦਿੱਤਾ। ਔਰ ਗੁਰੂ ਸਵਾਰਿਓ, ਇਹਨਾਂ ਚੌਹਾਂ ਦੇ ਵਿੱਚੋਂ ਕਿਸੇ ਇੱਕ ਦਾ ਵੀ ਨਿਸ਼ਾਨਾ ਦੇਸ਼ ਨੂੰ ਆਜ਼ਾਦ ਕਰਾਉਣਾ ਨਹੀਂ। ਇਸੇ ਕਰਕੇ ਹੀ ਡਾਕਟਰ R.C. ਮਜ਼ੂਮਦਾਰ ਵਰਗੇ ਜਿਹੜੇ ਇਤਿਹਾਸਕਾਰ ਨੇ, ਉਹਨਾਂ ਨੇ ਬੜਾ ਸਪਸ਼ਟ ਲਿਖਿਆ ਹੈ ਕਿ 1857 ਦੀ ਲੜਾਈ ਦੇਸ਼ ਨੂੰ ਆਜ਼ਾਦ ਕਰਾਉਣ ਦੀ ਲੜਾਈ ਨਹੀਂ ਸੀ, ਬਲਕਿ ਇਹਨਾਂ ਲੋਕਾਂ ਦੀਆਂ ਆਪਣੀਆਂ ਨਿੱਜੀ ਬਗਾਵਤਾਂ ਸਨ। ਔਰ ਸਿੱਖਾਂ ਨੇ ਇਸ ਬਗਾਵਤ ਦੇ ਵਿੱਚ ਹਿੱਸਾ ਇਸ ਕਰਕੇ ਨਹੀਂ ਲਿਆ ਕਿਉਂਕਿ ਜਿਨ੍ਹਾਂ ਇਨਫੈਂਟਰੀਆਂ ਨੇ, ਨੈਟਿਵ ਇਨਫੈਂਟਰੀਆਂ ਨੇ ਬਗਾਵਤ ਕੀਤੀ, ਜਿਨ੍ਹਾਂ ਦੇ ਵਿੱਚ 41, 42, 47, 57, 58 ਤੇ 74,
ਇਹ ਜਿਹੜੀਆਂ 5-6 ਨੈਟਿਵ ਇਨਫੈਂਟਰੀਆਂ ਨੇ, ਇਹ ਉਹ ਭਈਆਂ ਦੀਆਂ ਪਲਟਨਾਂ ਨੇ ਜਿਹੜੀਆਂ ਸਿੱਖਾਂ ਦੇ ਖਿਲਾਫ ਮੁਦਕੀ ਸਭਰਾਵਾਂ ਔਰ ਚੇਲਿਆਣੇ ਦੇ ਵਿੱਚ ਲੜੀਆਂ ਸਨ। ਸੋ ਇਸ ਕਰਕੇ ਇਸ ਬਗਾਵਤ ਦੇ ਕਰਕੇ ਸਿੱਖਾਂ ਦੇ ਬਾਰੇ ਕਿਹਾ ਜਾ ਰਿਹਾ ਹੈ ਕਿ ਸਿੱਖਾਂ ਨੇ ਇਸ ਬਗਾਵਤ ਦੇ ਵਿੱਚ ਮਦਦ ਨਹੀਂ ਕੀਤੀ, ਜਿਸ ਕਰਕੇ ਇਹ ਦੇਸ਼ ਜਿਹੜਾ ਹੈ ਉਹ 90 ਸਾਲ ਵੱਧ ਗੁਲਾਮ ਰਿਹਾ ਹੈ। ਇਹ ਜਿਹੜਾ ਤੁਸੀਂ ਮੰਦਿਰ ਦੀ ਤਸਵੀਰ ਵੇਖ ਰਹੇ ਹੋ, ਇਹ ਪੱਟੀ ਜ਼ਿਲ੍ਹੇ ਦੇ ਪੱਟੀ ਤਹਿਸੀਲ ਦੇ ਪਿੰਡ ਘਰਿਆਲੇ ਦੇ ਵਿੱਚ ਹੈ। ਇਸ ਮੰਦਿਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰ ਦਿੱਤਾ ਗਿਆ। ਸ਼ਾਇਦ ਤੁਸੀਂ ਸੁਣਿਆ ਹੋਵੇਗਾ ਕਿ 2000 ਦੇ ਵਿੱਚ RSS ਦਾ ਬਿਆਨ ਆਇਆ ਸੀ ਕਿ ਅਸੀਂ ਸਾਰੇ ਮੰਦਿਰਾਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਂਗੇ। ਸੋ ਸਭ ਤੋਂ ਪਹਿਲਾਂ ਇਸ ਮੰਦਿਰ ਦੇ ਵਿੱਚ ਪ੍ਰਕਾਸ਼ ਕੀਤਾ ਗਿਆ। ਕੁਝ ਨੌਜਵਾਨ ਵੀਰਾਂ ਦੇ ਸਾਥ ਔਰ ਸਹਿਯੋਗ ਦੇ ਸਦਕਾ ਅਸੀਂ ਇੱਥੋਂ ਸਰੂਪ ਨੂੰ ਵਾਪਸ ਲੈ ਕੇ ਆਏ ਔਰ ਇਸ ਦੇ ਨਾਲ ਹੀ RSS ਦੇ ਵਿਖੇ ਹੋਏ ਸਾਡੇ ਜਰ ਖਰੀਦ ਡੇਰੇਦਾਰਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੁੱਤ ਸਥਾਪਿਤ ਕਰ ਦਿੱਤੇ ਗੁਰਧਾਮਾਂ ਦੇ ਵਿੱਚ। ਉਸ ਗੁਰੂ ਦੇ ਬੁੱਤ ਸਥਾਪਿਤ ਕਰ ਦਿੱਤੇ ਗਏ ਜਿਸ ਨੇ ਸਾਨੂੰ ਬੁੱਤ ਪ੍ਰਸਤੀ ਤੋਂ ਤੋੜ ਕੇ ਸ਼ਬਦ ਗੁਰੂ ਦੇ ਨਾਲ ਜੋੜਿਆ ਸੀ। ਆਪ ਨੂੰ ਯਾਦ ਹੋਵੇਗਾ ਜਿਸ ਵੇਲੇ ਗੁਰੂ ਸਾਹਿਬ ਨੇ ਚਮਕੌਰ ਦੀ ਗੜੀ ਨੂੰ ਛੱਡਿਆ ਹੈ, ਚਮਕੌਰ ਦੀ ਗੜੀ 'ਚ ਆਪਣੇ 2 ਬੱਚਿਆਂ ਨੂੰ ਸ਼ਹੀਦ ਕਰਾਉਣ ਤੋਂ ਬਾਅਦ, 2 ਬੱਚਿਆਂ ਨੂੰ ਸਰਹੰਦ ਦੇ ਵਿੱਚ ਸ਼ਹੀਦ ਕਰਾਉਣ ਤੋਂ ਬਾਅਦ ਗੁਰੂ ਪਾਤਸ਼ਾਹ ਜਿਸ ਵੇਲੇ ਦੀਨਾ ਕਾਂਗੜ ਦੇ ਸਥਾਨ ਤੇ ਭਾਈ ਦੇਸਾ ਸਿੰਘ ਦੇ ਘਰ ਪਹੁੰਚੇ ਨੇ, ਉੱਥੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਗੁਰੂ ਪਾਤਸ਼ਾਹ ਨੇ। ਇਹ ਦੁਨੀਆ ਦੇ ਵਿੱਚ ਬੜੀ ਵਿਲੱਖਣ ਰਚਨਾ ਹੈ ਕਿ ਸਿੱਖਾਂ ਦਾ ਗੁਰੂ ਔਰੰਗਜ਼ੇਬ ਨੂੰ ਜ਼ਫਰਨਾਮੇ 'ਚ ਲਿਖ ਰਿਹਾ ਹੈ ਕਿ ਹੁਸਨਲ ਜਮਾਲ ਅਸਤ ਰੌਸ਼ਨ ਜਮੀਰ, ਖੁਦਾਵੰਦ ਮੁਲਕ ਅਸਤ ਸਾਹਿਬ ਅਮੀਰ। ਔਰੰਗਜ਼ੇਬ ਪ੍ਰਮਾਤਮਾ ਬੜੀਆਂ ਦਾਤਾਂ ਦੇਣ ਵਾਲਾ ਹੈ, ਉਹਦੀ ਵਡਿਆਈ ਬੜੀ ਵੱਡੀ ਹੈ। ਪਰ ਔਰੰਗਜ਼ੇਬ ਮੈਂ ਤੈਨੂੰ ਇੱਕ ਗੱਲ ਦੱਸਾਂ, ਭਲਾ ਚਾਰਗੀ ਦਰਮਿਆ ਆਮਦਮ ਬਤਦਬੀਰ ਤੀਰੇ ਤਫੰਗ ਆਮਦਮ। ਔਰੰਗਜ਼ੇਬ ਮੈਂ ਲੜਨਾ ਤਾਂ ਨਹੀਂ ਸੀ ਚਾਹੁੰਦਾ, ਪਰ ਤੂੰ ਲੋਕਾਂ ਦੇ ਉੱਪਰ ਇੰਨਾ ਜ਼ੁਲਮ ਕੀਤਾ ਹੈ ਕਿ ਲਾਚਾਰ ਹੋ ਕੇ ਮੈਨੂੰ ਮੈਦਾਨੇ ਜੰਗ ਦੇ ਵਿੱਚ ਕਿਰਪਾਨ ਚੁੱਕਣੀ ਪਈ ਹੈ, ਬੰਦੂਕ ਚੁੱਕਣੀ ਪਈ ਹੈ, ਕਿਉਂਕਿ ਚੁੰਕਾਰ ਅਜਾ ਮਹੀਲ ਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ। ਜਦੋਂ ਸਾਰੇ ਹੀਲੇ ਵਸੀਲੇ ਧਿਰ ਉਪਾ ਹਾਰ ਜਾਂਦੇ ਨੇ, ਉਦੋਂ ਫਿਰ ਤਲਵਾਰ ਦੀ ਵਰਤੋਂ ਹੀ ਜਾਇਜ਼ ਹੁੰਦੀ ਹੈ। ਪਰ ਔਰੰਗਜ਼ੇਬ ਮੈਂ ਤੈਨੂੰ ਇੱਕ ਗੱਲ ਦੱਸ ਦੇਵਾਂ, ਮਨਮ ਕੁਸ਼ਤਨਮ ਕੋਹਿਆ ਪੁਰਫਿਤਨ ਕਿ ਊ ਬੁੱਤ ਪਰਸਤਨ ਮਨਨ ਬੁੱਤ ਸ਼ਿਕਨ। ਮੈਂ ਪਹਾੜੀ ਰਾਜਿਆਂ ਨੂੰ ਇਸ ਕਰਕੇ ਖਤਮ ਕੀਤਾ ਹੈ ਕਿ ਉਹ ਬੁੱਤਾਂ ਨੂੰ ਮੰਨਣ ਵਾਲੇ ਨੇ ਤੇ ਮੈਂ ਬੁੱਤ ਸ਼ਿਕਨ ਹੈ, ਮੈਂ ਬੁੱਤ ਪੂਜਾ ਦਾ ਵਿਰੋਧ ਕਰਨ ਵਾਲਾ ਹੈ। ਔਰ ਤਰਾਸਦੀ ਦੀ ਗੱਲ ਹੈ, ਅੱਜ ਅਸੀਂ ਉਸ ਗੁਰੂ ਸਾਹਿਬਾਨ ਦੇ ਜਿਹੜੇ ਬੁੱਤ ਨੇ ਉਹ ਲਾਉਣੇ ਸ਼ੁਰੂ ਕਰ ਦਿੱਤੇ ਨੇ। ਆਹ ਤਸਵੀਰ ਵੀ ਕਿਸੇ ਸਿੱਖ ਵਿਰੋਧੀ ਸੰਸਥਾ ਵੱਲੋਂ ਪ੍ਰਕਾਸ਼ਿਤ ਕੀਤੀ ਗਈ, ਜਿਸ ਦੇ ਵਿੱਚ ਗੁਰੂ ਸਾਹਿਬਾਨ ਦੀ ਤੁਲਨਾ 2 ਹਿੰਦੂ ਰਜਵਾੜਿਆਂ ਮਹਾਰਾਣਾ ਪ੍ਰਤਾਪ ਔਰ ਸ਼ਿਵਾਜੀ ਦੇ ਨਾਲ ਕੀਤੀ ਗਈ। ਸ਼ਿਵਾਜੀ ਜਿਹੜਾ ਹੈ, ਇਹਦਾ ਸੰਬੰਧ ਵੀ ਦਲਿਤ ਜਾਤੀ ਦੇ ਨਾਲ ਸੀ ਤੇ ਜੇਕਰ ਉਸ ਵੇਲੇ ਦੇ ਆਪਾਂ ਹਿਸਟੋਰੀਕਲ ਸੋਰਸਾਂ ਨੂੰ ਪੜ੍ਹੀਏ ਤਾਂ ਸਪਸ਼ਟ ਹੁੰਦਾ ਹੈ ਕਿ ਇਸ ਮਨੁੱਖ ਨੇ ਲੱਖਾਂ ਹੀ ਮੋਹਰਾਂ ਦੇ ਕੇ ਆਪਣਾ ਰਾਜ ਤਿਲਕ ਕਰਾਉਣ ਲਈ ਬ੍ਰਾਹਮਣਾਂ ਨੂੰ ਦਾਨ ਦਿੱਤੇ। ਔਰ ਜਦੋਂ ਇਸ ਦਾ ਰਾਜ ਤਿਲਕ ਹੋ ਗਿਆ ਔਰ ਇਸਨੇ ਸਭ ਤੋਂ ਵੱਧ ਜ਼ੁਲਮ ਜਿਹੜੇ ਸੀ ਦਲਿਤਾਂ ਤੇ ਕੀਤੇ। ਅਜੇ ਵੀ ਜਦੋਂ ਮੈਂ ਆਪਣੀਆਂ ਕਈ ਨੌਜਵਾਨ ਭੈਣਾਂ ਤੇ ਵੀਰਾਂ ਦੇ ਗੁੱਟਾਂ ਦੇ ਉੱਪਰ ਲਾਲ ਤੇ ਕਾਲੇ ਰੰਗ ਦੇ ਧਾਗੇ ਬੰਨੇ ਵੇਖਦਾ ਹੈ ਤੇ ਮੈਨੂੰ ਯਾਦ ਆ ਜਾਂਦਾ ਹੈ ਸ਼ਿਵਾਜੀ ਮਰਹੱਟਾ, ਕਿਉਂਕਿ ਸਭ ਤੋਂ ਪਹਿਲਾਂ ਇਸ ਦੇ ਰਾਜ ਦੇ ਵਿੱਚ ਹੁਕਮ ਜਾਰੀ ਹੋਇਆ ਸੀ ਕਿ ਨੀਵੇਂ ਲੋਕ ਜਿਹੜੇ ਨੇ ਉਹ ਆਪਣੇ ਹੱਥ ਦੇ ਉੱਪਰ ਕਾਲਾ ਧਾਗਾ ਬੰਨ੍ਹ ਕੇ ਰੱਖਣ ਕਿ ਪਤਾ ਲੱਗ ਜਾਵੇ ਕਿ ਨੀਵੇਂ ਲੋਕ ਨੇ। ਅੱਜ ਸਾਡੇ ਨੌਜਵਾਨ ਵੀਰ ਤੇ ਭੈਣਾਂ ਫੈਸ਼ਨ ਵਜੋਂ ਕਾਲੇ ਧਾਗੇ ਬੰਨ੍ਹਦੇ ਨੇ ਆਪਣੇ ਗੁੱਟਾਂ ਦੇ ਉੱਪਰ। ਇਸੇ ਤਰ੍ਹਾਂ ਦੂਸਰੀ ਫੋਟੋ ਮਹਾਰਾਣਾ ਪ੍ਰਤਾਪ ਦੀ ਹੈ। ਇਹ ਮਹਾਰਾਣਾ ਪ੍ਰਤਾਪ ਉਹ ਹੈ ਜਿਸ ਨੇ ਅਕਬਰ ਦੇ ਨਾਲ ਅਨੇਕਾਂ ਲੜਾਈਆਂ ਲੜੀਆਂ ਔਰ ਹਲਦੀ ਘਾਟੀ ਦੀ ਲੜਾਈ ਤੋਂ ਹਾਰਨ ਤੋਂ ਬਾਅਦ ਇਹ ਭੀਲਾਂ ਦੇ ਇਲਾਕੇ ਜਿੱਥੇ ਅੱਜ ਊਧਮ ਸਿੰਘ ਨਗਰ ਹੈ ਉੱਥੇ ਘੁੰਮ ਰਿਹਾ ਸੀ। ਉੱਥੇ ਇਸ ਦੀ ਬੱਚੀ ਦੇ ਕੋਲ ਖਾਣ ਨੂੰ ਰੋਟੀ ਨਹੀਂ ਸੀ। ਇਸ ਦੀ ਬੱਚੀ ਦੇ ਕੋਲ ਇੱਕ ਛੋਟਾ ਰੋਟੀ ਦਾ ਟੁਕੜਾ ਜੰਗਲੀ ਬਿੱਲੀ ਖੋਹ ਕੇ ਲੈ ਗਈ। ਆਪਣੀ ਬੱਚੀ ਨੂੰ ਰੋਂਦਾ ਨਾ ਵੇਖਿਆ ਗਿਆ। ਇਸ ਨੇ ਉਸੇ ਵੇਲੇ ਔਰੰਗਜ਼ੇਬ ਨੂੰ ਚਿੱਠੀ ਲਿਖ ਦਿੱਤੀ ਕਿ ਮੈਂ ਹਾਰ ਮੰਨਣ ਵਾਸਤੇ ਤਿਆਰ ਹਾਂ। ਔਰ ਉਸ ਗੁਰੂ ਸਾਹਿਬਾਨ ਦੇ ਨਾਲ ਤੁਲਨਾ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਆਪਣੇ 4 ਪੁੱਤਰ ਕੌਮ ਦੇ ਉੱਪਰੋਂ ਵਾਰਨ ਤੋਂ ਬਾਅਦ ਵੀ ਹਾਰ ਦੀ ਚਿੱਠੀ ਨਹੀਂ ਲਿਖੀ ਬਲਕਿ ਜ਼ਫਰਨਾਮਾ ਲਿਖਿਆ ਹੈ, ਜਿੱਤ ਦੀ ਚਿੱਠੀ ਲਿਖੀ ਹੈ। ਇਸੇ ਤਰ੍ਹਾਂ ਇਹ ਤਸਵੀਰ ਸਿੱਖਾਂ ਦੇ ਇੱਕ ਮਹਾਨ ਜੁਝਾਰੂ ਸੂਰਮੇ ਸਰਦਾਰ ਕਰਤਾਰ ਸਿੰਘ ਸਰਾਭਾ ਦੀ ਹੈ, ਜਿਹੜਾ ਬੜੀ ਛੋਟੀ ਉਮਰ ਦੇ ਵਿੱਚ
ਵਿਦੇਸ਼ 'ਚੋਂ ਜਾ ਕੇ ਹਿੰਦੁਸਤਾਨ ਦੇ ਵਿੱਚ ਸ਼ਹੀਦ ਹੋਇਆ, ਪਰ ਪੰਜਾਬ ਦੀਆਂ ਕਿਤਾਬਾਂ ਦੇ ਵਿੱਚ ਪੰਜਾਬ ਦੇ ਹਿਸਟੋਰੀਕਲ ਸਰੋਤਾਂ ਨੂੰ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ ਹੈ ਔਰ ਇਸ ਨੌਜਵਾਨ ਨੂੰ ਕੇਸਰਟ ਦਰਸਾਇਆ ਜਾ ਰਿਹਾ ਹੈ ਔਰ ਇਸ ਰੂਪ ਦੇ ਵਿੱਚ ਪੜ੍ਹਾਇਆ ਜਾ ਰਿਹਾ ਹੈ। ਆਹ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਨਾਗਪੁਰ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਲ ਗਣੇਸ਼ ਦੀ ਫੋਟੋ ਲਗਾਈ ਗਈ, ਕਿਉਂਕਿ ਇਹਨਾਂ ਵੀਰਾਂ ਨੇ ਗਣੇਸ਼ ਉਤਸਵ ਮਨਾਉਣਾ ਸੀ। ਜਿਨ੍ਹਾਂ ਨੇ ਗਣੇਸ਼ ਉਤਸਵ ਮਨਾਉਣਾ ਹੈ ਉਹਨਾਂ ਨੂੰ ਗਣੇਸ਼ ਦੀ ਪੂਜਾ ਮੁਬਾਰਕ ਹੈ, ਕਿਉਂਕਿ ਹਿੰਦੂ ਧਰਮ ਦੇ ਜਿੰਨੇ ਵੀ ਇਹਨਾਂ ਦੀਆਂ ਸ਼ਾਖਾਵਾਂ ਨੇ ਉਹਨਾਂ ਦਾ ਆਪਸੀ ਵਿਰੋਧ ਚਾਹੇ ਕਿੰਨਾ ਵੀ ਹੋਵੇ, ਪਰ ਆਪਣੇ ਹਰ ਕੰਮ ਨੂੰ ਗਣੇਸ਼ ਦੀ ਪੂਜਾ ਤੋਂ ਬਾਅਦ ਸ਼ੁਰੂ ਕਰਦੇ ਨੇ। ਪਰ ਗੁਰੂ ਮਹਾਰਾਜ ਦਾ ਸਿੱਖ ਜਿਹੜਾ ਹੈ ਉਹ ਗਣੇਸ਼ ਦੀ ਪੂਜਾ ਨਹੀਂ ਕਰਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕੇਵਲ ਇੱਕ ਵਾਰ ਗਣੇਸ਼ ਸ਼ਬਦ ਆਇਆ ਹੈ ਔਰ ਉਹਦੇ ਵਿੱਚ ਵੀ ਗਣੇਸ਼ ਦੀ ਪੂਜਾ ਦਾ ਖੰਡਨ ਕੀਤਾ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਬੜਾ ਸਪਸ਼ਟ ਲਿਖਦੇ ਨੇ, ਮੈਂ ਨਾ ਗਣੇਸ਼ਾ ਪ੍ਰਥਮ ਮਨਾਉ, ਮੈਂ ਪਹਿਲਾਂ ਗਣੇਸ਼ ਦੀ ਪੂਜਾ ਨਹੀਂ ਕਰਦਾ, ਕਿਉਂਕਿ ਸਾਰੇ ਦੁਨੀਆ ਦੇ ਮਤ ਪਹਿਲਾਂ ਪੂਜਾ ਕਰਦੇ ਨੇ। ਮੈਂ ਨਾ ਗਣੇਸ਼ਾ ਪ੍ਰਥਮ ਮਨਾਉ, ਕਿਸ਼ਨ ਬਿਸ਼ਨ ਕਬਹੂ ਨਾ ਧਿਆਉ, ਕਾਨ ਸੁਨੇ ਪਹਿਚਾਨ ਨਾ 300, ਲਿਵ ਲਾਗੀ ਮੋਰੀ ਪਗ 100। ਗੁਰੂ ਪਾਤਸ਼ਾਹ ਨੇ ਇਸ ਚੀਜ਼ ਦਾ ਖੰਡਨ ਕੀਤਾ ਹੈ, ਕਿਉਂਕਿ ਸਿੱਖ ਆਪਣੇ ਹਰ ਕਾਰਜ ਦੀ ਆਰੰਭਤਾ ਗਣੇਸ਼ ਦੀ ਪੂਜਾ ਤੋਂ ਨਹੀਂ ਕਰਦਾ, ਬਲਕਿ ਸ਼ਬਦ ਗੁਰੂ ਦੇ ਅੱਗੇ ਅਰਦਾਸ ਕਰਦਾ ਹੈ ਕਿ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੋ ਵਿਗਨ ਨਾ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਇਸ ਦੇ ਨਾਲ ਹੀ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਲ ਨਾਲ ਜੀਸਸ ਕ੍ਰਾਈਸਟ, ਮਹਾਤਮਾ ਬੁੱਧ ਔਰ ਹਜ਼ਰਤ ਮੁਹੰਮਦ ਸਾਹਿਬ ਦੀ ਤਸਵੀਰ ਵੀ ਬਣਾ ਦਿੱਤੀ, ਜਦੋਂ ਕਿ ਇਸਲਾਮ ਦੇ ਵਿੱਚ ਜਿਹੜੇ ਉਹਨਾਂ ਦੇ ਪੈਗੰਬਰ ਦੀ ਜਿਹੜੀ ਤਸਵੀਰ ਹੈ ਉਹ ਨਹੀਂ ਬਣਾਈ ਜਾ ਸਕਦੀ। ਉਹਨਾਂ ਦੇ ਧਰਮ ਦੇ ਵਿੱਚ, ਉਹਨਾਂ ਦੇ ਇਸਲਾਮੀ ਕਾਨੂੰਨਾਂ ਦੇ ਵਿੱਚ ਮੁਹੰਮਦ ਸਾਹਿਬ ਦੀ ਤਸਵੀਰ ਨੂੰ ਬਣਾਇਆ ਨਹੀਂ ਜਾ ਸਕਦਾ। ਪਰ ਉਸ ਥਾਂ ਤੇ ਤੁਸੀਂ ਜਿਹੜਾ ਵੇਖ ਰਹੇ ਹੋ, ਇਸ ਗਣੇਸ਼ ਪੂਜਾ ਉਤਸਵ ਦੇ ਵਿੱਚ ਸਾਡੇ ਰਾਗੀ ਜਥਿਆਂ ਨੇ ਕੀਰਤਨ ਵੀ ਕੀਤਾ ਔਰ ਗਣੇਸ਼ ਦੀ ਉਤਸਤੀ ਵੀ ਕੀਤੀ, ਕਿਉਂਕਿ ਇਹ ਲੋਕ ਮਾਇਆ ਦੇ ਕਰਕੇ ਧਰਮ ਨੂੰ ਛੱਡ ਚੁੱਕੇ ਨੇ। ਜਿਹੜੀ ਗੱਲ ਸਾਨੂੰ ਗੁਰੂ ਪਾਤਸ਼ਾਹ ਨੇ ਸਮਝਾਈ ਸੀ, ਮਾਇਆ ਕਾਰਨ ਵਿਦਿਆ ਵਿੱਚ, ਅੱਜ ਅਸੀਂ ਮਾਇਆ ਦੇ ਕਰਕੇ, ਇੱਥੇ ਡਾਲਰਾਂ ਦੇ ਕਰਕੇ ਆਪਣੇ ਧਰਮ ਨੂੰ, ਆਪਣੇ ਧਰਮ ਦੇ ਸਿਧਾਂਤਾਂ ਨੂੰ ਵੇਚ ਰਹੇ ਹਾਂ। ਇਸ ਕਿਤਾਬ ਦੇ ਵਿੱਚ ਈਸਾਈ ਮਤ ਦੇ ਬਾਰੇ ਬਹੁਤ ਗਲਤ ਮਲਤ ਲਿਖਿਆ ਗਿਆ। ਤੇ ਆਹ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਕੰਪਿਊਟਰ ਨਾਲ ਸਕੈਨ ਕਰਕੇ ਬਣਾਈ ਹੈ, ਪਰ ਇਹ ਘਟਨਾ ਜ਼ਰੂਰ ਵਾਪਰੀ। 26 ਅਕਤੂਬਰ 2000 ਨੂੰ ਦੀਵਾਲੀ ਵਾਲੇ ਦਿਨ ਉਜੈਨ ਤੋਂ ਗਏ ਕੁਝ ਪੰਡਤਾਂ ਨੇ ਹਰਮੰਦਰ ਸਾਹਿਬ ਵਿਖੇ ਸਰੋਵਰ 'ਚ ਖਲੋ ਕੇ ਸੂਰਜ ਦੇਵਤੇ ਦੀ ਪੂਜਾ ਕੀਤੀ। ਸਾਡੇ ਵਾਸਤੇ ਬੜੀ ਨਮੋਸ਼ੀ ਦੀ ਗੱਲ ਇਹ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਹਿੰਦੂ ਧਰਮ ਦੇ ਗੜ੍ਹਾਂ ਦੇ ਵਿੱਚ ਜਾ ਕੇ ਉਸ ਵੇਲੇ ਹਰਿਦੁਆਰ ਦੇ ਪਾਣੀ 'ਚ ਖਲੋ ਕੇ ਆਪਣੀ ਜ਼ਮੀਨ ਵੱਲ ਪਾਣੀ ਅਰਪਿਤ ਕਰਕੇ ਪਿੱਤਰਾਂ ਨੂੰ ਪਾਣੀ ਦੇਣ ਦਾ ਖੰਡਨ ਕਰਦੇ ਰਹੇ, ਔਰ ਅੱਜ ਸਾਡੀ ਜ਼ਮੀਰ ਤੇ ਸਾਡੇ ਸਿਧਾਂਤ ਇੰਨੇ ਖਤਮ ਹੋ ਚੁੱਕੇ ਨੇ ਕਿ ਅੱਜ ਇਹਨਾਂ ਪੰਥ ਵਿਰੋਧੀਆਂ ਦੇ ਟੋਲੇ ਆ ਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਐਸੀ ਜਿਹੜੀ ਸੂਰਜ ਦੀ ਪੂਜਾ ਔਰ ਪਿੱਤਰਾਂ ਦੀ ਪੂਜਾ ਕਰਦੇ ਨੇ। ਡਾਇਮੰਡ ਪਾਕਟ ਬੁੱਕਸ ਵੱਲੋਂ ਇੱਕ ਤਸਵੀਰ, ਇੱਕ ਕਿਤਾਬ ਇਹ ਵੀ ਪ੍ਰਕਾਸ਼ਿਤ ਕੀਤੀ ਗਈ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਦੀ ਤੁਲਨਾ ਜਿਹੜੀ ਹੈ ਉਹ ਇਸ ਸਮੇਂ ਦੀ ਰਜਵਾੜਾ ਸ਼ਾਹੀ ਦੇ ਨਾਲ ਮਹਾਤਮਾ ਗਾਂਧੀ ਔਰ ਇੰਦਰਾ ਗਾਂਧੀ ਦੇ ਨਾਲ ਕੀਤੀ ਗਈ। ਇਹਦੇ ਬਾਰੇ ਕਾਫੀ ਵਿਸਥਾਰ ਮੈਂ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੈ, ਔਰ ਇਹ ਟੌਪਿਕ ਇੰਨਾ ਲੰਮਾ ਹੈ ਕਿ ਸ਼ਾਇਦ ਮੈਂ ਤੁਹਾਡੇ ਨਾਲ ਇੰਨੇ ਸਮੇਂ 'ਚ ਸਾਂਝਾ ਨਾ ਕਰ ਸਕਾਂ। ਦੂਸਰੇ ਪਾਸੇ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਜਿਸ ਇਸ ਸੰਸਥਾ ਨੇ ਸਾਡੇ ਧਰਮ ਨੂੰ ਇੰਨਾ ਵਿਗਾੜਿਆ ਹੈ, ਸਾਡੇ ਇਤਿਹਾਸ ਦਾ ਇੰਨਾ ਨੁਕਸਾਨ ਕੀਤਾ ਹੈ, ਪਿੱਛੇ ਜੇ ਇਹਨਾਂ ਨੇ ਪ੍ਰੋਗਰਾਮ ਬਣਾ ਲਿਆ ਸੀਗਾ ਕਿ 400 ਸਾਲਾ ਗੁਰੂ ਸਾਹਿਬ ਦੇ ਦਿਵਸ ਦੇ ਉੱਪਰ ਹਿੰਦੁਸਤਾਨ ਦੇ ਵਿੱਚ 4 ਥਾਵਾਂ ਤੋਂ ਰੱਥ ਯਾਤਰਾਵਾਂ ਕੱਢੀਆਂ ਜਾਣ ਔਰ ਉਹਨਾਂ ਦੀ ਸਮਾਪਤੀ ਹਰਿਮੰਦਰ ਸਾਹਿਬ ਵਿਖੇ ਕੀਤੀ ਜਾਵੇ। ਪਰ ਕੁਝ ਨੌਜਵਾਨ ਜਿਹੜੇ ਸਾਡੇ ਨਾਲ ਇਸ ਤਰ੍ਹਾਂ ਕੈਂਪਾਂ 'ਚ ਵਿਚਰਦੇ ਸੀ, ਕਿਉਂਕਿ ਹਿੰਦੁਸਤਾਨ ਦੇ ਵਿੱਚ ਜਗ੍ਹਾ ਜਗ੍ਹਾ ਜਾ ਕੇ ਅਸੀਂ ਉੱਥੇ ਨੌਜਵਾਨਾਂ ਨੂੰ ਸੁਚੇਤ ਕਰਦੇ ਰਹੇ ਹਾਂ, ਔਰ ਉਹਨਾਂ ਨੌਜਵਾਨਾਂ ਨੇ ਇੰਨਾ ਵਧੀਆ ਇੱਥੇ ਸਟੈਂਡ ਲਿਆ ਕਿ ਅਕਾਲ ਤਖਤ ਸਾਹਿਬ ਨੂੰ ਵੀ ਮਜਬੂਰ ਹੋ ਕੇ ਕਹਿਣਾ ਪਿਆ ਕਿ ਸਿੱਖ ਸੰਗਤਾਂ ਇਹਨਾਂ ਨੂੰ ਸਹਿਯੋਗ ਨਾ ਦੇਣ ਔਰ ਇਹਨਾਂ ਨੂੰ ਵੀ ਆਪਣੀਆਂ ਯਾਤਰਾਵਾਂ ਜਿਹੜੀਆਂ ਸੀ ਉਹ ਮੁਲਤਵੀ ਕਰਨੀਆਂ ਪਈਆਂ। ਇਸੇ ਤਰ੍ਹਾਂ ਹੀ ਇਹਨਾਂ ਸੰਸਥਾ ਦੇ ਪਾਲੇ ਹੋਏ ਲੋਕ, ਆ ਸ਼ਰਧਾਨੰਦ ਆਸ਼ੂਤੋਸ਼ ਹੈ ਜਿਹੜਾ, ਇਹ ਲੋਕ ਜਿਹੜੇ ਨੇ ਪੰਜਾਬ ਦੇ ਵਿੱਚ ਪੰਜਾਬ ਦੀ ਇੱਜ਼ਤ ਦੇ ਨਾਲ ਖਿਲਵਾੜ ਕਰ ਰਹੇ ਨੇ। ਉਹ ਪੰਜਾਬੀ ਜੇਕਰ ਇੱਕ ਕਸੂਰ ਤੋਂ ਨਵਾਬ ਆ ਕੇ ਬ੍ਰਾਹਮਣ
ਸਿੱਖਾਂ ਦੇ ਚਰਨਾਂ 'ਚ ਬੇਨਤੀ ਕਰਦਾ ਸੀ ਕਿ ਕਸੂਰ ਦੇ ਨਵਾਬ ਉਸਮਾਨ ਖਾਨ ਨੇ ਮੇਰੀ ਧੀ ਨੂੰ ਚੁੱਕ ਲਿਆ ਹੈ ਤੇ ਗੁਰੂ ਕਾ ਖਾਲਸਾ ਉਸ ਵੇਲੇ ਚੜ੍ਹਾਈ ਕਰਕੇ ਉਸਮਾਨ ਦੇ 12 ਕਿਲਿਆਂ ਨੂੰ ਫਤਿਹ ਕਰਕੇ ਕਸੂਰ ਨੂੰ ਫਤਿਹ ਕਰਕੇ ਇੱਕ ਬ੍ਰਾਹਮਣ ਦੀ ਲੜਕੀ ਨੂੰ ਛਡਾਉਂਦਾ ਸੀ। ਪਰ ਦੁੱਖ ਨਾ ਕਹਿਣਾ ਪੈਂਦਾ ਹੈ ਕਿ ਅੱਜ ਪੰਜਾਬ ਦੀ 250-300 ਸਿੱਖ ਲੜਕੀ ਇਸ ਦੇ ਡੇਰੇ ਦੇ ਵਿੱਚ ਆਪਣੀ ਇੱਜ਼ਤ ਨੂੰ ਨਿਲਾਮ ਕਰੀ ਬੈਠੀ ਹੈ। ਅੱਜ ਇਹ ਸਾਡੀ ਦੁਰਦਸ਼ਾ ਹੈ। ਗੁਰੂ ਸਵਾਰਿਓ, ਹੁਣ ਅਸੀਂ ਕੀ ਕਰਨਾ ਹੈ? ਅਸੀਂ ਜੇਕਰ ਧਰਮ ਦੇ ਬਾਰੇ ਇਹਨਾਂ ਬੌਧਿਕ ਹਮਲਿਆਂ ਤੋਂ ਬਚਣਾ ਹੈ ਤਾਂ ਕਮ ਸੇ ਕਮ ਆਪਣੇ ਘਰਾਂ ਦੇ ਵਿੱਚੋਂ ਕੇਸਾਂ ਦੀ ਬੇਅਦਬੀ ਨੂੰ ਖਤਮ ਕਰ ਦਈਏ। ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਧਾਰਮਿਕ ਕਿਤਾਬਾਂ ਜ਼ਰੂਰ ਪੜ੍ਹਾਈਏ। ਅਸੀਂ ਸਾਰੇ ਬੈਠ ਕੇ ਨਿਤਨੇਮ ਜ਼ਰੂਰ ਕਰਿਆ ਕਰੀਏ। ਅਸੀਂ ਆਪਣੇ ਜ਼ਿੰਦਗੀ ਦੇ ਸਾਰੇ ਸੰਸਕਾਰ ਗੁਰਮਤ ਮਰਿਆਦਾ ਅਨੁਸਾਰ ਜ਼ਰੂਰ ਕਰੀਏ। ਦਸਵੰਧ ਜ਼ਰੂਰ ਕੱਢੀਏ ਔਰ ਐਸੇ ਪੰਥ ਦੋਖੀਆਂ ਤੋਂ ਜ਼ਰੂਰ ਸੁਚੇਤ ਰਹੀਏ। ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ ਤੇ ਖਾਲਸਾ ਪੰਥ ਉਦੋਂ ਹੀ ਚਮਕਿਆ ਤੇ ਵਧਿਆ ਫੁੱਲਿਆ ਹੈ ਜਦੋਂ ਉਹ ਆਮ ਨੀਵੇਂ ਆਦਰਸ਼ਾਂ ਵਾਲੇ ਲੋਕਾਂ ਤੋਂ ਉੱਪਰ ਹੋ ਕੇ ਸੱਚ ਆਚਾਰ ਦਾ ਧਾਰਨੀ ਹੋ ਕੇ ਵਿਚਰਿਆ ਹੈ। ਤੇ ਮੈਂ ਤੁਹਾਡੇ ਨਾਲ ਇੱਕ ਆਖਰੀ ਬੇਨਤੀ ਕਰਦਾ ਹੋਇਆ ਕਿ ਗੁਰੂ ਸਾਹਿਬ ਮੇਰੀਆਂ ਗੱਲਾਂ ਮੇਰੇ ਤੱਕ ਸੀਮਤ ਨਾ ਰਹਿਣ, क्योंकि कहा बसासा इस भांडे का इतना को लागे ठनका, मैं रहा ना रहा। पर मैं सोचता है कि जिन्ना चिर परमात्मा ने श्वास दिते, कबीर कुकर राम को मुतिया मेरो नाओ, गले हमारे जेवरी जय खिंचे तह जाओ। मैं जगह जगह ते जाके भौंक के संगतां नूं सुचेत ते जरूर करदा रहूंगा। पर गुरु सवारिओ, कि तुहाडा भी फर्ज बनदा है कि दुनिया दीयां सारियां भाषावां नूं मैं नहीं जाणदा, पर तुसीं भी इस खेतर दे विच आवो, क्योंकि सानू गुरु नानक पातशाह ने हर भाषा नूं पढ़न दा बल दस्सिया है। गुरु नानक साहब ने जे पंजाब दे लोकां दे नाल गल कीती है ते बड़ा स्पष्ट कहा है, जो तुद भावै साई भलीकार, तू सदा सलामत निरंकार। ਉਹੀ ਗੱਲ ਗੁਰੂ ਨਾਨਕ ਸਾਹਿਬ ਨੇ ਹਰਦੁਆਰ ਦੇ ਪੰਡਤਾਂ ਦੇ ਨਾਲ ਕੀਤੀ ਹੈ ਤੇ ਗੁਰੂ ਨਾਨਕ ਸਾਹਿਬ ਨੇ ਸੰਸਕ੍ਰਿਤ ਦੇ ਵਿੱਚ ਕੀਤੀ ਹੈ। ਉਹੀ ਗੱਲ ਗੁਰੂ ਨਾਨਕ ਸਾਹਿਬ ਨੇ ਮੱਕੇ ਮਦੀਨੇ ਦੇ ਕਾਜ਼ੀਆਂ ਦੇ ਨਾਲ ਗੋਸ਼ਟ ਦੇ ਰੂਪ ਦੇ ਵਿੱਚ ਕੀਤੀ ਹੈ ਤੇ ਗੁਰੂ ਨਾਨਕ ਸਾਹਿਬ ਨੇ ਬੜਾ ਸਪਸ਼ਟ ਕਿਹਾ, ਯਕ ਅਰਜ ਗੁਫਤਮ ਪੇਸ਼ ਤੋਂ ਦਰਗੋਸ਼ ਕੁਨ ਕਰਤਾਰ। ਸਾਨੂੰ ਹਰ ਭਾਸ਼ਾ ਦੇ ਗਿਆਤਾ ਹੋਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿੱਥੇ ਪੰਜਾਬੀ 'ਚ ਗੱਲ ਕੀਤੀ ਹੈ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਜਿੱਥੇ ਸੰਸਕ੍ਰਿਤ ਦੇ ਵਿੱਚ ਕੀਤੀ ਹੈ ਕਿ ਭੂਪਨ ਕੇ ਭੂਪ ਹੋ ਕੇ ਰਾਜਨ ਕੇ ਰਾਜ ਹੋ ਕੇ ਦਾਨੀ ਮਹਦਾਨ ਹੋ, ਜਿੱਥੇ ਫਾਰਸੀ 'ਚ ਕੀਤੀ ਹੈ ਉੱਥੇ ਕਿ ਹੁਸਨਲ ਜਮਾਲ ਅਸਤ ਰੌਸ਼ਨ ਜਮੀਰ ਖੁਦਾਬੰਦ ਮੁਲਕ ਅਸਤ ਸਾਹਿਬ ਅਮੀਰ। ਇਸ ਭਾਸ਼ਾ ਦੇ ਗਿਆਨ ਨੂੰ ਆਪਣੇ ਧਰਮ ਦੇ ਪ੍ਰਚਾਰ ਲਈ ਵਰਤੋ। ਮੈਨੂੰ ਤਾਂ ਬੜੀ ਸ਼ਰਮ ਨਾਲ ਕਹਿਣਾ ਪੈਂਦਾ ਹੈ ਕਿ ਅੱਜ ਅਸੀਂ ਜਿੱਥੇ ਆਪਣੀ ਪੰਜਾਬੀ ਭਾਸ਼ਾ ਤੋਂ ਵੀ ਦੂਰ ਜਾ ਰਹੇ ਹਾਂ, ਉੱਥੇ ਜੇ ਸਾਨੂੰ ਹੋਰ ਧਰਮਾਂ ਦੀਆਂ ਭਾਸ਼ਾਵਾਂ ਦੀ ਜਾਣਕਾਰੀ ਹੈ, ਅਸੀਂ ਉਹਨੂੰ ਕੇਵਲ ਤੇ ਕੇਵਲ ਫੋਕੇ ਵਿਖਾਵੇ ਵਾਸਤੇ ਤੇ ਵਰਤਦੇ ਹਾਂ। ਅਸੀਂ ਇਹਨਾਂ ਭਾਸ਼ਾਵਾਂ ਨੂੰ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਪ੍ਰਚਾਰ ਲਈ ਬਿਲਕੁਲ ਨਹੀਂ ਵਰਤ ਰਹੇ। ਮੇਰਾ ਪੇਸ਼ਾ ਡਾਕਟਰੀ ਹੋਣ ਕਰਕੇ ਆਮ ਮਰੀਜ਼ਾਂ ਦੇ ਨਾਲ ਮੇਰਾ ਵਾਹ ਪੈਂਦਾ ਹੈ ਤੇ ਧਰਮ ਨਾਲ ਜਿਹੜੀਆਂ ਬੀਬੀਆਂ ਦਾ ਜੇ ਵੀਜ਼ਾ ਵੀ ਨਹੀਂ ਲੱਗਾ ਹੁੰਦਾ, ਬਸ ਇੱਕ ਵਾਰੀ ਅੰਬੈਸੀ ਚੋਂ ਹੀ ਉਹ ਆਉਂਦੀਆਂ ਨੇ, ਉਹ ਇਹੋ ਜਿਹੀ ਪੁੱਠੀ ਸਿੱਧੀ ਅੰਗਰੇਜ਼ੀ ਬੋਲਦੀਆਂ ਨੇ, ਮੈਨੂੰ ਆਪਣੇ ਕਲੀਨਿਕ ਤੇ ਬੈਠਿਆਂ ਸਮਝ ਨਹੀਂ ਆਉਂਦੀ। ਇੱਕ ਦਿਨ ਇੱਕ ਬੀਬੀ ਆਈ, ਬੱਚੇ ਨੂੰ ਸ਼ਾਇਦ ਬੁਖਾਰ ਹੋਣਾ, ਆ ਕੇ ਕਹਿੰਦੀ, ਡਾਕਟਰ ਸਾਹਿਬ ਇਹਦੇ ਹੈਡ ਤੇ ਰੱਖ ਕੇ ਵੇਖੋ ਕਿੰਨਾ ਹੌਟ ਹੈ, ਨਾ ਇਹ ਕੱਲ ਦਾ ਕੁਛ ਈਟਦਾ ਹੈ, ਨਾ ਕੱਲ ਦਾ ਸਲੀਪਦਾ ਹੈ, ਵੀਪੀ ਜਾਂਦਾ ਹੈ। ਮੈਂ ਬੜਾ ਹੈਰਾਨ ਸੀ। ਸੋ ਗੁਰੂ ਸਵਾਰਿਓ, ਜੇ ਸਾਨੂੰ ਇਹਨਾਂ ਭਾਸ਼ਾਵਾਂ ਦਾ ਗਿਆਨ ਹੈ ਤਾਂ ਧਰਮ ਦੇ ਵਾਸਤੇ ਵਰਤੀਏ। ਫਿਰ ਉੱਥੇ ਸਮਾਪਤੀ ਕਰਦਾ ਹੈ ਬਾਜ ਦੇ ਉੱਪਰ, नहीं तेरा ठिकाना कसरे सुल्तानी के गुंबद पर, तू शाही है बसेरा कर पहाड़ों की चट्टानों पर। क्योंकि बाज की परवाज बड़ी उच्ची है, पर यह बाज परवाजा तक तां ही जा सकणगे जेकर मेरे नौजवान वीर भैणा थोड़ा जिहा मेरा सहयोग जरूर देण। वो सहयोग कोई मैं माइक पक्षों नहीं मंगण लगा, जे मैं डॉलर मंगने ਹੁੰਦੇ मैं पहले ही बाबिਆਂ ਨੂੰ ਕਹਿ ਦੇਣਾ ਸੀਗਾ, मैं पहले ही पुठियां सिद्धियां धारना पढ़ देणीਆਂ ਸੀਗੀਆਂ। मैं सिर्फ तुहाडे प्यार दा, तुहाडे सहयोग दा, तुहाडे साथ दा केवल सहयोग मंगदा है कि तुसीं भी इस खेतर दे विच कौम नूं सुचेत करन दी अपनी जिम्मेवारी निभाओ, तां जो फिर असीं ये कह सकीए कि तू शाही है प्रवास है काम तेरा, तेरे सामने आसमां और भी है। गए दिन अकेला था मैं अंजुमन में, जहां अब मेरे रास्ता और भी है। इन्नियां बेनतियां प्रवान करो, फतेह दा जवाब फतेह दिओ, गज के आखो वाहिगुरू जी का खालसा वाहिगुरू जी की फतेह।